Waheguru, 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 Waheguru. बन गई गल फिर भाजी आप सामने मत Waheguru, Waheguru, Waheguru. Yeah, we got signal. We got signal. Okay, here you go. Waheguru, Waheguru. Test, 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 test. Waheguru, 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 Waheguru. 1, 2, 3, 4, 4, 5. Waheguru, Waheguru, Waheguru,
वाहिगुरु इज गुड है थोड़ा साउंड दा कर दे कर दो नहीं हां जी हेमंत भाजी की कर रहे हैं अपना अरदास नहीं डायरेक्ट कर रहे हो कितना कितना कर रही है डायरेक्शन लोग के अपना अरदास कर रही है 1 2 1 2 1 2 3 4 4 5 4 3 2 1 जिन्हें वीर बाहर हाल तो बाहर है उन्होंने रिक्वेस्ट है कि तुसीं सारे मेरे वीरों अंदर आ जाओ अरदास होनी है तो अरदास दे विच सारिਆਂ ने शामिल होना है तो फिर असीं इस प्रोग्राम की सलामती लई बेहतरी लई आपां वाहिगुरू अगे अरदास करनी है जिन्हें भी आए आई थिंक लोग बाहर बैठे हैं मेरे वीर सारिਆਂ ਨੂੰ रिक्वेस्ट है कि अंदर आ जाओ 1 2 1 2 1 2 बहुत सोहना माइक ठीक है गुड है वाहिगुरू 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 नाम वाहिगुरू सतनाम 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 वाहिगुरू मेरे वीरों हजे अरदासिया सिंह पहुंचा नहीं कर दो वो मैं नहीं नहीं वो आ रहे आज स्पेशल आ रहे मैं वो आ रहे नहीं वो नहीं वाहिगुरू जी का खालसा वाहिगुरू जी की फतेह बस 5-10 मिनट होर आप जी दे लेने हैं जी सो उस तो बाद फिर आपां अरदास करके सो 2 कवितावां सुनांगे जी सो उस तो बाद फिर आरंभता जिहड़ी आ अज दे समागम दी करनी है जी सो इसे तरह आप जी सारे जाने सहयोग बख्शियो जी सो धन्नवाद जी सारिਆਂ ਦਾ वाहिगुरू जी का खालसा वाहिगुरू जी की फतेह मैं तो कनेडा तो लेके मैं तो आपके वास्ते लिया ਤੁਸੀਂ ਕਰਾ ਦਿਓ ਤੁਸੀਂ ਕਰਾਓ ਤੁਹਾਡਾ ਨਾ ਫਿਰ वाहिगुरू जी का खालसा वाहिगुरू जी की फतेह गुरु प्यारी साध संगत जी गज बज के फतेह बुलाओ दोबारा वाहिगुरू जी का खालसा वाहिगुरू जी की फतेह बेनती है इस प्रकार आप सारे जाने खड़े हो के मैं कहना वाहिगुरू का जाप कर लिए 5 मिनट जिन्ना चेर अरदासी सिंह नहीं आ रहे सो सारी संगत सावधान हो जाओ जी सतनाम वाहिगुरू सतनाम वाहिगुरू सतनाम वाहिगुरू सतनाम वाहिगुरू वाहिगुरू वाहिगुरू
ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਪਿਆਰ ਕਰਨ ਵਾਲੀਆਂ ਖਾਲਸੇ ਪੰਥ ਦੇ ਭਵਿੱਖ ਦੇ ਵਾਸਤੇ ਚਿੰਤਨ ਕਰਨ ਵਾਸਤੇ ਅੱਜ ਆਪਾਂ ਇੱਥੇ ਇਕੱਤਰ ਹੋਏ ਹਾਂ। ਸੋ ਇਸ ਕਨਵੈਕਸ਼ਨ ਦੀ ਆਰੰਭਤਾ ਤੋਂ ਪਹਿਲਾਂ ਆਪਾਂ ਅਰਦਾਸ ਕਰਨੀ ਹੈ। ਸਾਰੀਆਂ ਹੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਸ ਵੀ ਕਿਸੇ ਮਾਈ ਭਾਈ ਦਾ ਸਿਰ ਨੰਗਾ ਹੋਵੇ ਸੋ ਆਪ ਜੀ ਸਿਰ ਢੱਕਣ ਦੀ ਕਿਰਪਾਲਤਾ ਕਰੋ ਤੇ ਅਰਦਾਸ ਦੇ ਵਿੱਚ ਸਾਰੀਆਂ ਸੰਗਤਾਂ ਨੇ ਆਪ ਜੀ ਨੇ ਜੋੜੇ ਲਾ ਕੇ ਸ਼ਾਮਲ ਹੋਣਾ ਜੀ, ਕਿਉਂਕਿ ਅਰਦਾਸ ਦੀ ਜੋ ਮਰਜ਼ਾਦਾ ਹੈ ਆਪਾਂ ਸਾਰਿਆਂ ਨੇ ਜੋੜੇ ਉਤਾਰ ਕੇ ਅਰਦਾਸ ਵਿੱਚ ਸ਼ਾਮਲ ਹੋਣਾ ਜੀ। ਆਓ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ। ਤੂੰ ਠਾਕੁਰ ਤੁਮ ਪਹਿ ਅਰਦਾਸ ਜੀਓ ਪਿੰਡ ਸਭ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮਹਿ ਕੋਇ ਨਾ ਜਾਣੈ, ਤੁਮਰਾ ਅੰਤ ਉੱਚੇ ਤੇ ਉੱਚਾ, ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ
ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ। ਬੋਲੋ ਜੀ ਵਾਹਿਗੁਰੂ। ਤੁਧ ਆਗੇ ਅਰਦਾਸ ਹਮਾਰੀ, ਜਿਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਏ। ਅਰਜਨ ਹਰ ਗੋਬਿੰਦ ਨੂੰ ਸਿਮਰਾਓ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰਨੋ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ ਹਠੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇਖ ਕੇ ਅਨਡਿਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੋਹਾਈਆਂ, ਚਰਖੜੀਆਂ ਤੇ ਚੜੇ ਆਰਿਆਂ ਦੇ ਨਾਲ ਚਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਦੇ ਨਾਲ ਨਿਭਾਹੀ। ਤਿਨਾਂ ਪੁਰਾਤਨ ਤੇ ਵਰਤਮਾਨ ਸਮੇਂ ਦੇ ਸਰਬੱਤ ਸ਼ਹੀਦਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਖਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਦਾ ਮਨ ਨੀਵਾ ਮਤ ਉੱਚੀ, ਮਤ ਪਤ ਦੇ ਰੱਖੇ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓਟ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਗਰੀਬ ਨਿਵਾਜ ਸੱਚੇ ਪਿਤਾ ਸ੍ਰੀ ਅਕਾਲ ਪੁਰਖ ਵਾਹਿਗੁਰੂ ਜੀਓ। ਆਪ ਜੀ ਦੇ ਸਰਗੁਣ ਸਰੂਪ ਦਸਾਂ ਪਾਤਸ਼ਾਹੀਆਂ ਦੀ ਜੋਤ, ਗੁਰਤਾ ਗੱਦੀ ਤੇ ਬਿਰਾਜਮਾਨ, ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਪਾਵਨ ਅਤੇ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਜੀ। ਦਲ ਭੰਜਨ ਗੁਰ ਸੂਰਮਾ, ਵੱਡ ਜੋਧਾ ਬਹੁ ਪਰ ਉਪਕਾਰੀ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਓ। ਜੋ ਆਪ ਜੀ ਨੇ ਸਿੱਖ ਕੌਮ ਨੂੰ ਮੀਰੀ ਪੀਰੀ ਦਾ ਸਿਧਾਂਤ ਬਖਸ਼ਿਆ ਹੈ, ਗਰੀਬ ਨਵਾਜ ਜੀਓ, ਉਸ ਦੇ ਅਨੁਸਾਰ ਆਪ ਜੀ ਦੀਆਂ ਸਮੁੱਚੀਆਂ ਸਿੱਖ ਸੰਗਤਾਂ ਵੱਲੋਂ ਸਿਆਟਲ ਵਾਸ਼ਿੰਗਟਨ ਸਟੇਟ ਦੇ ਇਸ ਇਲਾਕੇ ਦੇ ਸਮੂਹ ਗੁਰਦੁਆਰਿਆਂ ਸਾਹਿਬਾਨਾਂ ਵੱਲੋਂ ਸੰਗਤਾਂ ਵੱਲੋਂ ਮਿਲ ਕਰਕੇ
ਵਰਲਡ ਸਿੱਖ ਪਾਰਲੀਮੈਂਟ ਵੱਲੋਂ ਮਹਾਰਾਜ ਜੀਓ ਸਿੱਖ ਕੌਮ ਦੀਆਂ ਦਰਪੇਸ਼ ਮੁਸ਼ਕਲਾਂ ਸਮਝਣ ਅਤੇ ਸਮਝਾਉਣ ਲਈ ਹਿਊਮਨ ਰਾਈਟਸ ਕਨਵੈਕਸ਼ਨ ਮਹਾਰਾਜ ਜੀਓ ਉਸ ਦਾ ਪ੍ਰਬੰਧ ਕੀਤਾ ਗਿਆ ਹੈ ਜੀ। ਸਤਿਗੁਰੂ ਮਹਾਰਾਜ ਜੀ ਉਸ ਦੀ ਆਰੰਭਤਾ ਦੀ ਅਰਦਾਸ ਬੇਨਤੀ ਹੈ। ਮਹਾਰਾਜ ਕਿਰਪਾ ਕਰੋ, ਕਨਵੈਨਸ਼ਨ ਆਰੰਭ ਕਰਨ ਦੀ ਆਗਿਆ ਬਖਸ਼ੋ ਜੀ। ਕਿਰਪਾ ਕਰਨੀ ਮਹਾਰਾਜ ਸਮੂਹ ਬੁਲਾਰਿਆਂ ਨੂੰ ਗੁਰਮਤਿ ਦੇ ਦਾਇਰੇ ਵਿੱਚ ਰਹਿ ਕਰਕੇ ਆਪਣੇ ਵਿਚਾਰ ਦੇਣ ਦਾ ਬਲ ਬਖਸ਼ਣਾ ਮਹਾਰਾਜ ਜੀਓ। ਰਾਜ ਬਿਨਾ ਨਹਿ ਧਰਮ ਚਲੈ ਹੈ, ਧਰਮ ਬਿਨਾ ਸਭ ਦਲੈ ਮਲੈ ਹੈ। ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਜੀਓ, ਜੋ ਸਿੱਖ ਕੌਮ ਦਾ ਰਾਜ ਭਾਗ 1849 ਦੇ ਵਿੱਚ ਮਹਾਰਾਜ ਜੀਓ ਧੋਖੇ ਦੇ ਨਾਲ ਖੋਲਿਆ ਗਿਆ ਸਤਿਗੁਰੂ ਜੀਓ, ਉਸ ਸਮੇਂ ਤੋਂ ਕੌਮ ਅਨੇਕਾਂ ਮੁਸ਼ਕਲਾਂ ਦਾ ਸਾਹਮਣਾ ਕਰ ਰਹੀ ਹੈ। ਗਰੀਬ ਨਿਵਾਜ ਜੀਓ, ਖਾਲਸੇ ਦੇ ਆਪਣੇ ਕੌਮੀ ਘਰ ਰਾਜ ਭਾਗ ਵਾਸਤੇ ਖਾਲਸਾ ਪੰਥ ਜਦੋਂ ਜਹਿਦ ਕਰ ਰਿਹਾ ਹੈ। ਗਰੀਬ ਨਿਵਾਜ ਜੀਓ, ਸਤਿਗੁਰੂ ਮਹਾਰਾਜ ਜੀਓ ਇਸੇ ਸੰਦਰਭ ਦੇ ਵਿੱਚ ਅੱਜ ਦੇ ਇਹ ਸਮਾਗਮ ਜਿਹੜੇ ਸਨ ਲਿਖੇ ਗਏ ਹਨ। ਗਰੀਬ ਨਿਵਾਜ ਜੀਓ, ਕਿਰਪਾ ਕਰੋ ਜੀ, ਖਾਲਸੇ ਪੰਥ ਦੀ ਚੜ੍ਹਦੀ ਕਲਾ ਕਰੋ। ਖਾਲਸੇ ਪੰਥ ਨੂੰ ਆਪਣੇ ਕੌਮੀ ਘਰ ਰਾਜ ਭਾਗ ਖਾਲਿਸਤਾਨ ਦੀਆਂ ਦਾਤਾਂ ਬਖਸ਼ ਕੇ ਨਿਹਾਲ ਕਰੋ ਜੀ। ਸਤਿਗੁਰੂ ਮਹਾਰਾਜ ਜੀਓ, ਜਿਨ੍ਹਾਂ ਵਿੱਚ ਨਜ਼ਰਬੰਦ ਸਿੰਘ ਸਾਹਿਬ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਅਤੇ ਉਹਨਾਂ ਦੇ ਅਨੇਕਾਂ ਜਿਹੜੇ ਸਾਥੀ ਜਿਨ੍ਹਾਂ ਵਿੱਚ ਨਜ਼ਰਬੰਦ ਹਨ ਜੀ, ਸਮੂਹ ਸਿੰਘਾਂ ਦੀਆਂ ਰਿਹਾਈਆਂ ਬਖਸ਼ੋ। ਖਾਲਸੇ ਪੰਥ ਦੀ ਚੜ੍ਹਦੀ ਕਲਾ ਕਰੋ। ਖਾਲਸੇ ਪੰਥ ਵਿੱਚ ਏਕਤਾ ਇਤਫਾਕ ਦੀਆਂ ਦਾਤਾਂ ਬਖਸ਼ੋ। ਸਤਿਗੁਰੂ ਮਹਾਰਾਜ ਜੀਓ, ਖਾਲਸੇ ਪੰਥ ਨੂੰ ਆਪਣੇ ਪਿਆਰ ਦੇ ਵਿੱਚ ਰਹਿ ਕਰਕੇ ਗੁਰਸਿੱਖੀ ਜੀਵਨ ਸਭਨਾਂ ਨੂੰ ਬਖਸ਼ੋ ਮਹਾਰਾਜ ਜੀਓ। ਆਪ ਜੀ ਨੇ ਕਿਰਪਾ ਕਰਨੀ ਜੀ। ਸਮੂਹ ਆਈਆਂ ਦਾਸਰਿਆਂ ਸੰਗਤਾਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣਾ ਜੀ। ਸਭਨਾਂ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨੀ ਜੀ। ਕਾਨਫਰੰਸ ਆਰੰਭ ਕਰਨ ਦੀ ਆਗਿਆ ਬਖਸ਼ੋ। ਆਰੰਭਤਾ ਦੀ ਅਰਦਾਸ ਹੈ। ਕਿਰਪਾ ਕਰਨੀ, ਮਿਹਰ ਕਰਨੀ, ਚੜ੍ਹਦੀਆਂ ਕਲਾਂ ਦੇ ਨਾਲ ਇਸ ਕਾਨਫਰੰਸ ਦੀ ਮਹਾਰਾਜ ਜੀਓ ਸਫਲਤਾ ਬਖਸ਼ਣੀ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਈ ਅਕਾਲ ਕੀ, ਸਭ ਸਿੱਖਣ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੋਚ ਹੈ। ਰਾਜ ਕਰੇਗਾ ਖਾਲਸਾ, ਜੋ ਸਭ ਮਿਲੇਂਗੇ ਬਚੇ ਸਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵੰਦੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੋ ਅਗਲਾ ਪ੍ਰੋਗਰਾਮ ਹੈ ਪ੍ਰਬੰਧਕ ਸਿੰਘਾਂ ਤੋਂ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Okay. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ. Okay. Is it okay now? Okay. ਆਪ ਜੀ ਦਾ ਸਾਰਿਆਂ ਨੂੰ ਹਿਊਮਨ ਰਾਈਟ ਯੂਥ ਕਨਵੈਨਸ਼ਨ ਦੇ ਵਿੱਚ ਵਰਲਡ ਸਿੱਖ ਪਾਰਲੀਮੈਂਟ ਵੱਲੋਂ ਜੀ ਆਇਆਂ ਨੂੰ. ਤੇ ਹੁਣ ਭਾਈ ਜਰਨੈਲ ਸਿੰਘ ਤੇ ਭਾਈ ਹਰਦਿਆਲ ਸਿੰਘ ਇੱਕ ਕਵਿਤਾ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਗੇ ਤੇ ਇਸ ਇਵੈਂਟ ਦਾ ਆਰੰਭ ਕਰਨਗੇ. ਸਾਰੇ ਮੈਚ ਸੇਮ ਹੀ ਹੈ. ਸਾਰੇ ਮੇਨ ਹੀ ਹੈ. मरने का चाव है मरे तो हर के द्वार मत हर पूछे कौन है परा हमारे द्वार. ਉਹ ਜਦੋਂ ਵੇਖੀਦਾ ਤੇਰੇ ਇਤਿਹਾਸ ਤਾਈਂ ਵੱਖ ਜਿਉਣ ਤੇ ਮਰਨ ਦਾ ਟੰਗ ਤੇਰਾ ਬਹਿ ਕੇ ਸਿਦਕ ਦੀ ਭੱਠੀ ਵਿੱਚ ਸੂਰਬੀਰਾ ਸਦੋਂ ਹੋਰ ਹੋਇਆ ਉਹ ਗੂੜਾ ਰੰਗ ਤੇਰਾ. ਕੌਮ ਨੂੰ ਖੂਨ ਦੀ ਲੋੜ ਪਈ ਖੂਨ ਵਾਂਗ ਦਰਿਆਵਾਂ ਦੇ ਰੋੜਦਾ ਤੂੰ ਲੋਕੀ ਜ਼ਿੰਦਗੀ ਲੋੜਦੇ ਜ਼ਿੰਦਗੀ ਚੋਂ ਤੂੰ ਮੌਤ ਚੋਂ ਜ਼ਿੰਦਗੀ ਲੋੜਦਾ ਏ. ਵੇਖੀਦਾ ਤੇਰੇ ਇਤਿਹਾਸ ਤਾਈਂ ਵੱਖ ਜਿਉਣ ਤੇ ਮਰਨ ਦਾ ਢੰਗ ਤੇਰਾ ਬਹਿ ਕੇ ਸਿਦਕ ਦੀ ਭੱਠੀ ਵਿੱਚ ਸੂਰਬੀਰਾ ਸਗੋਂ ਹੋਰ ਹੋਇਆ ਉਹ ਗੂੜਾ ਰੰਗ ਤੇਰਾ. ਜਦ ਵੀ ਕੌਮ ਨੂੰ ਖੂਨ ਦੀ ਲੋੜ ਹੋਵੇ ਖੂਨ ਵਾਂਗ ਦਰਿਆਵਾਂ ਦੇ ਰੋੜਦਾ ਏ ਲੋਕ ਜ਼ਿੰਦਗੀ ਲੋੜਦੇ ਜ਼ਿੰਦਗੀ ਚੋਂ ਪਰ ਤੂੰ ਮੌਤ ਚੋਂ ਜ਼ਿੰਦਗੀ ਲੋੜਦਾ ਏ. ਉਹ ਜੁਗਾਂ ਜ਼ਿਕਰ ਇਤਿਹਾਸ ਨੇ ਭੁੱਲਣਾ ਨਹੀਂ ਜਿਹੜੀਆਂ ਦੇਸ਼ ਬਦਲੇ ਤੂੰ ਕਾਲਾਂ ਕਾਲੀਆਂ ਨੇ ਤੇਰੇ ਪੁੱਤਾਂ ਦੇ ਖੂਨ ਦਾ ਸਿਰ ਸਦਕਾ ਭਾਰਤ ਮਾਂ ਦੇ ਚਿਹਰੇ ਤੇ ਲਾਲੀਆਂ ਨੇ. ਅਜੀਬ ਹੈ ਬਾਦਸ਼ਾਹ ਤੂੰ ਦਿਲ ਕਿਸੇ ਗਰੀਬ ਦਾ ਤੋੜਦਾ ਨਹੀਂ ਡਰ ਆਇਆ ਸਵਾਲੀ ਤਾਂ ਮੋੜਨਾ ਕੀ ਡਰ ਮੌਤ ਆਵੇ ਉਹ ਖੱਲੀ ਮੋੜਦਾ ਨਹੀਂ. ਉਹ ਤੇਰੇ ਭਾਈ ਕਨਈਏ ਨੇ ਦੱਸਿਆ ਏ ਤੇਰੇ ਭਾਈ ਕਨਈਏ ਨੇ ਦੱਸਿਆ ਹੈ ਜਾਤ ਪਾਤ ਦਾ ਫਰਕ ਮਿਟਾਈ ਜਾਣਾ ਦੁਸ਼ਮਣ ਨਾਲ ਵੀ ਦੁਸ਼ਮਣੀ ਭੁੱਲ ਕੇ ਤੇ ਪਾਣੀ ਸਭਨਾਂ ਦੇ ਮੁਖ ਵਿੱਚ ਪਾਈ ਜਾਣਾ. ਮੀਰ ਮੰਨੂ ਲਾਹੌਰ ਦਰਬਾਰ ਅੰਦਰ ਤੇਰੇ ਬੱਚੇ ਨੇਜਿਆਂ ਤੇ ਟੰਗਦੇ ਰਹੇ ਤੇਰੇ ਵੱਡਿਆਂ ਜਦੋਂ ਅਰਦਾਸ ਕੀਤੀ ਭਲਾ ਫਿਰ ਵੀ ਸਰਬੱਤ ਦਾ ਮੰਗਦੇ ਰਹੇ. ਉਹ ਜਦੋਂ ਵੇਖਿਆ ਗੁਰੂ ਕੇ ਬਾਗ ਅੰਦਰ ਤੇਰੀਆਂ ਛਾਤੀਆਂ ਤੇ ਉਹ ਘੋੜੇ ਨੱਚਦੇ ਰਹੇ ਜ਼ੁਲਮ ਕਰਨ ਵਾਲੇ ਹੋ ਗਏ ਰੋਣ ਹਾਕੇ ਜ਼ੁਲਮ ਕਰਨ ਵਾਲੇ ਉਹ ਹੋ ਗਏ ਰੋਣ ਹਾਕੇ ਤੇਰੇ ਵੀਰ ਬੰਕੇ ਉਹ ਖਿੜਖਿੜ ਹੱਸਦੇ ਰਹੇ. ਜ਼ਿਲ੍ਹਿਆਂ ਵਾਲੇ ਦੇ ਬਾਗ ਅੰਦਰ ਹੱਸ ਹੱਸ ਸ਼ਹੀਦੀ ਦਾ ਜਾਮ ਪੀਤਾ ਪਰ ਦਿੱਲੀ ਦਰਬਾਰ ਦੇ ਹਾਕਮਾਂ ਨੇ ਚੱਪੇ ਚੱਪੇ ਤੇ ਤੇਰੇ ਨਾਲ ਦਗਾ ਕੀਤਾ. ਜਦੋਂ ਵੀ ਹਾਕਮ ਜਰਵਾਣਿਆਂ ਨੇ ਤੇਰਾ ਦਿਲ ਹਰਮੰਦਰ ਦੇ ਇੱਜ਼ਤ ਕੀਤਾ
ਆਪਣੇ ਗੁਰੂ ਦੀ ਖੁਸ਼ੀ ਅਪਣਾਉਣ ਦੇ ਲਈ ਉਸ ਜ਼ਾਲਮ ਦੇ ਖੂਨ ਨਾਲ ਉਜੂ ਕੀਤਾ। ਤੂੰ ਨੀ ਕਦੇ ਮੈਦਾਨ ਵਿੱਚ ਟਹਿਣ ਵਾਲਾ, ਤੂੰ ਨੀ ਕਦੇ ਮੈਦਾਨ ਚ ਟਹਿਣ ਵਾਲਾ, ਤੈਨੂੰ ਢਾਲਿਆ ਸਾਧਾਂ ਪਖੰਡੀਆਂ ਨੇ, ਤੇਰੇ ਧਰਮ ਚੋਂ ਲੱਖਾਂ ਹੀ ਧਰਮ ਬਣ ਗਏ, ਪਾਈਆਂ ਅਕਲ ਨਾਲ ਤੇਰੀਆਂ ਵੰਡੀਆਂ ਨੇ। ਹੁਣ ਵੀ ਸੰਭਲ ਜਾ ਸਮੇਂ ਦਿਆ ਸੂਰਮੀਰਾ, ਕਿਤੇ ਵਟਿਆ ਜਾਵੇ ਨਾ ਮੁੱਲ ਤੇਰਾ, ਕਦਮ ਕਦਮ ਕੇ ਸੰਭਲ ਕੇ ਪੈਰ ਧਰਨਾ, ਕਿਤੇ ਖੂਨ ਜਾਈ ਨਾ ਜਾਵੇ ਡੁੱਲ ਤੇਰਾ। ਉਹ ਹੁਣ ਵੀ ਸੰਭਲ ਜਾ ਸਮੇਂ ਦਿਆ ਸੂਰਮੀਰਾ, ਕਿਤੇ ਵਟਿਆ ਜਾਵੇ ਨਾ ਮੁੱਲ ਤੇਰਾ, ਕਦਮ ਕਦਮ ਕੇ ਸੰਭਲ ਕੇ ਪੈਰ ਧਰਨਾ, ਕਿ ਖੂਨ ਜਾਏ ਨਾ ਜਾਈ ਨਾ ਡੁੱਲ ਤੇਰਾ। ਕਰਦਾ ਹਰਦਿਆਲ ਜਰਨੈਲ ਅਰਦਾਸ ਇਹੋ, ਪੰਥ ਖਾਲਸੇ ਦੀ ਚੜ੍ਹਦੀ ਕਲਾ ਹੋਵੇ, ਰਾਜ ਖਾਲਸੇ ਦਾ ਉਹ ਤੇਰਾ ਹੋਵੇ ਨੀਚਾ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ। ਜੁਗੋ ਜੁਗਾ ਟਲ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਦਾ ਸਦਕਾ ਅੱਜ ਸਮੁੱਚੇ ਸਮਾਗਮ ਦੇ ਵਿੱਚ ਹਾਜ਼ਰੀਆਂ ਭਰ ਰਹੀਆਂ ਗੁਰੂ ਪਿਆਰੀਆਂ ਸੰਗਤਾਂ, ਗੁਰੂ ਕੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ ਜੀ। ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਤਿਹ ਦੀ ਆਵਾਜ਼ ਢਿੱਲੀ ਆਵਾਜ਼ ਦੇ ਵਿੱਚ ਨਹੀਂ ਆਉਣੀ ਚਾਹੀਦੀ। ਆਪਾਂ ਕੌਮ ਦੀ ਚੜ੍ਹਦੀ ਕਲਾ ਦੇ ਵਾਸਤੇ ਵਰਲਡ ਸਿੱਖ ਪਾਰਲੀਮੈਂਟ ਵੱਲੋਂ ਜੋ ਕਨਵੈਨਸ਼ਨ ਆਪਣੇ ਵਿਚਾਰ ਇੱਕ ਦੂਸਰੇ ਦੇ ਨਾਲ ਸਾਂਝੇ ਕਰਨ ਦੇ ਵਾਸਤੇ, ਪੰਥ ਦੀ ਆਜ਼ਾਦੀ ਦੇ ਵਾਸਤੇ ਆਪਾਂ ਵਿਚਾਰਾਂ ਕਰਨ ਦੇ ਵਾਸਤੇ ਇਕੱਠੇ ਹੋਏ ਹਾਂ। ਇਸ ਕਰਕੇ ਚੜ੍ਹਦੀ ਕਲਾ ਦੇ ਵਿੱਚ ਸਾਰੀਆਂ ਸੰਗਤਾਂ ਪਹੁੰਚੀਆਂ ਹਨ। ਸਮੁੱਚੀਆਂ ਸੰਗਤਾਂ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਸਮੁੱਚੇ ਗੁਰਦੁਆਰਾ ਸਾਹਿਬਾਨ ਵੱਲੋਂ ਆਈਆਂ ਹੋਈਆਂ ਬਾਹਰੋਂ ਜਿਹੜੇ ਗੁਰਮੁਖ ਪਿਆਰੇ ਜਿਨ੍ਹਾਂ ਨੇ ਸਾਰੇ ਪ੍ਰੋਗਰਾਮ ਨੂੰ ਉਲੀਕਿਆ ਹੈ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਕੋਲ ਸ਼ਬਦ ਨਹੀਂ ਕਿ ਉਹਨਾਂ ਨੇ ਬਾਹਰੋਂ ਆ ਕੇ ਐਡਾ ਪ੍ਰੋਗਰਾਮ ਇੱਥੇ ਉਲੀਕਿਆ, ਤੇ ਸਮੁੱਚੀਆਂ ਸੰਗਤਾਂ ਵੱਲੋਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਆਪਾਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਜੋ ਮੋਰਚਾ ਆਰੰਭਿਆ ਗਿਆ ਸੀ ਸਿੱਖ ਕੌਮ ਦੀ ਆਜ਼ਾਦੀ ਦੇ ਵਾਸਤੇ, ਉਹਨਾਂ ਸਮਿਆਂ ਦੇ ਵਿੱਚੋਂ ਆਪਾਂ ਨਿਕਲ ਕੇ ਅੱਜ ਤੱਕ ਇੱਥੇ ਤੱਕ ਪਹੁੰਚੇ ਹਾਂ। ਲੰਮੇ ਸਮੇਂ ਤੋਂ ਜਿਹੜੇ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਹਨ, ਸਿੰਘ ਸਾਹਿਬ ਜੀ ਭਾਈ ਜਗਤਾਰ ਸਿੰਘ ਜੀ ਹਵਾਰਾ ਸਾਹਿਬ, ਉਹਨਾਂ ਦੇ ਨਾਲ ਦੇ ਸਾਥੀ, ਤੇ ਭਾਈ ਦਿਲਾਵਰ ਸਿੰਘ ਜੀ, ਸ਼ਹੀਦ ਭਾਈ ਦਿਲਾਵਰ ਸਿੰਘ ਜੀ, ਜਿਨ੍ਹਾਂ ਨੇ कबीर मोहे मरने का चाव है, मरो तो हर के द्वार, मत हर पूछे कौन है परा हमारे द्वार। सो उन्हां सिंघां ने जिस वेले बेअंते बुचड़दे सिख कौम की नस्ल कुशी करने दे वास्ते तहिया कर दिता, ते खालसा जी नहक्के मावां दे पुत घरां तो चक चक के किवें शहीद कीते, किवें बीबियां दीयां पत्तां थाणियां दे विच लिजा के रोलियां गईयां। ये सारा सीन भाई दिलावर सिंह जी जिन्हां दी अखां दे विच दी ये लंघदा सी। समुची कौम इस गल तो चिंतित सी कि इस पापी तो किस तरह बदल लिया जाए। सतगुरु ने कृपा की, शहीद भाई दिलावर सिंह जी अपने साथियों के नाल बियोता मनाउंदा होया किवें इस पापी तक पहुंचिया, किवें नूं नरकां नूं बचाया, उस वेले दी कविता आप जी दे नाल साझी कर रही, बेनती की जा रही है। कलंगी वालिया तेरिया करनिया ने साडा संगल गुलामी दा तोड़ दिता, जोड़ मेल के चौहां शरणिया कौम नू वखरे मोड़ वाल मोड़ दिता। हो ऐसी मुर्दियां दिलां विच जान पाइयो, फड़ के चिड़ी ने
ਤਾਜ ਮਰੋੜ ਦਿੱਤਾ, ਇੱਕ ਹੱਥ ਮਾਲਾ ਦੂਜੇ ਤਲਵਾਰ ਦੇ ਕੇ, ਭਗਤੀ ਸ਼ਕਤੀ ਨੂੰ ਇਕੱਠਿਆਂ ਜੋੜ ਦਿੱਤਾ। ਹੂੰ ਆ ਜ਼ੁਲਮ ਹਨੇਰੀ ਤੂੰ ਜਿਹੜੀ ਰੋਜ਼ ਪਾਪੀਆ ਕਰਦਾ, ਨਿਤ ਪੁੱਤਰ ਮਾਵਾਂ ਦੇ ਜਿਹੜੇ ਘਰ ਘਰ ਜਾ ਕੇ ਫੜਦਾ, ਜਿਹੜੇ ਘਰ ਘਰ ਜਾ ਕੇ ਫੜਦਾ। ਫਿਰ ਖੁਸ਼ੀ ਮਨਾਵੇਂ ਤੂੰ ਜਿਉਂ ਜਿਉਂਦੇ ਜਿੱਤ ਜੁੜਾ ਕੇ, ਹੋ ਲੱਖ ਲਾਲੀ ਪੈਰੇ ਤੂੰ, ਹੋ ਤੈਨੂੰ ਆਪ ਮਿਲੂ ਕਰ ਆ ਕੇ ਪਾਪੀਆ, ਆਪ ਮਿਲੂ ਕਰ ਆ ਕੇ। ਜ਼ੁਲਮ ਹਨੇਰੀ ਤੂੰ ਜਿਹੜੀ ਰੋਜ਼ ਪਾਪੀਆ ਕਰਦਾ, ਨਿਤ ਪੁੱਤਰ ਮਾਵਾਂ ਦੇ ਜਿਹੜੇ ਘਰ ਘਰ ਜਾ ਕੇ ਫੜਦਾ, ਜਿਹੜੇ ਘਰ ਘਰ ਜਾ ਕੇ ਫੜਦਾ। ਖੁਸ਼ੀ ਮਨਾਵੇਂ ਤੂੰ ਜੀ ਜਿੰਦੇ ਦਿੱਤ ਜਲਾ ਕੇ, ਲੱਖ ਲਾਲੀ ਪੈਰੇ ਤੂੰ, ਹੋ ਤੈਨੂੰ ਆਪ ਮਿਲੂ ਘਰ ਆ ਕੇ, ਬੇਅੰਤਿਆ ਆਪ ਮਿਲੂ ਘਰ ਆ ਕੇ। ਤੇਰੀ ਚੌਧਰ ਕੁਰਸੀ ਦੀ ਇਹ ਤਾਂ ਤੇਰੇ ਮਨ ਭੁਲੇਖਾ, ਇਹ ਤਾਂ ਤੇਰੇ ਮਨ ਭੁਲੇਖਾ, ਸਭ ਦੇਣਾ ਪੈਣਾ ਏ ਤੈਨੂੰ ਤੇਰੇ ਪਾਪ ਦਾ ਲੇਖਾ, ਤੇਰੇ ਪਾਪ ਦਾ ਲੇਖਾ। ਉਹ ਬੰਬ ਬਣ ਕੇ ਉੜ ਜੂ ਮੈਂ, ਹੋ ਬੰਬ ਬਣ ਕੇ ਉੜ ਜੂ ਮੈਂ, ਤੇਰਾ ਸਭੇ ਕੁਝ ਉਡਾ ਕੇ ਪਾਪੀਆ, ਸਭੇ ਕੁਝ ਉਡਾ ਕੇ। ਹੋ ਲੱਖ ਲਾਲੀ ਪੈਰੇ ਤੂੰ, ਹੋ ਤੈਨੂੰ ਆਪ ਮਿਲੂ ਕਰ ਆ ਕੇ, ਆਪ ਮਿਲੂ ਕਰ ਆ ਕੇ। ਸਿੱਖ ਕੌਮ ਦਾ ਸੇਵਕ ਮੈਂ, ਮੈਨੂੰ ਆਪਣਾ ਪੰਥ ਪਿਆਰਾ, ਆਪਣਾ ਪੰਥ ਪਿਆਰਾ। ਮੈਨੂੰ ਹੋਰ ਸਰੂਰ ਚੜੇ ਮੇਰੇ ਸਿਰ ਤੇ ਚੱਲਿਆ ਯਾਰਾ, ਮੇਰੇ ਸਿਰ ਤੇ ਚੱਲਿਆ ਯਾਰਾ। ਮੈਂ ਗਦਗਦ ਹੋ ਜਾਵਾਂ, ਮੈਂ ਗਦਗਦ ਹੋ ਜਾਵਾਂ, ਹੋ ਤੈਨੂੰ ਨਰਕਾਂ ਵਿੱਚ ਪਹੁੰਚਾ ਕੇ ਬਿਆੰਤਿਆ, ਨਰਕਾਂ ਵਿੱਚ ਪਹੁੰਚਾ ਕੇ। ਹੋ ਲੱਖ ਲਾਲੀ ਪੈਰੇ ਤੂੰ, ਹੋ ਤੈਨੂੰ ਆਪ ਮਿਲੂ ਕਰ ਆ ਕੇ, ਆਪ ਮਿਲੂ ਕਰ ਆ ਕੇ। ਨਿਤ ਦੇਵੇਂ ਤਰੱਕੀਆਂ ਤੂੰ, ਨਿਤ ਦੇਵੇਂ ਤਰੱਕੀਆਂ ਤੂੰ, ਜਿਹੜੇ ਨਿਰਦੋਸ਼ਾਂ ਨੂੰ ਮਾਰਨ, ਜਿਹੜੇ ਨਿਰਦੋਸ਼ਾਂ ਨੂੰ ਮਾਰਨ। ਉਹ ਵੀ ਪੁੱਤਰ ਮਾਵਾਂ ਦੇ ਜਿਹੜੇ ਕੌਮ ਤੋਂ ਆਪਾ ਵਾਰਨ, ਜਿਹੜੇ ਕੌਮ ਤੋਂ ਆਪਾ ਵਾਰਨ। ਫਿਰ ਭਾਜੀ ਤੇਰੀ ਮੈਂ, ਉਹ ਫਿਰ ਭਾਜੀ ਤੇਰੀ ਮੈਂ, ਉਹ ਮੋੜੂ ਹੋ ਸ਼ਗਨਾਂ ਵਿੱਚ ਪਾ ਕੇ, ਲੱਖ ਲਾਲੀ ਪੈਰੇ ਤੂੰ, ਹੋ ਤੈਨੂੰ ਆਪ ਮਿਲੂ ਕਰ ਆ ਕੇ, ਆਪ ਮਿਲੂ ਕਰ ਆ ਕੇ। ਅੱਜ ਹਰਨਾਕਸ਼ ਬਣਦਾ ਤੂੰ, ਮੈਂ ਵੀ ਨਰਸਿੰਘ ਬਣ ਕੇ ਆਊਂ, ਨਰਸਿੰਘ ਬਣ ਕੇ ਆਊਂ। ਉਹ ਤੇਰਾ ਤੁੰਬਾ ਤੁੰਬਾ ਮੈਂ ਇੱਕ ਦਬ ਕੇ ਬਟਨ ਦਬਾਉ, ਇੱਕ ਦਬ ਕੇ ਬਟਨ ਦਬਾਉ। ਉਹ ਫਿਰ ਝੂਟੇ ਕਾਰਾਂ ਦੇ, ਉਹ ਫਿਰ ਝੂਟੇ ਕਾਰਾਂ ਦੇ, ਉਹ ਲੈ ਲਈ ਨਰਕਾਂ ਦੇ ਵਿੱਚ ਜਾ ਕੇ ਬਿਆੰਤਿਆ, ਨਰਕਾਂ ਦੇ ਵਿੱਚ ਜਾ ਕੇ। ਹੋ ਲੱਖ ਲਾਲੀ ਪੈਰੇ ਤੂੰ, ਹੋ ਤੈਨੂੰ ਆਪ ਮਿਲੂ ਕਰ ਆ ਕੇ, ਆਪ ਮਿਲੂ ਕਰ ਆ ਕੇ। ਉਹ ਤੈਨੂੰ ਕਾਰਾਂ ਉਡੀਕਦੀਆਂ, ਤੈਨੂੰ ਕਾਰਾਂ ਉਡੀਕਦੀਆਂ, ਤੇਰੇ ਦਫ਼ਤਰ ਮੂਰੇ ਖੜੀਆਂ, ਤੇਰੇ ਦਫ਼ਤਰ ਮੂਰੇ ਖੜੀਆਂ। ਤੇਰੇ ਦਿਲ ਵਿੱਚ ਸਦਰਾਂ ਵੀ ਅੱਜ ਤੇ ਦੂਰ ਜਾਣ ਦੀਆਂ ਬੜੀਆਂ, ਅੱਜ ਤੇ ਦੂਰ ਜਾਣ ਦੀਆਂ ਬੜੀਆਂ। ਹਰਦਿਆਲ ਉਡੀਕ ਰਿਹਾ, ਉਹ ਹਰਦਿਆਲ ਉਡੀਕ ਰਿਹਾ, ਦਿਲਾਵਰ ਸਿੰਘ ਨੂੰ ਕੋਲ ਬੁਲਾ ਕੇ, ਦਿਲਾਵਰ ਸਿੰਘ ਨੂੰ ਕੋਲ ਬੁਲਾ ਕੇ। ਹੋ ਲੱਖ ਲਾਲੀ ਪੈਰੇ ਤੂੰ, ਹੋ ਤੈਨੂੰ ਆਪ ਮੈਨੂੰ ਕਰ ਆ ਕੇ, ਆਪ ਮੈਨੂੰ ਕਰ ਆ ਕੇ। ਤੈਨੂੰ ਮਾਣ ਪੁਲਸੀਆਂ ਤੇ, ਤੈਨੂੰ ਮਾਣ ਪੁਲਸੀਆਂ ਤੇ, ਉਹ ਵੀ ਤੇਰੇ ਨਾਲ ਉੱਡ ਜਾਣੇ, ਛੱਡ ਜਸ਼ਨ ਮਨਾਉਣੇ ਤੂੰ। ਉਹ ਤੇਰੇ ਤਾਂ ਫੁੱਲ ਚੁਗੇ ਨਹੀਂ ਜਾਣੇ, ਤੇਰੇ
ਤੇਰੇ ਤਾਂ ਫੁੱਲ ਚੁਗੇ ਨਹੀਂ ਜਾਣੇ। ਕੀ ਸੁਖ ਤੇਜ ਕਰੂੰ ਤੇਰੇ ਮਰੇ ਦੇ ਗੀਤ ਬਣਾ ਕੇ ਪਾਪੀਆ, ਮਰੇ ਦੇ ਗੀਤ ਬਣਾ ਕੇ ਉਹ ਲੱਖ ਲਾਲ ਪੈਰੇ ਤੂੰ ਹੋ ਤੈਨੂੰ ਆਪ ਮੈਨੂੰ ਕਰ ਆ ਕੇ, ਆਪ ਮੈਨੂੰ ਕਰ ਆ ਕੇ। ਸੁਖ ਕੇ ਮੁੰਡਾ ਸੇਵਕ ਮੈਂ, ਮੈਨੂੰ ਆਪਣਾ ਪੰਥ ਪਿਆਰਾ, ਮੈਨੂੰ ਆਪਣਾ ਪੰਥ ਪਿਆਰਾ। ਸਿੱਖ ਕੌਮ ਨਾਲ ਜਿਹਨੇ ਵੀ ਹੈ ਅੱਜ ਤੱਕ ਬੈਰ ਕਮਾਇਆ, ਲੈ ਬਦਲੇ ਸਿੰਘਾਂ ਨੇ ਚਾਹੇ ਕੋਈ ਲੰਡਨੋਂ ਆਇਆ। ਇਹਨੂੰ ਰੰਗਤ ਸ਼ੇਰਾਂ ਦੀ, ਇਹਨੂੰ ਰੰਗਤ ਸ਼ੇਰਾਂ ਦੀ ਦਿੱਤੀ ਕਲਗੀ ਧਰਨੇ ਆਪ ਸਜਾ ਕੇ। ਉਹ ਲੱਖ ਲਾਲ ਪੈਰੇ ਤੂੰ ਤੈਨੂੰ ਆਪ ਮੈਨੂੰ ਕਰਿਆ ਕੇ, ਆਪ ਮੈਨੂੰ ਕਰਿਆ ਕੇ। ਇਹ ਸਿੱਖੀ ਦਾ ਵਾਂਗ ਹਰਾ, ਇਹਨੇ ਹਰਿਆ ਭਰਿਆ ਰਹਿਣਾ, ਇਸ ਨੇ ਹਰਿਆ ਭਰਿਆ ਰਹਿਣਾ। ਇਹਨੂੰ ਖੂਨ ਸ਼ਹੀਦਾਂ ਦਾ ਸਿੰਜਦਾ ਆਇਆ ਤੇ ਸਿੰਜਦਾ ਰਹਿਣਾ, ਸਿੰਜਦਾ ਆਇਆ ਤੇ ਸਿੰਜਦਾ ਰਹਿਣਾ। ਹੋਏ ਪੂਰਾ ਬਚਨਾਂ ਦਾ ਸਿੰਘ, ਪੂਰਾ ਬਚਨਾਂ ਦਾ ਉਹਨੇ ਕੀਤਾ ਬਚਨ ਨਿਭਾਇਆ। ਨਿਰਦੋਸ਼ੀਆਂ ਦੇ ਕਾਤਲ ਨੂੰ ਸਿੰਘ ਨੇ ਬੰਬ ਦੇ ਨਾਲ ਉਡਾਇਆ, ਸਿੰਘ ਨੇ ਬੰਬ ਦੇ ਨਾਲ ਉਡਾਇਆ। ਸੋ ਖਾਲਸਾ ਜੀ ਇੰਨੀ ਕੁ ਬੇਨਤੀ ਪ੍ਰਵਾਨ ਕਰਨੀਆਂ, ਕਿਉਂਕਿ ਬਾਹਰੋਂ ਆਏ ਹੋਏ ਬੁਲਾਰਿਆਂ ਦੇ ਆਪਾਂ ਵਿਚਾਰ ਸਰਵਣ ਕਰਨੇ ਹਨ। ਹੋਈ ਹਰ ਇੱਕ ਭੁੱਲ ਚੁੱਕ ਦੀ ਖਿਮਾ, ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਬੇਨਤੀ ਹੈ, ਇਹ ਜਿਹੜੇ ਸਾਂਝੇ ਪ੍ਰੋਗਰਾਮ ਹੁੰਦੇ ਹਨ ਇਹ ਕਿਸੇ ਪਰਸਨਲ ਕਿਸੇ ਵੀਰ ਦੇ ਨਹੀਂ, ਆਪਾਂ ਸਾਰਿਆਂ ਨੇ ਇਹਦੇ ਵਿੱਚ ਯੋਗਦਾਨ ਪਾਉਣਾ ਹੈ। ਸੋ ਮੇਰੀ ਬੇਨਤੀ ਹੈ ਕਿ ਜਿਨ੍ਹਾਂ ਵੀ ਸੱਜਣਾ ਨੇ ਮਾਇਆ ਰਾਹੀਂ ਸੇਵਾ ਕਰਨੀ ਹੈ, ਪਿੱਛੇ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਭਾਈ ਸੁਰਿੰਦਰ ਸਿੰਘ ਜੀ ਖਾਲਸਾ ਤੇ ਭਾਈ ਸੁਖਦੇਵ ਸਿੰਘ ਜੀ ਨਾਗਰਾ ਬੈਠੇ ਹਨ। ਸੋ ਆਪ ਜੀ ਕਿਰਪਾ ਕਰਕੇ ਇਸ ਪ੍ਰੋਗਰਾਮ ਦੇ ਹਿੱਸਾ ਪਾਉਣ ਵਾਸਤੇ ਉਹਨਾਂ ਕੋਲ ਮਾਇਆ ਜਿਹੜੀ ਹੈ ਆਪਣੀ ਜ਼ਰੂਰ ਦਿਓ ਜੀ। ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਰਲਡ ਸਿੱਖ ਆਰਗੇਨਾਈਜੇਸ਼ਨ ਪਾਰਲੀਮੈਂਟ, ਜਿਨ੍ਹਾਂ ਨੂੰ ਸਾਰੇ ਹੀ ਗੁਰੂ ਘਰਾਂ ਨੇ ਤੇ ਇੱਥੇ ਦੀ ਸਿਆਟਲ ਦੀ ਸੰਗਤ ਨੇ ਸਪਾਂਸਰ ਕੀਤਾ ਹੈ, ਦਾਸ ਵਰਲਡ ਸਿੱਖ ਪਾਰਲੀਮੈਂਟ ਨੂੰ ਜੀ ਆਇਆਂ ਕਹਿੰਦਾ ਹੈ। ਸੋ ਸਾਰੀ ਹੀ ਸੰਗਤ ਦੇ ਅਤੀ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਦੇ ਵਿੱਚ ਯੋਗਦਾਨ ਪਾਇਆ ਔਰ ਇੱਥੇ ਆਪਣੇ ਕੀਮਤੀ ਸਮੇਂ ਨੂੰ ਕੱਢ ਕੇ ਇੱਥੇ ਪਹੁੰਚੇ ਹੋ। ਤਿੰਨਾਂ ਹੀ ਗੁਰੂ ਘਰਾਂ ਨੇ ਗੁਰਦੁਆਰਾ ਸਿੰਘ ਸਭਾ ਆਫ ਵਾਸ਼ਿੰਗਟਨ ਰੈਂਟਨ, ਗੁਰੂ ਤੇਗ ਬਹਾਦਰ ਗੁਰਦੁਆਰਾ ਕੈਂਟ ਤੇ ਸੱਚਾ ਮਾਰਗ ਓਬਰਨ, ਇਹਨਾਂ ਨੇ ਇਸ ਪ੍ਰੋਗਰਾਮ ਨੂੰ ਸਪਾਂਸਰ ਕੀਤਾ ਹੈ। ਸੋ ਯੂਥ ਕਨਵੈਨਸ਼ਨ ਜੋ ਕਿ ਪਾਰਲੀਮੈਂਟ ਦੇ ਵੱਲੋਂ ਸਪਾਂਸਰ ਕੀਤੀ ਗਈ ਹੈ, ਸੋ ਇਹ ਹੁਣ ਸ਼ੁਰੂ ਕਰਨ ਜਾ ਰਹੇ ਹੁਣ। ਅਸੀਂ ਇਹਨਾਂ ਦੇ ਅਤੀ ਧੰਨਵਾਦੀ ਹਾਂ, ਜੀ ਆਇਆਂ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਹਿਊਮਨ ਰਾਈਟ ਯੂਥ ਕਨਵੈਨਸ਼ਨ ਦੇ ਵਿੱਚ ਸਮੁੱਚੀਆਂ ਜੋ ਸ਼ਾਟਲ ਸਟੇਟ ਤੋਂ ਸੰਗਤਾਂ ਪਹੁੰਚੀਆਂ, ਸਾਰੀਆਂ ਨੂੰ ਫਤਿਹ ਅਰਜ਼ ਕਰਦਾ ਜੀ। ਸਾਰੇ ਜਾਣੇ ਗੱਜ ਵੱਜ ਕੇ ਕਲਗੀਧਰ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਓ ਜੀ। ਬੁਲਾਓ ਗੱਜ ਵੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਮੁੱਚੀ ਸੰਗਤ ਦਾ ਧੰਨਵਾਦ ਆ ਜੋ ਅੱਜ ਵਰਲਡ ਸਿੱਖ ਪਾਰਲੀਮੈਂਟ ਵੱਲੋਂ ਇਹ ਹਿਊਮਨ ਰਾਈਟ ਯੂਥ ਕਨਵੈਨਸ਼ਨ ਦੇ ਵਿੱਚ ਤੁਸੀਂ ਪਹੁੰਚੇ ਹੋ। ਇਹ ਜੋ ਦਿਨ ਆ
ਮਨੁੱਖੀ ਅਧਿਕਾਰਾਂ ਦਾ ਦਿਨ 10 ਦਸੰਬਰ, ਇਹ ਵੱਡੀਆਂ ਵੱਡੀਆਂ ਕੰਟਰੀਆਂ ਜਿੱਥੇ ਜਿੱਥੇ ਵੀ ਹਕੂਮਤਾਂ ਜਿਹੜੀਆਂ ਆਪਣੇ ਵਾਸ਼ਨਿਕ ਲੋਕਾਂ 'ਤੇ ਅਤਿਆਚਾਰ ਕਰਦੀਆਂ ਹਨ, ਉਹ ਆਪਣੇ ਹੱਕ ਕਿਵੇਂ ਮੰਗਣੇ ਹਨ। ਯੂਨਾਈਟਿਡ ਨੇਸ਼ਨ ਦੇ ਅੱਗੇ ਅਸੀਂ ਨਿਊਯਾਰਕ ਦੇ ਵਿੱਚ ਰਹਿੰਦੇ ਹਾਂ, ਹਰ ਸਾਲ ਪ੍ਰੋਟੈਸਟ ਵੀ ਕਰੀਦਾ ਇਸ ਦਿਨ ਦੇ ਉੱਤੇ, ਤੇ ਇਸ ਵਾਰੀ ਇਹ ਸਮਝਿਆ ਕਿ ਆਪਣੀ ਕੌਮ ਦੇ ਵਿੱਚ ਸਾਡੇ ਹੱਕ ਕੀ ਹਨ, ਲੈਣੇ ਕਿਵੇਂ ਹਨ। ਸੋ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਜਾ ਕੇ ਜਿੱਥੇ ਵੀ ਤੁਹਾਨੂੰ ਕੋਈ ਮਨੁੱਖੀ ਅਧਿਕਾਰਾਂ ਦੀਆਂ ਉਲੰਘਣਾਵਾਂ ਹੋ ਰਹੀਆਂ, ਖਾਸ ਕਰਕੇ ਸਾਡੇ ਸਿੱਖਾਂ ਨਾਲ, ਸਾਡੇ ਜੋ ਪੰਜਾਬ ਦੀ ਧਰਤੀ ਜਿਹੜੀ ਆਕੂਪਾਈਡ ਬਾਏ ਇੰਡੀਆ, ਉਹ ਮਸਲੇ, ਸਾਡੇ ਕਿਸਾਨੀ ਦੇ ਹੱਕ, ਖੁਦਕੁਸ਼ੀਆਂ ਕਰ ਰਹੇ ਹਨ, ਬੰਦੀ ਸਿੰਘਾਂ ਦੀਆਂ ਜਿਹੜੀਆਂ ਗੱਲਾਂ ਆ, 1984 ਦੇ ਵਿੱਚ ਜੋ ਭਾਰਤੀ ਹਕੂਮਤ ਨੇ ਸਿੱਖ ਜੈਨੋਸਾਈਡ ਕੀਤੀ, ਉਹ ਸਾਰਾ ਹੀ ਕੁਛ ਅੱਜ ਡਿਸਕਸ਼ਨ ਜਿਹੜੀ ਆ, ਸਾਡੇ ਨੌਜਵਾਨ ਯੂਥ ਜਿਹੜੇ ਬੱਚੇ, ਸਾਡੇ ਕੌਮ ਦੀ ਪਨੀਰੀ, ਸਾਡਾ ਮਕਸਦ ਆ ਇਹਨਾਂ ਨੂੰ ਅੱਗੇ ਲਿਆ ਕੇ ਇਹਨਾਂ ਤੋਂ ਸੁਣੀਏ। ਇਹਨਾਂ ਕੋਲ ਇਸ ਕੰਟਰੀ ਦੀ ਐਜੂਕੇਸ਼ਨ ਆ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਸਾਡੀ US ਰੀਜਨ ਦੀ ਜਿਹੜੀ ਬੇਟੀ ਸਾਡੀ ਹਰਮਨ ਕੌਰ ਜਿਹੜੀ ਜਨਰਲ ਸੈਕਟਰੀ ਆ, ਸੋ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਥੋੜ੍ਹਾ ਜਿਹੜਾ ਬੱਚਿਆਂ ਨੂੰ ਅੱਗੇ ਕਿਵੇਂ ਲਾਉਣਾ। ਤਾਂ ਉਹ ਕਹਿੰਦੀ ਅੰਕਲ ਨਹੀਂ ਤੁਸੀਂ ਰਨ ਕਰੋ। ਮੈਂ ਕਿਹਾ ਨਹੀਂ, ਅਸੀਂ ਚਾਹੁੰਦੇ ਹਾਂ ਵੀ ਬੱਚਿਆਂ ਨੂੰ, ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ, ਨੌਜਵਾਨ ਬੱਚੇ ਬੱਚੀਆਂ, ਉਹਨਾਂ ਨੂੰ ਵਰਲਡ ਸਿੱਖ ਪਾਰਲੀਮੈਂਟ ਦਾ ਮਕਸਦ ਆ ਕਿ ਜਿਹੜੇ ਵੀਰਾਂ ਨੇ ਹਥਿਆਰਬੰਦ ਸੰਘਰਸ਼ ਵੀ ਲੜਿਆ, ਉਹਨਾਂ ਦੀਆਂ ਉਮਰਾਂ ਜਿਹੜੀਆਂ ਵਡੇਰੀਆਂ ਹੋ ਗਈਆਂ, ਅੱਗੇ ਸਾਡੀ ਪਨੀਰੀ ਤਿਆਰ ਹੋਵੇ, ਜਿਹੜੀ ਕੌਮੀ ਘਰ ਖਾਲਿਸਤਾਨ ਦਾ ਜਿਹੜਾ ਸੰਘਰਸ਼ ਚੱਲ ਰਿਹਾ ਉਹਦੇ ਵਿੱਚ ਯੋਗਦਾਨ ਪਾਵੇ। ਸੋ ਉਹ ਉਹਨਾਂ ਕੋਲ ਇਸ ਕੰਟਰੀ ਦੀ ਐਜੂਕੇਸ਼ਨ ਆ, ਉਹਨਾਂ ਨੂੰ ਪਤਾ ਆ ਕਿ ਸਕੂਲਾਂ ਦੇ ਵਿੱਚ ਫੇਸ ਕਰਦੇ ਆ, ਇੱਥੇ ਹੇਟ ਕ੍ਰਾਈਮ ਜਿਹੜੇ ਆ, ਸਾਰੀਆਂ ਚੀਜ਼ਾਂ ਉਹਦੇ ਵਿੱਚ ਆਉਂਦੀਆਂ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਜੋ ਸਾਡੇ ਪਹਿਲੇ ਬੁਲਾਰੇ ਆ ਸਰਦਾਰ ਜਗਦੀਪ ਸਿੰਘ ਜੀ, ਸੋ ਉਹਨਾਂ ਦਾ ਜਿਹੜਾ ਸਬਜੈਕਟ ਹੈਗਾ, ਜਿਹੜੇ ਬੋਲਣਾ ਆ, ਚੇਤਨਤਾ, ਸੋ ਉਹਨਾਂ ਨੂੰ ਬੇਨਤੀ ਆ ਉਹ 35 ਮਿੰਟ ਦੇ ਵਾਸਤੇ ਆਪ ਜੀ ਦੇ ਨਾਲ ਜਿਹੜਾ ਉਹਨਾਂ ਦੀ ਪ੍ਰੈਜੈਂਟੇਸ਼ਨ ਆ, ਇੱਧਰਲਾ ਪ੍ਰੋਜੈਕਟਰ ਵੀ ਜੇ ਚੱਲਦਾ, ਵੀਰਾਂ ਨੂੰ ਮੇਰੀ ਬੇਨਤੀ, ਨੌਜਵਾਨਾਂ ਨੂੰ, ਤੁਸੀਂ ਵਰਕਆਊਟ ਕਰ ਰਹੇ ਸੀ, ਇਹ ਵੀ ਜੇ ਚੱਲਦਾ ਚਲਾ ਦਿਓ, ਤੁਸੀਂ ਨਾਲ ਨਾਲ ਦੇਖਣਾ ਆ ਤੇ ਸਰਵਣ ਕਰਨਾ ਆ। ਸੋ ਅਸੀਂ ਵਿੱਚ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਸਾਡੇ ਪਾਸ ਪ੍ਰਭ ਸਿੰਘ ਜੀ ਉਹ ਵੀ ਆਏ ਹੋਏ ਆ, ਗੁਰਪ੍ਰੀਤ ਸਿੰਘ ਜੀ, ਸੋ ਹੋਰ ਵੀ ਨੌਜਵਾਨ ਜਿਹੜੇ ਆ, ਬੱਚੀ ਹਰਮਨ ਕੌਰ, ਉਹਨਾਂ ਨੇ ਵੀ ਤਿਆਰ ਕੀਤੀ ਹੋਈ ਆ। ਆਪਾਂ ਨੇ ਇਹਨਾਂ ਨੌਜਵਾਨਾਂ ਪਾਸੋਂ ਅੱਜ ਸੁਣਨਾ ਆ, ਤੇ ਸਾਰੇ ਹੀ ਸੰਗਤ ਨੂੰ ਬੇਨਤੀ ਆ ਕਿ ਆਪ ਜੀ ਨੇ ਸਾਰਿਆਂ ਨੇ ਸਹਿਯੋਗ ਬਖਸ਼ਣਾ। ਸੋ ਅਸੀਂ ਅੱਗੇ ਅੱਗੇ ਫਿਰ ਥੋੜ੍ਹਾ ਜਿਹਾ ਵਰਲਡ ਸਿੱਖ ਪਾਰਲੀਮੈਂਟ ਬਾਰੇ ਵੀ ਆਪ ਜੀ ਦੇ ਨਾਲ ਸ਼ੇਅਰ ਕਰਾਂਗੇ, ਚਾਨਣਾ ਪਾਵਾਂਗੇ ਜੀ। ਉਹਨਾਂ ਚੁੱਕਿਆਂ ਲਈ ਖਿਮਾ ਜੀ। ਸੋ ਮੈਂ ਭਾਈ ਜਗਦੀਪ ਸਿੰਘ ਉਹਨਾਂ ਨੂੰ ਬੇਨਤੀ ਕਰਾਂਗਾ, ਬੈਟਰ ਫਿਊਚਰ ਤੇ ਚੇਤਨਤਾ ਜਿਹੜੀ ਆ ਉਹ ਆਪਾਂ ਸਾਰੇ ਜਾਣ, ਤੇ ਚੇਤਨਤਾ ਕਿਸ ਗੱਲ ਦੀ ਆ ਉਹ ਆਪਣੇ ਇਸ ਜਿਹੜੇ ਸਬਜੈਕਟ ਦੇ ਵਿੱਚ ਸਮਝਾਉਣਗੇ। ਧੰਨਵਾਦ ਜੀ, ਤੁਹਾਡਾ ਜੀ ਆਇਆਂ ਨੂੰ ਵੀ ਆ, ਤੇ ਤੁਸੀਂ ਸੰਗਤ ਦੇ ਨਾਲ ਜਿਹੜੇ ਆ ਉਹ 35 ਮਿੰਟ ਵਾਸਤੇ ਜੀ ਆਪਣੇ ਵਿਚਾਰ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਵਾਲੇ ਸਾਰੇ ਹੀ ਜਿਹੜੇ ਮਨੁੱਖੀ ਅਧਿਕਾਰਾਂ ਨਾਲ ਪਿਆਰ ਕਰਨ ਵਾਲੇ ਸੰਗਤ ਰੂਪ ਇਕੱਤਰ ਹੋਏ, ਆਪ ਸਾਰੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਊਸਕੀਪਿੰਗ ਇਸ਼ੂ ਹੈ, ਆਪਾਂ ਸਾਰੇ ਪੰਜਾਬੀ ਸਮਝਦੇ ਹਾਂ। ਐਨੀਬਡੀ ਇੰਗਲਿਸ਼? ਠੀਕ ਹੈ ਜੀ। ਚੇਤਨਤਾ ਦੀ ਅਸੀਂ ਗੱਲ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਮੇਰਾ ਜਿਹੜਾ
ਆਡੀਅנס ਲਈ ਇੱਕ ਸੱਦਾ ਹੈ ਕਿ ਕੋਈ ਵੀ ਕੁਐਸਚਨ ਹੋਵੇ ਆਪ ਜੀ ਮੈਨੂੰ ਪੁੱਛ ਸਕਦੇ ਹੋ। ਮੇਰਾ ਇੱਕ ਕੁਐਸਚਨ ਹੈ ਵੀ ਆਪਣੇ ਕੋਲ ਸਾਰਿਆਂ ਦੇ ਵਿੱਚੋਂ ਸਮਾਰਟਫੋਨਸ ਕਿਹਦੇ ਕਿਹਦੇ ਕੋਲ ਨੇ ਜਿਨ੍ਹਾਂ ਤੇ ਐਪਸ ਡਾਊਨਲੋਡ ਹੁੰਦੀਆਂ? ਆਲਮੋਸਟ ਸਾਰਿਆਂ ਕੋਲ ਹੋਣੇ ਚਾਹੀਦੇ ਆ ਮੋਸਟਲੀ। ਜਿਨ੍ਹਾਂ ਕੋਲ ਵੀ ਸਮਾਰਟਫੋਨਸ ਨੇ ਉਹ ਆਪਣੇ ਆਪ ਨੂੰ ਸਵਾਲ ਪੁੱਛੋ ਜਾਂ ਹੱਥ ਖੜਾ ਕਰਕੇ ਜੇ ਦੱਸਣਾ ਚਾਹੋ ਤਾਂ ਦੱਸ ਸਕਦੇ ਹੋ ਵੀ ਉਹਨਾਂ ਸਮਾਰਟਫੋਨਸ ਦੇ ਉੱਤੇ ਗੁਰਬਾਣੀ ਦੀ ਐਪ ਕਿਹਦੇ ਕਿਹਦੇ ਫੋਨ ਤੇ ਲੋਡ ਹੈ? ਬਹੁਤ ਖੁਸ਼ੀ ਦੀ ਗੱਲ ਹੈ। ਸੋ ਜਿੰਨੇ ਸਮਾਰਟਫੋਨ ਨੇ ਉਦੋਂ ਵੱਧ ਗੁਰਬਾਣੀ ਦੀਆਂ ਐਪਸ ਡਾਊਨਲੋਡਡ ਹੋਣੀਆਂ ਚਾਹੀਦੀਆਂ। ਕੱਲੇ ਫੋਨ ਤੇ 3-3 4-4 ਐਪਸ ਜੇ ਹੋਣਗੀਆਂ ਤਦੇ ਹੀ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜ ਕੇ ਜੋ ਸਾਡੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰ ਸਕਦੇ ਹਾਂ। ਬਿਹਾਗੜੇ ਦੀ ਵਾਰ ਦੇ ਵਿੱਚ ਗੁਰੂ ਅਮਰਦਾਸ ਜੀ ਹੁਕਮ ਕਰਦੇ ਨੇ, ਗਿਆਨੀ ਹੋਏ ਸੋ ਚੇਤਨ ਹੋਏ, ਅਗਿਆਨੀ ਅੰਧ ਕਮਾਏ। ਸੋ ਜਿੱਥੇ ਚੇਤਨਤਾ ਦੀ ਗੱਲ ਹੈ ਉਹਦਾ ਇੱਕ, ਜੇ ਮੈਂ ਜਦੋਂ ਇਹ ਪ੍ਰੈਜੈਂਟੇਸ਼ਨ ਬਣਾ ਰਿਹਾ ਸੀਗਾ ਕੋਈ 2 ਦਿਨ ਪਹਿਲਾਂ, ਤਾਂ ਮੈਂ ਉਹਦੇ ਬਾਰੇ ਇੰਟਰਨੈਟ ਤੇ ਜਦੋਂ ਸਰਚ ਕੀਤੀ ਤਾਂ ਇੱਕ ਉਹਦਾ ਅਰਥ ਇਹ ਨਿਕਲ ਕੇ ਆਇਆ, ਗਿਆਨ ਮੂਲਕ ਮਨੋਵਿਰਤੀ। ਗਿਆਨ ਮੂਲਕ ਬੇਸਿਕਲੀ ਜਦੋਂ ਆਪਾਂ ਇਹਦਾ ਉੱਦਾਂ ਅਰਥ ਕਰਦੇ ਹਾਂ ਸੁਚੇਤ ਰਹਿਣਾ, ਮਾਈਂਡਫੁਲ, ਵਿਜੀਲੈਂਟ, ਵਾਚਫੁਲ, ਅਵੇਅਰ, ਅਟੈਂਟਿਵ। ਗਿਆਨ ਮੂਲਕ ਦਾ ਮਤਲਬ ਹੈ ਵੀ ਨੌਲੇਜ ਬੇਸਡ, ਜਿਹੜਾ ਗਿਆਨ ਹੈਗਾ ਸਾਡੇ ਕੋਲ ਉਹਨੂੰ ਮੂਲ ਬਣਾ ਕੇ ਮਨੋਵਿਰਤੀ। ਤੇ ਜਦੋਂ ਤੁਸੀਂ ਮਨੋਵਿਰਤੀ ਦਾ ਅਰਥ ਦੇਖੋਗੇ ਤਾਂ ਤੁਹਾਨੂੰ ਉਹਦਾ ਅਰਥ ਨਜ਼ਰ ਆਏਗਾ ਮਨ ਦੀ ਫਾਊਂਡੇਸ਼ਨਲ ਸਟੇਟ, ਬੁਨਿਆਦੀ ਜਿਹੜੀ ਉਹਦੀ ਬਣਤਰ ਹੈ, ਤਾਂ ਕਿ ਤੁਹਾਨੂੰ ਕੋਲ ਸੁਤੇ ਸਿੱਧ ਵੀ, ਈਵਨ ਇਫ ਯੂ ਆਰ ਇਨ ਅ ਸਟੇਟ ਆਫ ਰਿਐਕਟਿੰਗ, ਉਦੋਂ ਵੀ ਤੁਹਾਡੇ ਜਿਹੜੇ ਅੰਦਰ ਵਿਚਾਰ ਉਤਪੰਨ ਹੋਵੇ ਉਹ ਵਿਚਾਰ ਕਿਸੇ ਗਿਆਨ ਅਧੀਨ ਉਤਪੰਨ ਹੋਵੇ। ਹੁਣ ਇੱਥੋਂ ਆਪਣਾ ਅੱਗੇ ਮੂਲ ਚੱਲਣਾ ਹੈ, ਜਿੱਥੇ ਮੈਂ ਗੱਲ ਆ ਕੇ ਜਿਹੜਾ ਸਾਡਾ ਘਰ ਹੈ ਉਹਦੇ ਤੇ ਖਤਮ ਕਰਨੀ ਹੈ। ਸੋ ਇਹ ਬਹੁਤ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਐਗਜ਼ਾਮਪਲ ਨੇ। ਦੁਨੀਆ ਹੁਸ਼ਿਆਰ ਬੇਦਾਰ ਜਾਗਤ ਮੁਸੀਅਤ ਹੌਰੇ ਭਾਈ, ਜਿਹੜਾ ਬੇਦਾਰ ਦਾ ਲਫ਼ਜ਼ ਹੈ ਫਾਰਸੀ ਦਾ, ਉਹਦਾ ਮਤਲਬ ਚੇਤਨਤਾ ਜਾਂ ਅਵੇਅਰਨੈਸ ਹੈਗਾ। ਹੁਣ ਆਪਾਂ ਅੱਗੇ ਤੁਰੀਏ। ਨੈਕਸਟ ਸਲਾਈਡ, ਥੈਂਕ ਯੂ ਜੀ। ਸਾਡੇ ਕੋਲ 3 ਚੀਜ਼ਾਂ ਨੇ, ਫੈਕਟ ਵਰਸਸ ਰਿਐਲਿਟੀ ਵਰਸਸ ਪਰਸੈਪਸ਼ਨ। ਆਮ ਤੌਰ ਤੇ ਜਦੋਂ ਜਿੱਥੇ ਕਿਤੇ ਵੀ ਮੈਂ ਗਿਆ, ਜਿੱਥੇ ਕਿਤੇ ਮੈਂ ਗੱਲ ਕੀਤੀ ਹੈ, ਨਾਟ ਸਟੇਜਸ ਦੇ ਉੱਤੇ, ਨਾ ਇਸ ਅਦਾਰੇ ਦੇ ਵਿੱਚ ਨਹੀਂ, ਜਦੋਂ ਆਪਾਂ ਬਾਹਰ ਕਮਿਊਨਿਟੀ ਦੇ ਵਿੱਚ ਵਿਚਰਦੇ ਹੋਏ ਗਰੋਸਰੀ ਲੈਣ ਗਏ, ਨੇਬਰਹੁੱਡ ਦੇ ਵਿੱਚ ਆਪਣੇ ਕਿਸੇ ਰਿਸ਼ਤੇਦਾਰ ਦੇ ਜਾਂ ਉੱਦਾਂ ਗੁਆਂਢੀ ਦੇ ਘਰ ਗਏ, ਜਦੋਂ ਖਾਲਿਸਤਾਨ ਦੀ ਗੱਲ ਕਰਦੇ ਹਾਂ ਉਦੋਂ ਕਿਸ ਤਰ੍ਹਾਂ ਦਾ ਰਿਐਕਸ਼ਨ ਦੇਖਣ ਨੂੰ ਮਿਲਦਾ ਹੈ। ਇੱਕ ਪਰਸੈਪਸ਼ਨ ਜਿਹੜੀ ਸਾਡੀ ਬਣੀ ਹੋਈ ਹੈ, ਕਿਉਂਕਿ ਉਹ ਚੇਤਨਤਾ ਦੇ ਵਿੱਚੋਂ ਨਹੀਂ ਉਪਜ ਰਹੀ, ਸਾਡੇ ਕੋਲ ਇੱਕ ਵਰਨੈਕੂਲਰ, ਇੱਕ ਨੈਰੇਟਿਵ ਜਿਹੜਾ ਦੇ ਦਿੱਤਾ ਗਿਆ, ਜਿਹੜਾ ਸਾਡਾ ਨੈਰੇਟਿਵ ਨਹੀਂ ਹੈ, ਉਹ ਦੁਸ਼ਮਣ ਦਾ ਨੈਰੇਟਿਵ ਹੈ। ਉਹ ਸਾਡੇ ਖਿਲਾਫ ਜਿਹੜੀਆਂ ਸ਼ਖਸੀਅਤਾਂ ਕੰਮ ਕਰ ਰਹੀਆਂ ਨੇ ਉਹਨਾਂ ਦਾ ਨੈਰੇਟਿਵ ਹੈ। ਜਦੋਂ ਅਸੀਂ ਸਾਡੇ ਖਿਲਾਫ ਦੀ ਗੱਲ ਕਰਦੇ ਹਾਂ ਉਦੋਂ ਇਹ ਧਿਆਨ ਦੇ ਵਿੱਚ ਰੱਖੀਏ, ਆਪਣੇ ਜਿਹੜੇ ਸਾਡਾ ਸੋਚ ਕੇਂਦਰ ਹੈ, ਜਿਹੜਾ ਮਨ ਹੈ ਸਾਡਾ, ਉਹਦੇ ਜਿਹੜਾ ਸਾਡਾ ਫੁਰਨਿਆਂ ਦਾ ਘਰ ਹੈ, ਉਹਦੇ ਵਿੱਚ ਫੋਰ ਫਰੰਟ ਤੇ ਰੱਖੀਏ ਕਿ ਦੁਨੀਆ ਦੇ ਵਿੱਚ ਸਿਰਫ ਇੱਕੋ ਇੱਕ ਸੰਸਥਾ ਹੈ ਜਿਹਦਾ ਹਰ ਕੇਂਦਰ ਦਿਹਾੜੀ ਦੇ ਵਿੱਚ ਕਮ ਸੇ ਕਮ 2 ਵਾਰੀ ਕਹਿੰਦਾ ਤੇਰੇ ਭਾਣੇ ਸਰਬੱਤ ਦਾ ਭਲਾ। ਜਦੋਂ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ, ਜਦੋਂ ਕਾਮਨ ਗੁੱਡ ਦੀ ਗੱਲ ਕਰਦੇ ਹਾਂ, ਉਦੋਂ ਕੱਲੀ ਸਿੱਖ ਦੀ ਗੱਲ ਨਹੀਂ ਕਰ ਰਹੇ ਹੁੰਦੇ, ਉਦੋਂ ਅਸੀਂ ਹਰੇਕ ਬੰਦੇ ਦੀ ਗੱਲ ਕਰ ਰਹੇ ਹੁੰਦੇ ਹਾਂ, ਭਾਵੇਂ ਉਹ ਕਿਸੇ ਵੀ ਓਰੀਐਂਟੇਸ਼ਨ ਦਾ ਹੋਵੇ, ਕਿਸੇ ਵੀ ਰੰਗ ਨਸਲ, ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ ਹੋਵੇ, ਉਹਦੀ ਗੱਲ ਹੋ ਰਹੀ ਹੁੰਦੀ ਹੈ। ਤੇ ਜਦੋਂ ਅਸੀਂ ਸਾਡੇ ਖਿਲਾਫ ਦੀ ਗੱਲ ਕਰਦੇ ਹਾਂ ਉਦੋਂ ਮੇਰਾ ਇਹ ਕਹਿਣ ਦਾ ਮਤਲਬ ਹੁੰਦਾ ਕਿ ਉਸ ਸੋਚ ਦੇ ਬਰਖਲਾਫ, ਇਨਸਾਨੀਅਤ ਦੀਆਂ ਕਦਰਾਂ ਕੀਮਤਾਂ ਦੇ ਬਰਖਲਾਫ ਜਦੋਂ ਗੱਲ ਕੀਤੀ ਜਾਂਦੀ ਹੈ ਉਹ ਦੁਸ਼ਮਣ ਹੈ, ਜਿਹਨੂੰ ਆਪਾਂ ਇਦਾਂ ਸਮਝ ਲਈਏ ਕਿ ਨੈਰੇਟਿਵ ਜਿਹੜਾ ਸਾਨੂੰ ਦਿੱਤਾ ਜਾਂਦਾ ਉਹਦੇ ਕੀ ਐਗਜ਼ਾਮਪਲ ਨੇ। ਇੱਕ ਮੈਂ ਐਗਜ਼ਾਮਪਲ ਇੱਥੇ ਸ਼ੋਅ ਕੀਤਾ ਸਲਾਈਡ ਦੇ ਵਿੱਚ ਕਿ ਨਵੰਬਰ 1984 ਦੇ ਜਿਹੜੇ ਜੋ ਘਟਨਾਵਾਂ ਸੀਗੀਆਂ ਉਹਨੂੰ ਕਿਸ ਤਰ੍ਹਾਂ ਐਂਟੀ ਸਿੱਖ ਰਾਇਟ ਜਾਂ ਹੋਰ ਗੱਲਾਂ ਕੀਤੀਆਂ ਗਈਆਂ। ਪਰ ਮੇਰੀ ਆਮ ਤੌਰ ਤੇ ਜਦੋਂ ਵੀ ਗੱਲ ਹੁੰਦੀ ਆ ਉਦੋਂ
ਕੁਛ ਇੱਕ ਚੀਜ਼ਾਂ ਨੇ ਜਿਹੜੀਆਂ ਸਾਡੇ ਸਾਹਮਣੇ ਆਉਂਦੀਆਂ। ਫॉर एग्जांपल ਪਾਰਟੀਸ਼ਨ ਆਫ ਇੰਡੀਆ, ਅਸੀਂ ਆਮ ਤੌਰ ਤੇ ਸੁਣਦੇ ਹਾਂ 1947 ਵਿੱਚ ਇੰਡੀਆ ਦਾ ਪਾਰਟੀਸ਼ਨ ਨਹੀਂ ਹੋਇਆ। ਹੁਣ ਮੈਨੂੰ ਖੁਸ਼ੀ ਹੁੰਦੀ ਹੈ ਕਿ ਬਹੁਤ ਜਗ੍ਹਾ ਮੈਨੂੰ ਇਹ ਸੁਣਨ ਨੂੰ ਮਿਲਦਾ ਹੈ ਕਿ 1947 ਦੇ ਵਿੱਚ ਇੰਡੀਆ ਦਾ ਪਾਰਟੀਸ਼ਨ ਨਹੀਂ ਹੋਇਆ, 1947 ਦੇ ਵਿੱਚ ਪੰਜਾਬ ਦਾ ਪਾਰਟੀਸ਼ਨ ਹੋਇਆ ਜਾਂ ਬੰਗਾਲ ਦਾ ਪਾਰਟੀਸ਼ਨ ਹੋਇਆ। ਅਗਰ ਤੁਸੀਂ ਸੋਚੋ ਔਰ ਜੇ ਤੁਸੀਂ ਹਿਸਟਰੀ ਪੜ੍ਹੋ ਤਾਂ 1947 ਤੋਂ ਪਹਿਲਾਂ ਜੋ ਅੱਜ ਦਾ ਮੌਜੂਦਾ ਇੰਡੀਆ ਹੈ ਉਹ ਐਗਜ਼ਿਸਟ ਨਹੀਂ ਸੀ ਕਰਦਾ। ਇਹ ਨਹੀਂ ਕਿ 200 ਸਾਲ ਪਹਿਲਾਂ ਐਗਜ਼ਿਸਟ ਨਹੀਂ ਸੀ ਕਰਦਾ, ਕਦੀ ਵੀ ਐਗਜ਼ਿਸਟ ਨਹੀਂ ਸੀ ਕਰਦਾ, ਕਿਉਂਕਿ ਮਰਾਠਾ ਰਾਜ ਹੁੰਦਾ ਸੀਗਾ। ਹੁਣ ਵੀ ਜਿਹੜੀ ਤੇਲੰਗਾਨਾ ਦੀ ਸਟੇਟ ਬਣੀ ਹੈ ਉਹ ਬੇਸਿਕਲੀ ਨਿਜ਼ਾਮ ਦੀ ਬਾਉਂਡਰੀ ਦੇ ਹਿਸਾਬ ਨਾਲ ਬਣੀ ਹੈ। ਸੋ ਜਿਹੜਾ ਪ੍ਰੈਜ਼ੈਂਟ ਡੇ ਇੰਡੀਆ ਦਾ ਕਨਸੈਪਟ ਹੈ that was non-existent before 1947 ਔਰ 1947 ਦੇ ਵਿੱਚ ਦੋ ਮੁਲਕ ਹੋਂਦ ਦੇ ਵਿੱਚ ਆਏ, ਪਾਕਿਸਤਾਨ ਔਰ ਇੰਡੀਆ, ਜਿਹਦੇ ਵਿੱਚੋਂ ਪਾਕਿਸਤਾਨ ਇੰਡੀਆ ਦੇ ਫੋਰਸਿਸ ਵੱਲੋਂ ਦਖਲਅੰਦਾਜ਼ੀ ਕਰਕੇ ਬੰਗਲਾਦੇਸ਼ ਔਰ ਪਾਕਿਸਤਾਨ ਦੇ ਵਿੱਚ ਵੰਡ ਦਿੱਤਾ ਗਿਆ। ਸੋ ਇੱਕ ਤਾਂ ਜਦੋਂ ਅਸੀਂ ਚੇਤਨਤਾ ਦੀ ਗੱਲ ਕਰਦੇ ਹਾਂ ਉਦੋਂ ਅਸੀਂ ਇਹ ਜ਼ਰੂਰ ਗੱਲ ਕਰਨ ਲੱਗੇ ਖਿਆਲ ਕਰੀਏ ਕਿ ਅਸੀਂ ਸ਼ਬਦਾਵਲੀ ਕਿਹੜੀ ਵਰਤ ਰਹੇ ਹਾਂ, ਕਿਹੜੀ ਟਰਮੀਨੋਲੋਜੀ ਵਰਤ ਰਹੇ ਹਾਂ ਔਰ ਉਸ ਟਰਮੀਨੋਲੋਜੀ ਦਾ ਸਾਡੇ ਸਾਈਕੀ ਦੇ ਉੱਤੇ, ਸਾਡੀ ਗੱਲਬਾਤ ਦੇ ਉੱਤੇ ਉਹਦਾ ਅਸਰ ਕੀ ਹੈ। ਜਦੋਂ ਗੁਰੂ ਨਾਨਕ ਸਾਹਿਬ ਨੂੰ ਗੁਰੂ ਨਾਨਕ ਦੇਵ ਕਿਹਾ ਜਾਂਦਾ ਹੈ ਤਾਂ ਉਹਦਾ ਜਿਹੜਾ ਅਸਰ ਹੈ, ਜਦੋਂ ਉਹਨੂੰ ਹਿੰਦੂਤਾ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਬਈ ਸਿੱਖ ਹਿੰਦੂਆਂ 'ਚੋਂ ਪੈਦਾ ਹੋਏ ਆ, ਉਹ ਵੀ ਤੁਸੀਂ ਖਿਆਲ ਰੱਖਣਾ। ਜਦੋਂ ਭਾਈ ਗੁਰਦਾਸ ਜੀ ਲਿਖਦੇ ਆ ਸਤਿਗੁਰ ਨਾਨਕ ਦਿਓ ਹੈ ਪਰਮੇਸ਼ਰ ਸੋਈ, ਗੁਰੂ ਅੰਗਦ ਗੁਰੂ ਅੰਗ ਤੇ ਜੋਤੀ ਜੋਤ ਸਮੋਈ, ਉਦੋਂ ਉਹ ਦੇਵਤਾ ਰੂਪ ਗੁਣਾਂ ਦੀ ਗੱਲ ਕਰ ਰਹੇ ਨੇ, ਨਾ ਕਿ ਉਹਨਾਂ ਨੂੰ ਸਫਿਕਸ ਦੇ ਰਹੇ ਨੇ। ਰਾਮਦਾਸ, ਅਰਜਨ ਸਾਹਿਬ, ਗੁਰੂ ਅਰਜਨ ਸਾਹਿਬ, ਗੁਰੂ ਨਾਨਕ ਸਾਹਿਬ, ਇਹ ਸਾਡੇ ਕੋਲ ਸਾਡੇ ਗੁਰੂਆਂ ਦੇ ਨਾਮ ਨੇ। ਸੋ ਇਸੇ ਤਰੀਕੇ ਨਾਲ ਜਦੋਂ ਅਸੀਂ ਨਾਰਮਲੀ ਗੱਲ ਕਰਦੇ ਹਾਂ ਅਸੀਂ ਕਹਿੰਦੇ ਹਾਂ ਜੀ ਅਸੀਂ ਇੰਡੀਆ ਜਾ ਰਹੇ ਹਾਂ, ਮੈਂ ਇਹ ਲਫ਼ਜ਼ ਨਹੀਂ ਕਦੀ ਵਰਤਦਾ, ਮੈਂ ਇਹ ਕਹਿੰਦਾ ਮੈਂ ਪੰਜਾਬ ਜਾ ਰਿਹਾ ਜਾਂ ਮੈਂ ਦਿੱਲੀ ਜਾ ਰਿਹਾ। ਇੰਡੀਅਨ ਸਿੱਖ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। there are Sikhs in India but there is no such thing as an Indian Sikh। ਜੇ ਤੁਸੀਂ ਇੰਡੀਅਨ ਕਨਸਟੀਟਿਊਸ਼ਨ ਫੋਲੋ ਕਰੋ ਤੇ ਆਵਾਜ਼ ਆ ਰਹੀ ਹੈ ਜੀ ਪਿੱਛੇ ਮੇਰੀ? ਠੀਕ ਹੈ, ਆਵਾਜ਼ ਪਹੁੰਚਣੀ ਚਾਹੀਦੀ ਹੈ, ਕੋਈ ਨਹੀਂ, ਸਮਥਿੰਗ ਇਜ਼ ਰੋਂਗ। ਤੇ ਜਿਹੜੀ ਇੰਡੀਅਨ ਕਨਸਟੀਟਿਊਸ਼ਨ ਦੇ ਅਕੋਰਡਿੰਗਲੀ ਤੁਸੀਂ ਡੈਫੀਨੇਸ਼ਨ ਦੇਖੋਗੇ ਤਾਂ ਕੋਈ ਥੋੜੀ ਆਵਾਜ਼ ਵੀ ਚੱਲ ਜਾਏਗੀ। ਅੱਛਾ ਕੋਈ ਗੱਲ ਨਹੀਂ। ਉਹ there is no such thing as an Indian Sikh। so basically there are Sikhs in India but there is no such thing as an Indian Sikh। ਇਹ ਆਪਾਂ ਨੂੰ ਧਿਆਨ 'ਚ ਰੱਖਣ ਦੀ ਲੋੜ ਹੈ। ਜਦੋਂ ਅਸੀਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੀ ਗੱਲ ਅਸੀਂ ਸਿਰਫ ਹਥਿਆਰਬੰਦ ਲੜਾਈ ਦੇ ਪੱਖੋਂ ਨਾ ਕਰਕੇ ਮੇਰਾ ਇਹ ਮੰਨਣਾ ਹੈ ਕਿ ਉਹਨਾਂ ਨੂੰ ਐਜ਼ ਅ ਹਿਊਮਨ ਰਾਈਟਸ ਐਕਟਿਵਿਸਟ ਦੀ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਇਨਸਾਨੀ ਕਦਰਾਂ ਕੀਮਤਾਂ ਨੂੰ ਅੱਗੇ ਵਧਾਉਣ ਦਾ ਜਿਹੜਾ ਮੇਨ ਮੁੱਦਾ ਉਹਨਾਂ ਦਾ ਸੀਗਾ। ਜਿਸ ਤਰ੍ਹਾਂ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਗੱਲ ਹੁੰਦੀ ਹੈ ਹਿਊਮਨ ਰਾਈਟ ਐਕਟਿਵਿਸਟ, ਮੇਰੇ ਲਈ ਉਹ ਵੀ ਹਿਊਮਨ ਰਾਈਟਸ ਐਕਟਿਵਿਸਟ ਨੇ। 1978 ਦੇ ਵਿੱਚ ਜਿਹੜੇ 13 ਸਿੰਘਾਂ ਦੀ ਸ਼ਹੀਦੀ ਹੋਈ ਉਹ ਵੀ ਹਿਊਮਨ ਰਾਈਟਸ ਐਕਟਿਵਿਸਟ ਸੀਗੇ। ਸੋ ਸਾਡੇ ਕੋਲ ਇਹ ਜਿਹੜਾ ਵਰਨੈਕੂਲਰ ਹੈ, ਜਿਹੜੀ ਸ਼ਬਦਾਵਲੀ ਹੈ, ਜਿਹੜਾ ਨੈਰੇਟਿਵ ਹੈ, ਉਹ ਸਾਡੀ ਆਪਣੀ ਚੇਤਨਤਾ ਦੇ ਵਿੱਚੋਂ ਨਿਕਲ ਕੇ ਆਉਣਾ ਚਾਹੀਦਾ। ਹੁਣ ਆਈਏ ਆਪਾਂ ਖਾਲਿਸਤਾਨ ਦੀ ਗੱਲ ਦੇ ਉੱਤੇ। ਕਿਉਂਕਿ ਮੈਂ ਕੈਨੇਡਾ ਤੋਂ ਆਇਆ, ਮੇਰੀ ਕੈਨੇਡਾ ਦੇ ਵਿੱਚ ਕਿਸੇ ਇੱਕ ਕੈਨੇਡੀਅਨ ਪਾਰਲੀਮੈਂਟੇਰੀਅਨ ਨਾਲ ਗੱਲ ਹੋ ਰਹੀ ਸੀ। ਉਹ ਪਾਰਲੀਮੈਂਟੇਰੀਅਨ ਭਾਰਤ ਦੇ ਸਿਸਟਮ ਤੋਂ ਥੋੜਾ ਵਾਕਿਫ ਸੀਗਾ, ਤਾਂ ਉਹ ਮੈਨੂੰ ਘਰ ਦੇ ਬਾਹਰ ਮੈਂ ਇੱਦਾਂ ਸੈਰ ਕਰ ਰਿਹਾ ਸੀਗਾ ਤਾਂ ਉਹ ਮੈਨੂੰ ਕਹਿਣ ਲੱਗਾ, ਕਹਿੰਦਾ ਜੀ ਖਾਲਿਸਤਾਨ ਦਾ ਇਸ਼ੂ ਕੀ ਹੈ, ਵਾਟ ਇਜ਼ ਇਟ ਦੈਟ ਯੂ ਵਾਂਟ ਟੂ ਟਾਕ ਅਬਾਊਟ। ਸੋ ਆਮ ਗੋਇੰ ਟੂ ਸਪੀਕ ਇਨ ਅ ਲਿਟਲ ਬਿਟ ਇੰਗਲਿਸ਼। ਜਿਸ ਤਰ੍ਹਾਂ ਹੀ ਮੈਂ ਉਹਨੂੰ ਕਿਹਾ, ਮੈਂ ਕਿਹਾ ਬਈ ਲੈਟ ਮੀ ਆਸਕ ਯੂ ਅ ਕੁਐਸਚਨ। ਇੱਕ ਸੰਵਿਧਾਨ ਦੀ ਜਿਹੜੀ ਕਾਨੂੰਨਨ ਤੌਰ ਦੇ ਉੱਤੇ ਜਿਹੜੀ ਜੋ ਲਾਗੂ ਕੀਤਾ ਜਾਂਦਾ ਹੈ ਉਹ ਦੇਸ਼ ਦੇ ਵਿੱਚ ਵੈਸੇ ਤਾਂ ਹਰ ਜਗ੍ਹਾ ਇੱਕੋ ਜਿਹਾ ਲਾਗੂ ਹੋਣਾ ਚਾਹੀਦਾ ਹੈ, ਲੇਕਿਨ ਤੁਸੀਂ ਇਹ ਮੰਨ ਕੇ ਦੇਖੋ ਵੀ ਜਿੱਥੇ ਪਾਰਲੀਮੈਂਟ ਹੈ, ਜਿਸ ਉਸ ਮੁਲਕ ਦੀ ਜਿੱਥੇ ਪਾਰਲੀਮੈਂਟ ਹੈ, ਜਿੱਥੇ ਲਾਅ ਮੇਕਰ ਬੈਠਦੇ ਨੇ, ਤੁਹਾਡੀ ਜਿਹੜੀ ਵਾਸ਼ਿੰਗਟਨ DC ਹੈ ਜਾਂ ਸਾਡਾ ਜਿਹੜਾ ਆਟਵਾ ontario ਹੈ, ਕਮ ਸੇ ਕਮ ਉਹਦੇ ਆਲੇ ਦੁਆਲੇ ਤਾਂ ਸੰਵਿਧਾਨ ਪ੍ਰੋਪਰ ਲਾਗੂ ਹੋਣਾ ਚਾਹੀਦਾ ਨਾ। ਤੇ ਜੇ ਦਿੱਲੀ ਦੇ ਵਿੱਚ ਪਾਰਲੀਮੈਂਟ ਦੀ ਬਿਲਡਿੰਗ ਦੇ ਲਾਗੇ ਤਾਗੇ ਜੇ ਇੱਕ ਉੱਚ ਜਾਤੀ ਦੇ ਬਾਹਮਣ ਦਾ ਕਿਸੇ ਉੱਚ ਜਾਤੀ ਦੇ ਬਾਹਮਣ ਦੇ ਨਾਲ ਐਕਸੀਡੈਂਟ ਹੋ ਜਾਵੇ ਕਾਰ ਦਾ,
ਔਰ ਉਹਦਾ ਇਨਵੈਸਟੀਗੇਟਿੰਗ ਆਫਿਸਰ ਵੀ ਇੱਕ ਉੱਚੀ ਜਾਤੀ ਦਾ ਬਾਹਮਣੀ ਹੋਵੇ ਤਾਂ ਵਿਲ ਦ ਜਸਟਿਸ ਪ੍ਰਵੇਲ, ਕੀ ਕਾਨੂੰਨ ਪ੍ਰੋਪਰਲੀ ਲਾਗੂ ਹੋਏਗਾ? ਤੇ ਜਦੋਂ ਮੈਂ ਇਹ ਸਵਾਲ ਪੁੱਛਿਆ ਤਾਂ ਉਹ ਮੋਰੇ ਟੈਲੀਫੋਨ ਦੇ ਉੱਤੇ ਹੱਸ ਪਿਆ, ਕਹਿੰਦਾ ਯੂ ਐਂਡ ਆਈ ਬੋਥ ਨੋ ਇਟਸ ਗੋਇੰ ਟੂ ਮੇਕ ਅ ਡਿਫਰੈਂਸ ਔਨ ਹੂ ਨੋਜ਼ ਹੂ, ਕਿਹਨੂੰ ਕਿੰਨੇ ਲੋਕ ਜਾਣਦੇ ਨੇ ਉਹਦੇ ਹਿਸਾਬ ਨਾਲ ਫੈਸਲਾ ਹੋਏਗਾ। ਤੇ ਮੈਂ ਕਿਹਾ ਜੇ ਤੁਸੀਂ ਇਫ ਯੂ ਅੰਡਰਸਟੈਂਡ ਦਾ ਡਾਇਨਾਮਿਕ ਕਿ ਪਾਰਲੀਮੈਂਟ ਦੇ ਬਾਹਰ ਐਕਸੀਡੈਂਟ ਹੋ ਰਿਹਾ ਹੈ, ਇੱਕ ਪੰਡਤ ਨਾਲ ਐਕਸੀਡੈਂਟ ਹੋ ਗਿਆ, ਇਨਵੈਸਟੀਗੇਟਿੰਗ ਆਫਿਸਰ ਵੀ ਪੰਡਤ ਹੈ, ਉੱਥੇ ਵੀ ਜੇ ਕਾਨੂੰਨ ਨਹੀਂ ਲਾਗੂ ਹੋ ਰਿਹਾ ਤੇ ਉਹਨਾਂ ਤਿੰਨਾਂ ਕਰੈਕਟਰ ਦੇ ਵਿੱਚੋਂ ਤੁਸੀਂ ਇੱਕ ਕੱਢ ਕੇ ਜੇ ਮੁਸਲਮਾਨ ਪਾ ਦਿਓ ਤੇ ਇੱਕ ਕੱਢ ਕੇ ਜੇ ਸਿੱਖ ਪਾ ਦਿਓ ਤਾਂ ਫਿਰ ਤਾਂ ਕਾਨੂੰਨ ਆਊਟ ਦਾ ਵਿੰਡੋ ਹੈ। ਤੇ ਜੇ ਤੁਸੀਂ 75 ਸਾਲ ਦੇ ਵਿੱਚ ਇੱਕ ਸਿੰਪਲ ਕਾਰ ਐਕਸੀਡੈਂਟ ਵਰਗੇ ਕੇਸ ਦੇ ਵਿੱਚ ਪ੍ਰੋਪਰ ਕਾਨੂੰਨ ਦੀ ਡਿਲੀਵਰੀ ਨਹੀਂ ਦੇ ਸਕਦੇ ਤਾਂ ਤੁਹਾਨੂੰ ਕੀ ਹੱਕ ਹੈ ਇਹ ਕਹਿਣ ਦਾ ਕਿ ਖਾਲਿਸਤਾਨ ਨਹੀਂ ਬਣਨਾ ਚਾਹੀਦਾ? And he was speechless. He did not have an answer. ਦੂਸਰਾ ਮੈਂ ਤੁਹਾਨੂੰ ਵਾਕਿਆ ਦੱਸਦਾ, ਮੇਰੇ ਘਰ ਦੇ ਨਾਲ ਦੇ ਜਿਹੜੇ ਗੁਆਂਢੀ ਨੇ ਉਹ ਪੰਜਾਬ ਦੇ ਹਿੰਦੂ ਪਰਿਵਾਰ ਨੂੰ ਬਿਲੋਂਗ ਕਰਦੇ ਆ, ਐਲਡਰਲੀ ਕਪਲ ਹੈ। ਉਹ ਕਹਿਣ ਲੱਗੇ ਜੀ ਸਾਡਾ ਮੰਜਾ ਅਸੈਂਬਲ ਕਰਨਾ ਵੀ ਕੋਈ ਬੰਦਾ ਜਾਣਦਾ? ਮੈਂ ਕਿਹਾ ਜੀ ਮੈਂ ਤਾਂ ਕਿਸੇ ਨੂੰ ਜਾਣਦਾ ਨਹੀਂ, ਮੈਂ ਆ ਜਾਊਂਗਾ। ਤਾਂ ਮੈਂ ਉਹਨਾਂ ਦੇ ਮੰਜਾ ਅਸੈਂਬਲ ਕਰਨ ਚਲਾ ਗਿਆ ਤੇ ਉਹ ਆਂਟੀ ਜੀ ਨੇ ਚਾਹ ਬਣਾ ਲਈ, ਮੈਨੂੰ ਕਹਿੰਦੇ ਵੀ ਦੇਖੋ ਲੋਕ ਐਵੇਂ ਹੀ ਕਰਦੇ ਆ ਜੀ, ਇਹ ਰੌਲਾ ਪਾਇਆ ਆ ਬਈ ਹਿੰਦੂ ਵੱਖਰੇ ਸਿੱਖ ਵੱਖਰੇ, ਅਸੀਂ ਤਾਂ ਇੱਕੋ ਹੀ ਆ। ਮੈਂ ਕਿਹਾ ਹਾਂਜੀ ਬਿਲਕੁਲ ਜੀ ਇੱਕੋ ਹੀ ਆ, ਇਕੱਲੇ ਹਿੰਦੂ ਸਿੱਖ ਨਹੀਂ, ਇੱਕੋ ਹੀ ਅਸੀਂ, ਮੁਸਲਮਾਨ ਸਾਰੇ ਅਸੀਂ ਇੱਕੋ ਹੀ ਆ। ਕਹਿੰਦੇ ਫਿਰ ਖਾਲਿਸਤਾਨ ਦੀ ਗੱਲ ਕਿਉਂ ਹੁੰਦੀ ਹੈ? ਇਹ ਐਕਚੁਅਲੀ ਟਰੂ ਸਟੋਰੀ ਹੈ। ਕਹਿੰਦੇ ਖਾਲਿਸਤਾਨ ਦੀ ਗੱਲ ਕਿਉਂ ਹੁੰਦੀ ਹੈ? ਮੈਂ ਕਿਹਾ ਤੁਸੀਂ ਪੰਜਾਬ ਜਾਂਦੇ ਹੋ? ਕਹਿੰਦੇ ਹਾਂਜੀ ਜਾਂਦੇ ਆ। ਮੈਂ ਕਿਹਾ ਤੁਹਾਨੂੰ ਕੋਈ ਉੱਥੇ ਪ੍ਰੋਬਲਮ ਆਉਂਦੀ ਹੈ? ਕਹਿੰਦੇ ਹਾਂਜੀ ਆਉਂਦੀ ਹੈ, ਕਈ ਵਾਰੀ ਸਾਨੂੰ ਮੁਸ਼ਕਲ ਆਉਂਦੀ ਹੈ, ਅਸੀਂ ਜਾਂਦੇ ਆ, ਸਾਡੇ ਉੱਥੇ ਪ੍ਰਾਪਰਟੀ ਹੈ, ਸਾਨੂੰ ਮੁਸ਼ਕਲਾਂ ਪੇਸ਼ ਆਉਂਦੀਆਂ ਨੇ। ਮੈਂ ਕਿਹਾ ਬਸ ਇੰਨੀ ਗੱਲ ਹੀ ਹੈ, ਜਦੋਂ ਖਾਲਿਸਤਾਨ ਬਣ ਗਿਆ ਤੁਹਾਨੂੰ ਉਹ ਪ੍ਰੋਬਲਮਾਂ ਪੇਸ਼ ਆਉਣੀਆਂ ਬੰਦ ਹੋ ਜਾਣਗੀਆਂ ਕਿਉਂਕਿ ਕਾਨੂੰਨ ਬਰਾਬਰ ਲਾਗੂ ਹੋਏਗਾ। ਕਦੀ ਸਿੱਖ ਰਾਜ ਦੇ ਵਿੱਚ ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਦੇ ਵਿੱਚ ਕਦੀ ਵੀ ਕਿਸੇ ਸਿੱਖ ਨੂੰ ਇਜਾਜ਼ਤ ਨਹੀਂ ਦਿੱਤੀ, ਨਾ ਖਾਲਿਸਤਾਨ ਦੇ ਵਿੱਚ ਦੇਵਾਂਗੇ ਕਿ ਕੋਈ ਸਿੱਖ ਕਿਸੇ ਗੈਰ ਸਿੱਖ ਦੇ ਨਾਲ ਧੱਕਾ ਕਰ ਸਕੇ। ਇਹ ਤਾਂ ਸਾਡਾ ਮੁੱਦਾ ਹੀ ਨਹੀਂ ਹੈ। ਤਾਂ ਕਿਉਂ ਅਸੀਂ ਉਹ ਭਾਰਤ ਸਰਕਾਰ ਦਾ ਨੈਰੇਟਿਵ ਜਦੋਂ ਕੋਈ ਗੱਲ ਕਰਦਾ ਖਾਲਿਸਤਾਨ ਦੀ ਤਾਂ ਕਿਉਂ ਅਸੀਂ ਡਰਦੇ ਆ? ਕਿਉਂ ਨਹੀਂ ਅਸੀਂ ਕਹਿ ਸਕਦੇ ਬਾਹਰ ਖੜੇ ਹੋ ਕੇ ਆਪਣੇ ਇਸ ਅਦਾਰੇ ਦੇ ਵਿੱਚ ਨਹੀਂ, ਇਸ ਹਾਲ ਦੇ ਵਿੱਚ ਨਹੀਂ, ਇਦੋਂ ਬਾਹਰ ਜਾ ਕੇ ਜਦੋਂ ਤੁਸੀਂ ਸਟਾਰਬਕਸ ਤੇ ਕਾਫੀ ਲੈਣ ਜਾਂਦੇ ਹੋ, ਜਦੋਂ ਤੁਸੀਂ ਆਪਣੇ ਆਫਿਸਿਸ ਦੇ ਵਿੱਚ ਜਾਂਦੇ ਹੋ, ਜਦੋਂ ਤੁਸੀਂ ਬੱਚਿਆਂ ਨਾਲ ਗੱਲ ਕਰਦੇ ਹੋ, ਦੂਜਿਆਂ ਦੇ ਬੱਚਿਆਂ ਨਾਲ ਨਹੀਂ, ਆਪਣੇ ਬੱਚਿਆਂ ਦੇ ਨਾਲ, ਆਪਣੇ ਪਰਿਵਾਰਾਂ ਦੇ ਵਿੱਚ ਜਦੋਂ ਤੁਸੀਂ ਬੈਠ ਕੇ ਗੱਲ ਕਰਦੇ ਹੋ ਉਦੋਂ ਇਸ ਕਨਸੈਪਟ ਨੂੰ ਓਨ ਕਰੋ। until the day we own this, every single instance of the day, and you can say it with conviction, no matter who sitting in the audience. Doesn't matter to me कि इत्थे 200 हिंदू बैठा है या 500 मुसलमान बैठा है या 2000 सिख बैठा है। जे तुसी गुरु नानक की गल करोगे, जे आपां सिद्धांतक गल करांगे तो सानू इस मुल्क की इस सिद्धांत की गल करन दे विच कोई प्रॉब्लम किते भी नहीं होनी चाहिए। सो ये जिहड़ा चेतनता दे विचों जिहड़ा वर्नैक्यूलर जिहड़ा सिमेंटिक्स का जिहड़ा सिस्टम है वो आपां कढ के लियाइए। मैं एक आम तौर पर, और ये कल्ले नहीं कि इंडियन स्टेट दे नाल ही साडे इशू ने, साडे विच बहुत सारे चीज़ां आ गई जिहड़ियां असी वैसटर्न सोसाइटी के इन्फ्लुएंस दे विच आके अडॉप्ट कर लिया। मैनू किसी ने एक बार पूछा सीगा कि सिक्खी बारे थोड़ा जिहा दसो, गोरे सीगे मोस्टली, मैं उन्होंने कहा, मैं कहा वुड यू विल बी सरप्राइज्ड टू नो दैट इन आवर फेथ, इन माई फेथ, इन सिख फेथ, देयर इज नो सच कॉन्सेप्ट एज डोनेशन। दान देण दा सिक्खी दे विच कोई कॉन्सेप्ट नहीं है। जदों मैं इन्नी गल कही तो वो थोड़ा जिहा अटेंशन उन्होंने ग्रैब हो गई। वो कहते यार तुसीं ये किदां कह सकते हो, भी तुसीं तां काम ही बहुत करते हो, तो खालसा एड है, यूनाइटेड सिक्स है, बहुत सारिया संस्थावां ने। मैं कहा साडे विच दान देण दा कॉन्सैप्ट नहीं है, क्योंकि दान जिहड़ा है वो अकाल पुरख तो असीं मंगना, सानू गुरु साहब का हुक्म है, दान महिंडा तली खा के जे मिले तां मस्तक लाई है। दान देण दा बेसिक कॉन्सैप्ट है कि मैं उच्चा हाँ तो लैण वाला नीवा है। साडे विच कॉन्सैप्ट है वंड छकण दा। दाना पानी गुरु का है तो टहल सेवा सिखां दी है। जदों असीं वंड छकण की गल करते हैं तो वो इंसानियत की जिहड़ी बराबरता, जिथों सानू सिद्धांतक एक सारता मिलती है, वो एक सारता जिहनूं असीं खालिस्तान के रूप दे विच देखते हैं, वो एक सारता की गल करन दी सानू लोड़ है। सो ये जरूरी नहीं कि चेतनता की जो गल होंदी है, उदों जो मैं शुरू की सी अपनी गलबात,
ਉਹ ਗੱਲਬਾਤ ਇਸ ਤਰ੍ਹਾਂ ਸ਼ੁਰੂ ਕੀਤੀ ਸੀ ਕਿ ਚੇਤਨਤਾ ਆਪਾਂ ਗੁਰੂ ਗ੍ਰੰਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੇ ਅਧੀਨ ਰਹਿ ਕੇ ਚੇਤਨਤਾ ਰੱਖਣੀ ਹੈ। ਉਹ ਤਦੇ ਹੀ ਹੋਏਗੀ ਜੇ ਸਾਡੇ ਕੋਲ ਉਹਦੇ ਆਪਣੀ ਸਟੱਡੀ ਹੋਏਗੀ। ਆਪਾਂ ਇਹ ਗੱਲ ਬੜੀ ਕਾਮਨ ਜੀ ਗੱਲ ਹੈ ਕਿ ਜੇ ਮੈਨੂੰ ਪ੍ਰੋਬਲਮ ਹੈ weight lose ਕਰਨ ਦੀ ਤਾਂ ਮੈਂ $15 ਜਾਂ $20 ਦੇ ਕੇ ਕਿਸੇ ਹੋਰ ਨੂੰ ਸੈਰ ਕਰਨ ਵਾਸਤੇ ਨਹੀਂ ਹਾਇਰ ਕਰ ਸਕਦਾ। ਮੈਨੂੰ ਆਪ ਨੂੰ ਹੀ ਸੈਰ ਕਰਨੀ ਪੈਣੀ ਹੈ, ਆਪ ਨੂੰ ਹੀ ਜਿਮ ਜਾਣਾ ਪੈਣਾ। ਸੋ ਸਾਨੂੰ ਆਪ ਹੀ ਗੁਰੂ ਗ੍ਰੰਥ ਸਾਹਿਬ ਪੜ੍ਹਨਾ ਪੈਣਾ, ਤਦੇ ਹੀ ਸਾਨੂੰ ਜਿਹੜਾ ਉਹ ਸਿਧਾਂਤ ਜਿਹੜਾ ਸਾਡੇ ਜੀਵਨ ਦੇ ਵਿੱਚ ਲਾਗੂ ਹੋਏਗਾ। ਇੱਕ ਆਮ ਤੌਰ ਤੇ ਅਸੀਂ ਗੱਲ ਕਰਦੇ ਹਾਂ ਰੈੱਡ ਕਰਾਸ ਦੀ ਜਾਂ ਰੈੱਡ ਕ੍ਰੈਸੈਂਟ ਦੀ। ਦੇਖੋ ਮੁਸਲਮਾਨਾਂ ਦੇ ਵਿੱਚ ਉਹਨਾਂ ਨੇ ਰੈੱਡ ਕਰਾਸ ਨੂੰ ਨਹੀਂ ਐਕਸੈਪਟ ਕੀਤਾ, ਰੈੱਡ ਕ੍ਰੈਸੈਂਟ ਨੂੰ ਐਕਸੈਪਟ ਕੀਤਾ ਆਪਣੇ। ਲੇਕਿਨ ਅਸੀਂ ਸ਼ਾਇਦ ਦੁਨੀਆ ਨੂੰ ਇਹ ਦੱਸਣ ਦੇ ਵਿੱਚ ਨਾਕਾਮਯਾਬ ਰਹੇ ਹਾਂ ਜਾਂ ਹੋਪਫੁਲੀ ਅੱਜ ਤੋਂ ਬਾਅਦ ਨਹੀਂ ਰਹਾਂਗੇ ਕਿ ਜਦੋਂ ਗੁਸਤਾਵ ਮੋਇਨੀਅਰ ਨੇ ਜਾਂ ਜੌਨ ਹੈਨਰੀ ਡੁਰਾਂਟ ਨੇ 1863 ਦੇ ਵਿੱਚ ਰੈੱਡ ਕਰਾਸ ਦੀ ਨੀਂਹ ਰੱਖੀ ਤਾਂ ਉਸ ਤੋਂ ਤਕਰੀਬਨ 145 ਸਾਲ ਪਹਿਲਾਂ ਭਾਈ ਕਨ੍ਹਈਆ ਜੀ ਗੁਰੂ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਵਿਰਾਜੇ ਸੀ। ਜਿਹੜਾ ਭਾਈ ਕਨ੍ਹਈਆ ਜੀ ਦਾ ਸਾਡੇ ਕੋਲ ਕਨਸੈਪਟ 145 ਸਾਲ ਉਹਨਾਂ ਦੇ ਜੀਵਨ ਯਾਤਰਾ ਸੰਪੂਰਨ ਕਰਨ ਤੋਂ ਬਾਅਦ ਰੈੱਡ ਕਰਾਸ ਸ਼ੁਰੂ ਹੋਇਆ। ਲੇਕਿਨ ਰੈੱਡ ਕਰਾਸ ਨੂੰ ਬੱਚਾ ਬੱਚਾ ਜਾਣਦਾ, ਭਾਈ ਕਨ੍ਹਈਆ ਨੂੰ ਸਿੱਖ ਅਦਾਰੇ ਤੋਂ ਬਾਹਰ ਕੋਈ ਜਾਣਦਾ ਨਹੀਂ। ਸੋ ਜਿੰਨੇ ਆਪ ਜੀ ਆਏ ਹੋ, ਆਪ ਜੀ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ। ਲੇਕਿਨ ਇਟ ਇਜ਼ ਆਵਰ ਫੰਡਾਮੈਂਟਲ ਡਿਊਟੀ ਟੂ ਟਾਕ ਅਬਾਊਟ ਦਿਸ, ਤਾਂ ਕਿ ਅਗਲੀ ਵਾਰੀ ਜਿਹੜਾ ਵੀ ਕੋਈ ਗੁਰਦੁਆਰਾ ਸਾਹਿਬ, ਜਿਹੜੀ ਵੀ ਕੋਈ ਸੰਸਥਾ ਕੋਈ ਪ੍ਰੋਗਰਾਮ ਆਰਗੇਨਾਈਜ਼ ਕਰ ਰਹੀ ਹੈ, ਉਹ ਪ੍ਰੋਗਰਾਮ ਉਹਨਾਂ ਨੂੰ ਐਡਵਰਟਾਈਜ਼ ਕਰਨ ਦੀ ਲੋੜ ਨਾ ਪਵੇ। ਤੁਹਾਡੀ ਆਪਣੀ ਹੀ ਵਰਡ ਆਫ ਮਾਊਥ ਦੀ ਗੱਲਬਾਤ ਇੰਨੀ ਚਲੀ ਜਾਵੇ, ਤੁਹਾਡੇ 'ਚ ਚੇਤਨਤਾ ਇੰਨੀ ਹੋਵੇ, ਮੇਰੇ 'ਚ ਚੇਤਨਤਾ ਇੰਨੀ ਹੋਵੇ ਕਿ ਮੈਂ ਉਹਦੇ ਬਾਰੇ ਗੱਲ ਕਰ ਸਕਾਂ, ਮੈਂ ਉਹਦੇ ਬਾਰੇ ਦੱਸ ਸਕਾਂ ਲੋਕਾਂ ਨੂੰ ਵੀ ਸਾਡੇ ਇਸ਼ੂਜ਼ ਕੀ ਨੇ। ਸਾਡੇ ਕੋਲ ਇਹਦਾ ਬਹੁਤ, ਇਸ ਸਲਾਈਡ ਤੋਂ ਮੈਂ ਹੁਣ ਅੱਗੇ ਜਾਣ ਤੋਂ ਪਹਿਲਾਂ ਸਾਡੇ ਕੋਲ ਇੱਕ ਬਹੁਤ ਵਧੀਆ ਇਹਦਾ ਐਗਜ਼ਾਮਪਲ ਹੈ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਲੱਗਿਆ, ਉਸ ਵੇਲੇ ਦੀ ਸਰਕਾਰ ਨੇ ਕਿਹਾ ਕਿ ਸੱਪ ਦੇ ਬੱਚੇ ਨੇ, ਤੇ ਗੁਰੂ ਸਾਹਿਬ ਦੀ ਚੇਤਨਤਾ ਦੇ ਅਸ਼ਕੇ ਜਦੋਂ ਉਹਨਾਂ ਨੇ ਉਸ ਵਰਡ ਦਾ ਮੀਨਿੰਗ ਹੀ ਬਦਲ ਦਿੱਤਾ। ਉਹਨਾਂ ਨੇ ਕਿਹਾ ਕਿ ਹਾਂ ਇਹ ਸੱਪ ਦੇ ਹੀ ਬੱਚੇ ਨੇ, ਇਹ ਮੇਰਾ ਕੁੰਡਲੀਆ ਸੱਪ ਖਾਲਸਾ ਹੀ ਹੈ। ਉਹਨਾਂ ਨੇ ਉਸ ਨੈਗੇਟਿਵ ਦਿੱਤੇ ਹੋਏ ਵਰਡ ਨੂੰ ਪੋਜ਼ਿਟਿਵ ਚ ਕਨਵਰਟ ਕਰ ਦਿੱਤਾ ਕਿ ਜੇ ਤੁਸੀਂ ਜ਼ੁਲਮ ਕਰੋਗੇ ਤਾਂ ਫਿਰ ਇਹ ਕੁੰਡਲੀਆ ਸੱਪ ਹੀ ਹੈ। ਤੇ ਅਸੀਂ ਅੱਜ ਵੀ ਉਸ ਗੱਲ ਤੇ ਮਾਣ ਮਹਿਸੂਸ ਕਰਕੇ ਆਪਣੇ ਬੱਚਿਆਂ ਨੂੰ ਭੁਚੰਗੀ ਕਹਿ ਕੇ ਸੱਦਦੇ ਆ, ਬਈ ਆਹ ਮੇਰਾ ਸੱਪ ਦਾ ਬੱਚਾ ਹੈ ਜੀ, ਤੇ ਆਹ ਤੁਹਾਡੇ, ਤੁਸੀਂ ਸੱਪ ਹੋ, ਇਹ ਤੁਹਾਡਾ ਸੱਪ ਦਾ ਬੱਚਾ ਹੈ। ਬੇਸਿਕਲੀ ਅਸੀਂ ਇਹੀ ਕਹਿ ਰਹੇ ਹੁੰਦੇ ਆ। ਲੇਕਿਨ ਗੁਰੂ ਸਾਹਿਬ ਨੇ ਉਹ ਜਿਹੜੀ ਪ੍ਰਾਈਡ ਸਾਡੇ ਵਿੱਚ ਦਿੱਤੀ ਹੈ, ਜਿਹੜੀ ਸਾਨੂੰ ਸ਼ਬਦਾਵਲੀ ਦਿੱਤੀ ਹੈ, ਦੁਸ਼ਮਣ ਦੀ ਜਿੰਨੀ ਮਰਜ਼ੀ ਇਕੱਤਰਤਾ ਹੋਵੇ ਅਸੀਂ ਉਹਨੂੰ ਟਿੱਡੀ ਦਲ ਸੱਦਦੇ ਆ, ਤੇ ਖਾਲਸਾ ਜੇ ਇਕੱਲਾ ਵੀ ਖੜਾ ਹੋਵੇ ਤਾਂ ਕਹਿਣਾ 1.25 ਲੱਖ। ਸੋ ਇਹ ਜਿਹੜੀ ਸ਼ਬਦਾਵਲੀ ਸਾਨੂੰ ਜਿਹੜੀ ਦਿੱਤੀ ਹੈ, ਜਿਹੜੀ ਸਾਨੂੰ ਚੜ੍ਹਦੀ ਕਲਾ ਦਾ ਲਫ਼ਜ਼ ਦਿੱਤਾ ਹੈ, ਇਹ ਜਿਹੜੀ ਲੈਂਗੁਏਜ ਸਾਨੂੰ ਦਿੱਤੀ ਹੈ, ਉਹਨੂੰ ਅਸੀਂ ਮਾਡਰਨ ਕਨਸੈਪਟ ਦੇ ਵਿੱਚ, ਕੰਟੈਂਪਰਰੀ ਕੰਟੈਕਸਟ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ, ਵੀ ਸ਼ੁੱਡ ਮੇਕ ਸ਼ੋਰ ਕਿ when we are going to a grocery store, ਮੈਂ ਲੇਬਲ ਪੜ੍ਹਦਾ ਹੁੰਨਾ ਆਪ ਖੁਦ। ਹੁਣ ਕਈ ਲੋਕ ਹੱਸਦੇ ਆ, ਕਹਿਣਗੇ ਯਾਰ ਤੇਰੇ ਕਰਨ ਨਾਲ ਕੀ ਫਰਕ ਪੈਂਦਾ। ਇਟਸ ਨਾਟ ਦੈਟ ਕਿ ਮੇਰੇ ਕਰਨ ਨਾਲ ਕੀ ਫਰਕ ਪੈਂਦਾ, ਮੈਨੂੰ ਲੱਗਦਾ ਮੈਨੂੰ ਫਰਕ ਪੈਂਦਾ। ਮੇਡ ਇਨ ਇੰਡੀਆ ਲਿਖਿਆ, ਆਈ ਵਿਲ ਨਾਟ ਬਾਈ ਇਟ। ਇੱਥੇ ਇੱਕ ਸ਼ੂ ਬ੍ਰਾਂਡ ਆਉਂਦਾ ਕੋਲਹਾਨ ਦਾ, COLE ਹਾਨ, ਕੋਲਹਾਨ ਦਾ, ਮੈਂ ਉਹ ਸ਼ੂ ਪਾਉਣੇ ਬੰਦ ਕਰ ਦਿੱਤੇ ਬਿਕੋਜ਼ ਉਹ ਮੋਸਟਲੀ ਉਹਨਾਂ ਦੀ ਪ੍ਰੋਡਕਟ ਇੰਡੀਆ ਤੋਂ ਆਉਂਦੀ ਸੀ। ਔਰ ਮੈਂ ਉਹਨਾਂ ਨੂੰ ਕਹਿ ਕੇ ਆਇਆ, ਮੈਂ ਕਿਹਾ the day you stop getting it from this country, I will start buying it. They don't care, I'm just one guy, ਮੈਂ ਕਿੰਨੇ ਸ਼ੂ ਖਰੀਦ ਲੈਣੇ ਆ। ਲੇਕਿਨ ਗੱਲ ਹੈਗੀ ਹੈ ਤੁਹਾਡੇ ਅੰਦਰ ਕਿੰਨੀ ਇਸ ਕਾਜ਼ ਪ੍ਰਤੀ ਕਮਿਟਮੈਂਟ ਹੈ, that's what matters. ਤੁਸੀਂ ਜਦੋਂ ਮਸਾਲੇ ਖਰੀਦਦੇ ਹੋ, ਤੁਸੀਂ ਕਿਹੜੇ ਮੁਲਕ ਦੇ ਮਸਾਲੇ ਲੈਂਦੇ ਹੋ, ਕਿੱਥੋਂ ਤੁਹਾਡੀ ਸ਼ਾਪਿੰਗ ਹੁੰਦੀ ਹੈ, what is it that you do in your daily life, that is what's going to make a difference. ਮੇਰੇ ਦਫ਼ਤਰ ਦੇ ਵਿੱਚ ਮੇਰਾ ਕਲੀਗ ਜੂ ਮੈਨੂੰ ਇੱਕ ਵਾਰੀ ਪੁੱਛਣ ਲੱਗਾ, ਇਹ 3 ਸਾਲ ਪਹਿਲਾਂ ਦੀ ਗੱਲ ਹੈ, ਕਹਿੰਦਾ ਮੈਂ ਗੱਡੀ ਲੈਣੀ ਹੈ, ਵੇ ਕੋਈ ਗੱਡੀ ਦੱਸ। ਮੈਂ ਕਿਹਾ ਯਾਰ ਮੈਂ ਤਾਂ ਜੋ ਫੈਮਿਲੀਅਰ ਆ ਮੈਂ ਤੁਹਾਨੂੰ ਦੱਸ ਸਕਦਾ ਵੀ ਚੰਗੀ ਗੱਡੀ ਲੈਣੀ ਹੈ, ਤੂੰ BMW ਲੈ ਲਾ, ਮਰਸੀਡੀਜ਼ ਲੈ ਲਾ। ਉਹ ਕਹਿੰਦਾ ਨਹੀਂ, ਕੋਈ ਹੋਰ ਦੱਸ। ਉਸ ਬੰਦੇ ਨੇ, ਇਜ਼ਰਾਈਲ ਦੀ ਸਟੇਟ ਨੇ ਸਾਰੇ ਲੱਭ ਕੇ ਹੋਲੋਕਾਸਟ ਦੇ ਬੰਦੇ ਤਕਰੀਬਨ ਜਾਂ ਮਾਰ ਦਿੱਤੇ ਜਾਂ ਉਹਨਾਂ ਨੂੰ ਸਜ਼ਾਵਾਂ ਦਵਾਈਆਂ। ਅੱਜ ਵੀ ਉਹ ਕੈਨੇਡਾ ਦੇ ਵਿੱਚ ਰਹਿੰਦਾ ਹੋਇਆ ਜਿਊ ਜਿਹੜਾ ਹੈਗਾ, ਉਹ ਜਰਮਨ ਪ੍ਰੋਡਕਟ ਖਰੀਦਣ ਨੂੰ ਤਿਆਰ ਨਹੀਂ ਹੈ।
ਕੈਨ ਯੂ ਬਿਲੀਵ ਇਟ? ਇਸ ਲੈਵਲ ਦੀ ਕਮਿਟਮੈਂਟ ਸਾਨੂੰ ਚਾਹੀਦੀ ਹੈ, ਇਸ ਲੈਵਲ ਦੀ ਚੇਤਨਤਾ ਸਾਨੂੰ ਚਾਹੀਦੀ ਹੈ। ਔਰ ਉਹਦੇ ਕੁੜਮ ਦੇ ਘਰ ਮੈਨੂੰ ਉਹਨਾਂ ਨੇ ਸੱਦਿਆ, ਮੇਰੀ ਜਿਹੜੀ ਮੈਂ ਪ੍ਰੈਜੈਂਟੇਸ਼ਨਸ ਕਰਦਾ ਉਹਦੇ ਕਰਕੇ, ਉਹ ਕਹਿੰਦਾ ਵੀ ਆ ਕੇ ਦੱਸੋ। ਸੋ ਲੈਟ ਮੀ ਗਿਵ ਯੂ ਐਨ ਐਗਜ਼ਾਮਪਲ। ਮੈਂ ਆਪਣੇ ਪਰਿਵਾਰ ਦੇ ਵਿੱਚ ਕੋਸ਼ਿਸ਼ ਕਰਕੇ ਚੇਂਜ ਲਿਆਂਦੀ ਹੈ। ਉਹ ਚੇਂਜ ਇਹ ਹੈ ਕਿ ਜਦੋਂ ਇਕੱਠੇ ਹੁੰਦੇ ਆ, ਤੁਸੀਂ ਮਾਮੇ ਚਾਚੇ ਭੂਆ ਫੁੱਫੜ ਜਦੋਂ ਇਕੱਠੇ ਹੁੰਦੇ ਆ, 12 15 20 ਜਣੇ ਪਰਿਵਾਰ ਦੇ ਇਕੱਠੇ ਹੁੰਦੇ ਆ ਜਾਂ ਫਰੈਂਡਸ ਇਕੱਠੇ ਹੁੰਦੇ ਆ, ਉਹ ਕੀ ਕਰਦੇ ਆ, ਉਹ ਕੋਈ ਬਾਹਰੋਂ ਸਬਜੈਕਟ ਮੈਟਰ ਐਕਸਪਰਟ ਸੱਦਦੇ ਆ। ਇੱਕ ਵਾਰੀ ਉਹਨਾਂ ਨੇ ਮੈਨੂੰ ਸੱਦਿਆ, ਉਹਨਾਂ ਨੇ ਕਿਹਾ ਜੀ ਆਓ ਆ ਕੇ ਸਾਡੇ ਘਰ ਡਿਨਰ ਕਰੋ ਤੇ ਤੁਸੀਂ ਸਾਨੂੰ ਸਾਡੇ ਇਸ਼ੂਜ਼ ਬਾਰੇ ਦੱਸੋ। ਸੋ ਪਰਿਵਾਰਾਂ ਦੇ ਵਿੱਚ ਉਹ ਬੈਠ ਕੇ ਗੱਪਾਂ ਮਾਰਦੇ ਆ, ਲੇਕਿਨ ਗੱਪਾਂ ਮਾਰਨ ਦੇ ਨਾਲ ਨਾਲ ਉਹ ਕੋਈ ਇੱਕ ਟੌਪਿਕ ਦੇ ਉੱਤੇ ਗੱਲਬਾਤ ਵੀ ਕਰਦੇ ਆ, ਅਵੇਅਰਨੈਸ ਵੀ ਆਪਣੀ ਫੈਮਿਲੀਜ਼ ਦੇ ਵਿੱਚ ਕ੍ਰੀਏਟ ਕਰਦੇ ਆ ਔਰ ਉਹਦੇ ਵਿੱਚੋਂ ਸਿਮਿਲੈਰਿਟੀਜ਼ ਲੱਭਣ ਦੀ ਕੋਸ਼ਿਸ਼ ਕਰਦੇ ਆ। ਨੈਕਸਟ ਸਲਾਈਡ ਪਲੀਜ਼। ਸੋ ਹੁਣ ਜਿਹੜੀ ਗੱਲ ਹੈਗੀ ਆ ਉਹ ਕੰਟਰੋਲਿੰਗ ਦਾ ਨੈਰੇਟਿਵ ਦੀ ਮੈਂ ਗੱਲ ਕਰ ਚੁੱਕਾ, ਤੇ ਇਹ ਐਕਚੁਅਲੀ ਸ਼ਾਇਦ ਤੁਸੀਂ ਅੱਛਾ ਇਹ ਕਲੀਅਰ ਨਹੀਂ ਨਜ਼ਰ ਆ ਰਹੀ, ਕੋਈ ਨਹੀਂ, ਨੈਕਸਟ ਸਲਾਈਡ ਕਰ ਦਿਓ ਜੀ। ਸੋ ਬੇਸਿਕਲੀ ਜਿਹੜੀ ਪਿਛਲੀ ਸਲਾਈਡ ਦੀ ਮੈਂ ਗੱਲ ਕਰਨੀ ਸੀ, ਉਹ ਇਹ ਕਰਨੀ ਸੀ ਕਿ ਜਦੋਂ ਸਾਡੇ ਵਿੱਚ ਆਪਸ ਦੇ ਵਿੱਚ ਵਰਤਣ ਦਾ ਜਿਹੜਾ ਤਰੀਕਾ ਹੈ ਨਾ ਜੀ, ਉਹ ਵੀ ਇੱਕ ਸਾਨੂੰ ਵਿਚਾਰਨ ਦੀ ਲੋੜ ਹੈ। ਮੈਂ ਇੱਥੇ ਭਾਈ ਸਾਹਿਬ ਨਾਲ ਗੱਲ ਕਰ ਰਿਹਾ ਸੀਗਾ ਹੁਣੇ ਥੋੜੀ ਦੇਰ ਪਹਿਲਾਂ। ਸਾਡੇ ਕੋਲ ਆਮ ਤੌਰ ਤੇ ਬ੍ਰਾਂਡਿੰਗ ਹੋ ਜਾਂਦੀ ਹੈ ਕਿ ਜੀ ਫਲਾਣੀ ਸੰਸਥਾ ਦਾ ਬੰਦਾ ਹੈ ਜਾਂ ਇਹ ਫਲਾਣਾ ਹੈ ਨਾ। ਮੇਰਾ ਇੱਕੋ ਹੀ ਮੁੱਦਾ ਹੈ ਕਿ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹੋ, ਮੈਂ ਤੁਹਾਡੀ ਸੰਸਥਾ ਦਾ ਹਾਂ, ਮੈਨੂੰ ਨਹੀਂ ਫਰਕ ਪੈਂਦਾ ਤੁਸੀਂ ਅੰਮ੍ਰਿਤ ਛਕਿਆ ਨਹੀਂ ਛਕਿਆ, ਤੁਸੀਂ ਕੇਸ ਕਤਲ ਕੀਤੇ ਆ ਰੱਖੇ ਆ, ਨਹੀਂ, ਉਹ ਤੁਹਾਡੀ ਆਪਣੀ ਧਾਰਮਿਕ ਜਿਹੜੀ ਤੁਹਾਡੀ ਜਰਨੀ ਹੈ, ਜੋ ਤੁਹਾਡੇ ਵਿੱਚ ਐਡਵਾਂਸਮੈਂਟ ਹੈ ਰਿਲੀਜੀਅਸਲੀ, ਉਹ ਤੁਹਾਡਾ ਤੇ ਤੁਹਾਡੇ ਗੁਰੂ ਦਾ ਮੁੱਦਾ ਹੈ। ਮੈਂ ਤੁਹਾਡੀ ਨਾ ਗਵਾਹੀ ਭਰਨੀ ਹੈ ਤਾਂ ਨਾ ਹੀ ਮੇਰੀ ਚੱਲਣੀ ਹੈ। ਸੋ ਉਹ ਦੈਟ ਇਜ਼ योर स्पिरिचुअल ਜਰਨੀ ਇਜ਼ योर ਟੌਪਿਕ। ਮੇਰਾ ਇਸ਼ੂ ਇਹ ਹੈ ਕਿ ਅਸੀਂ ਕਾਮਨੈਲਿਟੀ ਐਜ਼ ਅ ਕਮਿਊਨਿਟੀ ਦੇ ਵਿੱਚ ਅਸੀਂ ਕਿੱਦਾਂ ਵਰਤਣਾ। ਸੋ ਜਦੋਂ ਸਾਨੂੰ ਗੁਰੂ ਸਾਹਿਬ ਸਿਧਾਂਤ ਦਿੰਦੇ ਆ, ਸਾਂਝ ਕਰੀਜੈ ਗੁਨਾਹ ਕੇਰੀ ਛੋੜ ਅਵਗੁਣ ਚੱਲੀਐ, ਮੈਂ ਇੱਥੇ ਖੜਾ, ਠੀਕ ਹੈ ਨਾ। ਜਦੋਂ ਕਬੀਰ ਸਾਹਿਬ ਕਹਿੰਦੇ ਅਜੋ ਸੋ ਨਾਓ ਸਮੁੰਦਰ ਮੈਂ ਕਿਆ ਜਾਣਾ ਕਿਆ ਹੋਏ, ਹਜੇ ਤਾਂ ਕੋਈ ਪਤਾ ਨਹੀਂ, ਮੈਂ ਟਪਲਾ ਖਾ ਕੇ ਗਿਰ ਸਕਦਾ। ਤੁਸੀਂ ਕਹਿਣਾ ਯਾਰ ਇਹ ਤਾਂ ਉੱਥੇ ਬੜਾ ਤਾਂ ਬੋਲਦਾ ਸੀ ਵਰਲਡ ਸਿੱਖ ਪਾਰਲੀਮੈਂਟ ਦੀ ਕਨਵੈਨਸ਼ਨ ਦੇ ਉੱਤੇ, ਆ ਪੌਣੇ ਘੰਟੇ ਬਾਅਦ ਬਾਹਰ ਦੇਖੋ ਸਟਾਰਬਕਸ ਦੇ ਵਿੱਚੋਂ ਪੈਸੇ ਦੇ ਕੇ ਬਗੈਰ ਹੀ ਕਾਫੀ ਉਦਾਂ ਹੀ ਲੈ ਕੇ ਦੌੜ ਗਿਆ ਬਾਹਰ ਨੂੰ। ਮੇਰੇ ਨਾਲ ਤੁਹਾਡਾ ਉਨੀ ਦੇਰ ਹੀ ਵਾਸਤਾ ਜਿੰਨੀ ਦੇਰ ਮੇਰੀ ਗੱਲ ਸਿਧਾਂਤਕ ਹੈ। ਜਦੋਂ ਮੇਰੀ ਗੱਲ ਗੈਰ ਸਿਧਾਂਤਕ ਹੈ ਉਦੋਂ ਮੇਰੇ ਨਾਲ ਕੋਈ ਵਾਸਤਾ ਨਹੀਂ, ਜਦੋਂ ਮੇਰੀ ਗੱਲ ਫਿਰ ਦੁਬਾਰਾ ਸਿਧਾਂਤਕ ਹੈ ਉਦੋਂ ਮੇਰੇ ਨਾਲ ਫਿਰ ਵਾਸਤਾ ਹੈ, ਕਿਉਂਕਿ ਸਾਂਝ ਕਰੀਜੈ ਗੁਨਾਹ ਕੇਰੀ ਛੋੜ ਅਵਗੁਣ ਚੱਲੀਐ। ਜਦੋਂ ਸਾਡੀ ਇਕੁਏਸ਼ਨ ਹੈ ਆਪਸ ਦੇ ਵਿੱਚ ਜਦੋਂ ਗੱਲਬਾਤ ਕਰਨ ਦੀ ਹੈ, ਉਹ ਜਦੋਂ ਗੁਰੂ ਸਾਹਿਬ ਕਹਿੰਦੇ ਆ ਹੰਸ ਹੀਰਾ ਮੋਤੀ ਚੁਗਣਾ ਬੱਗ ਡੱਡਾ ਭਾਲਣ ਜਾਵੇ, ਦੋ ਕਨਸੈਪਟ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਹੰਸ ਬਿਰਤੀ ਤੇ ਬਗਲਾ ਬਿਰਤੀ। ਤੁਸੀਂ ਜੇ ਬਗਲਾ ਬਿਰਤੀ ਲੈ ਕੇ ਆਪਾਂ ਜੇ ਚੱਲਾਂਗੇ, ਜੇ ਮੇਰੇ ਵਰਗਾ ਬੰਦਾ ਬਗਲਾ ਬਿਰਤੀ ਲੈ ਕੇ ਚੱਲੇਗਾ ਤਾਂ ਉਹ ਬਗਲਾ ਬਿਰਤੀ ਕੀ ਹੋਏਗੀ, ਤੁਸੀਂ ਚੰਗੀ ਚੀਜ਼ ਚੋਂ ਵੀ ਮਾੜੀ ਲੱਭੋਗੇ। ਜੇ ਤੁਹਾਡੇ 'ਚ ਹੰਸ ਬਿਰਤੀ ਆ, ਤੁਸੀਂ ਮਾੜੀ ਸਿਚੁਏਸ਼ਨ ਚੋਂ ਵੀ ਚੰਗੀ ਲੱਭਣ ਦੀ ਕੋਸ਼ਿਸ਼ ਕਰੋਗੇ। ਸੋ ਸਾਡੀ ਜਿਹੜੀ ਆਪਸ ਦੇ ਵਿੱਚ ਇੰਟਰੈਕਟੀਵਿਟੀ ਹੈ, ਇਹ ਵੀ ਮੈਂ ਇੱਕ ਟੌਪਿਕ ਟੱਚ ਕਰਨਾ ਚਾਹੁੰਦਾ ਸੀਗਾ ਕਿ ਚੇਤਨਤਾ ਦੇ ਵਿੱਚੋਂ ਜੇ ਅਸੀਂ ਅਵੇਅਰ ਰਹਿਣਾ ਤਾਂ ਸਾਨੂੰ ਟਾਈਮ ਬਾਉਂਡ ਵੀ ਹੋਣਾ ਪੈਣਾ, ਸਾਨੂੰ ਇੱਕ ਦੂਜੇ ਦੇ ਵਕਤ ਦੀ ਕਦਰ ਵੀ ਕਰਨੀ ਪੈਣੀ ਹੈ, ਸਾਨੂੰ ਆਪਣੇ ਹਿਸਾਬ ਨਾਲ ਇਹ ਵੀ ਦੇਖਣਾ ਪੈਣਾ ਕਿ ਕੀ ਅਸੀਂ ਇੱਕ ਦੂਜੇ ਨਾਲ ਪ੍ਰੋਪਰ ਦੱਸੇ ਹੋਏ ਤਰੀਕੇ ਦੇ ਨਾਲ ਵਰਤ ਰਹੇ ਹਾਂ ਕਿ ਨਹੀਂ ਵਰਤ ਰਹੇ। ਸੋ ਮੇਰਾ ਕਾਊਂਟਰ ਜੇ ਠੀਕ ਚੱਲ ਰਿਹਾ ਤਾਂ ਮੇਰੇ 25 ਮਿੰਟ ਹੋ ਚੁੱਕੇ ਨੇ, 35 ਮਿੰਟ ਦਿੱਤੇ ਸੀ, ਮੈਂ ਥੋੜੇ ਜਿਹੇ ਟੌਪਿਕ ਹੋਰ ਕਵਰ ਕਰਨੇ ਆ। ਆਹ ਜਿਹੜੀ ਸਲਾਈਡ ਤੁਸੀਂ ਦੇਖ ਰਹੇ ਹੋ, ਜਿਹੜੇ ਭਾਈ ਸਾਹਿਬ ਦੀ ਮੈਂ ਤੁਹਾਨੂੰ ਗੱਲ ਦੱਸੀ ਸੀ, ਜਿਨ੍ਹਾਂ ਦੇ ਮੈਂ ਗਿਆ ਸੀਗਾ ਘਰ ਪ੍ਰੈਜੈਂਟੇਸ਼ਨ ਦੇਣ ਵਾਸਤੇ, ਜਿਹੜੀ ਮੈਂ ਜਿਊ ਫੈਮਿਲੀ ਦੀ ਗੱਲ ਕਰ ਰਿਹਾ, ਇਹ ਉਹਨਾਂ ਦੀ ਸਕੀ ਭੈਣ ਨੇ ਮੈਕਸੀਕੋ ਸਿਟੀ ਦੇ ਵਿੱਚ ਇੱਕ ਮਿਊਜ਼ੀਅਮ ਬਣਾਇਆ ਹੋਇਆ, ਮਿਊਜ਼ੀਓ ਦੇ ਵੋਲੈਂਸੀਆ ਏ ਟੋਲਰੈਂਸੀਆ, ਬੇਸਿਕਲੀ ਮੈਮਰੀ ਆਫ ਆਪਣਾ ਮਿਊਜ਼ੀਅਮ ਆਫ ਮੈਮਰੀਜ਼ ਐਂਡ ਟੋਲਰੈਂਸ, ਬੇਸਿਕਲੀ ਦੀ ਇੰਗਲਿਸ਼ ਟ੍ਰਾਂਸਲੇਸ਼ਨ ਬਣਦੀ ਆ। ਸੋ ਉਹਨਾਂ ਨੇ, ਔਰ ਇਹ ਵੀ ਸਾਨੂੰ ਕੋਈ ਨਮੋਸ਼ੀ ਦੀ ਲੋੜ ਨਹੀਂ ਹੈ ਕਿ ਯਾਰ ਸਿੱਖਾਂ ਦੇ ਵਿੱਚ ਇੱਦਾਂ ਹੁੰਦਾ ਉੱਦਾਂ ਹੁੰਦਾ, ਉਹਨਾਂ 'ਚ ਵੀ ਹੁੰਦਾ। ਇਜ਼ਰਾਈਲ ਮੁਸ਼ਕਲਾਂ ਉਹਨਾਂ ਨੂੰ ਵੀ ਆਉਂਦੀਆਂ ਨੇ। ਮੈਂ ਉਹਨੂੰ ਪੁੱਛਿਆ ਲੇਡੀ ਨੂੰ, ਉਹਨੇ ਆਪਣੇ ਪਾਰਟਨਰ ਨਾਲ ਮੇਰੀ ਗੱਲ ਕਰਾਈ, 2-3 ਲੇਡੀ ਸੀਗੀਆਂ, ਉਹਨਾਂ ਨੇ ਬਹੁਤ ਸੋਹਣਾ ਮੈਨੂੰ ਦਿਖਾਇਆ, ਇਹ ਕੋਵਿਡ ਤੋਂ ਪਹਿਲਾਂ ਦੀ ਗੱਲ ਹੈ। ਤਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਮੈਂ ਮੈਕਸੀਕੋ ਸਿਟੀ ਦੇ ਵਿੱਚ ਐਗਜ਼ੀਬਿਸ਼ਨ ਲਗਾਉਣਾ ਚਾਹੁੰਦਾ ਖਾਲਿਸਤਾਨ ਦੇ ਮੁੱਦੇ ਬਾਰੇ, ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਦੁਨੀਆ ਦੇ ਵਿੱਚ 8 ਬਿਲੀਅਨ ਦੀ ਆਬਾਦੀ ਹੈ, 1.4 ਬਿਲੀਅਨ ਹਿੰਦੁਸਤਾਨ ਦੀ ਆਬਾਦੀ ਹੈ। ਆਪਾਂ ਇਹ ਮੰਨ ਲਈਏ ਕਿ 1.4 ਬਿਲੀਅਨ ਬਾਹਰ ਹਜੇ ਹੋਰ ਤੁਰਿਆ ਫਿਰਦਾ, ਜਿਨ੍ਹਾਂ ਨੂੰ ਸ਼ਾਇਦ ਸਿੱਖਾਂ ਬਾਰੇ ਪਤਾ ਹੈ।
ਮੋਟਾ ਮੋਟਾ ਹਿਸਾਬ ਲਗਾ ਲਈਏ, ਠੀਕ ਹੈ ਜੀ। ਸੋ ਹਜੇ ਵੀ 4.5 ਬਿਲੀਅਨ ਦਿਮਾਗ ਐਸਾ ਹੈਗਾ ਬਾਹਰ ਜਿਨ੍ਹਾਂ ਨੂੰ ਸਿੱਖਾਂ ਦੇ ਇਸ਼ੂਜ਼ ਦੇ ਬਾਰੇ ਜਾਂ ਸਿੱਖਾਂ ਬਾਰੇ ਕੁਝ ਨਹੀਂ ਪਤਾ। ਤੇ ਜੇ ਨਹੀਂ ਪਤਾ ਤਾਂ ਵਾਈ ਕੈਨੋਟ ਵੀ ਇੰਪੈਕਟ देयर ਬ੍ਰੇਨ ਵਿਦ ਦ ਨੈਰੇਟਿਵ ਵੀ ਵਾਂਟ ਟੂ ਪ੍ਰੋਵਾਈਡ them। ਅਸੀਂ ਉਹਨਾਂ ਨੂੰ ਜੋ ਦੱਸਣਾ ਚਾਹੁੰਦੇ ਆ ਉਹਦੇ ਬਾਰੇ ਅਸੀਂ ਉਹਨਾਂ ਨੂੰ ਇਹ ਇਨਫੋਰਮੇਸ਼ਨ ਆਪ ਪਹੁੰਚਦੀ ਕਰੀਏ। ਸੋ ਇਸ ਤਹਿਤ ਜਦੋਂ ਮੈਂ ਉਹਨਾਂ ਨੂੰ ਮਿਲਣ ਗਿਆ ਤਾਂ ਮੈਂ ਉਹਨਾਂ ਨਾਲ ਗੱਲ ਕੀਤੀ। ਮੈਂ ਕਿਹਾ ਵੀ ਤੁਸੀਂ ਇਹ ਮਿਊਜ਼ੀਅਮ ਬਣਾਇਆ ਵੀ ਸ਼ਾਬਾਸ਼ ਤੁਹਾਡੇ, ਤੁਹਾਨੂੰ ਫਾਇਦਾ ਹੈ, ਤੁਹਾਡੇ ਕੋਲ ਇਜ਼ਰਾਈਲ ਦੀ ਸਟੇਟ ਹੈ ਤੇ ਤੁਹਾਨੂੰ ਇਹ ਪੈਸੇ ਮਿਲ ਜਾਂਦੇ ਨੇ, ਤੁਸੀਂ ਬਣਾ ਲੈਂਦੇ ਹੋ। ਤਾਂ ਉਹ ਮੂਹਰੇ ਹੱਸਣ ਲੱਗ ਪਈ। ਮੈਨੂੰ ਕਹਿੰਦੀ ਰੀਅਲੀ ਯੂ ਥਿੰਕ ਸੋ? ਮੈਂ ਕਿਹਾ ਯਾ well that's what I think। ਕਹਿੰਦੀ well you couldn't be more wrong। ਕਹਿੰਦੀ when we went to the state of Israel, ਇਹ ਉਹਦੇ ਆਪਣੇ ਲਫ਼ਜ਼ ਨੇ, ਮੇਰੇ ਕੋਲ ਉਹਦਾ ਸੈੱਲ ਫੋਨ ਨੰਬਰ ਹੈ, ਮੈਂ ਉਹਨੂੰ ਮਿਲਿਆ, ਮੈਂ ਉਹਨੂੰ ਦੁਬਾਰਾ ਵੀ ਜਾ ਕੇ ਮਿਲਣਾ ਹੈ। ਉਹ ਕਹਿੰਦੀ ਵੀ ਜਦੋਂ ਅਸੀਂ ਸਟੇਟ ਆਫ ਇਜ਼ਰਾਈਲ ਦੇ ਵਿੱਚ ਜਾ ਕੇ ਪੈਸੇ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਨਾ ਮੈਕਸੀਕੋ ਸਿਟੀ ਵਿੱਚ ਮਿਊਜ਼ੀਅਮ ਬਣਾਉਣ ਵਾਸਤੇ, ਤਾਂ ਲੋਕ ਕਹਿੰਦੇ ਤੁਹਾਨੂੰ ਕੰਮ ਨਹੀਂ ਕੋਈ, ਤੁਸੀਂ ਹਰ ਜਗ੍ਹਾ ਮਿਊਜ਼ੀਅਮ ਹੀ ਬਣਾਈ ਜਾਂਦੇ ਹੋ। ਕਹਿੰਦੀ ਬਿਲਕੁਲ ਕੋਈ ਹੈਲਪ ਸਾਨੂੰ ਇਜ਼ਰਾਈਲ ਦੀ ਸਟੇਟ ਚੋਂ ਨਹੀਂ ਮਿਲੀ, ਅਸੀਂ ਮੈਕਸੀਕੋ ਦੇ ਵਿੱਚੋਂ ਹੀ ਪੈਸੇ ਇਕੱਠੇ ਕਰਕੇ ਮੈਕਸੀਕੋ ਦੇ ਵਿੱਚ ਮਿਊਜ਼ੀਅਮ ਬਣਾਇਆ। ਮੈਨੂੰ ਇਹ ਗੱਲ ਸੁਣ ਕੇ ਹੈਰਾਨੀ ਤਾਂ ਜਿਹੜੀ ਹੋਈ, ਪਰ ਮੈਨੂੰ ਇਹ ਖੁਸ਼ੀ ਵੀ ਹੋਈ ਕਿ ਸਾਨੂੰ ਜਦੋਂ ਅਸੀਂ ਕੰਮ ਕਰਦੇ ਹਾਂ ਉਦੋਂ ਸਾਨੂੰ ਕੰਮ ਕਰਨ ਦਾ ਤਰੀਕਾ ਥੋੜਾ ਜਿਹਾ ਤਬਦੀਲ ਕਰਨ ਦੀ ਹੋਰ ਲੋੜ ਹੈ ਕਿ ਸਾਡੇ ਕੋਲ ਜਿਹੜੇ ਸਿਸਟਮਸ ਦਿੱਤੇ ਹੋਏ ਨੇ ਖਾਸ ਕਰਕੇ ਇਹਨਾਂ ਮੁਲਕਾਂ ਦੇ ਵਿੱਚ ਅਸੀਂ ਉਹਨਾਂ ਨੂੰ ਯੂਜ਼ ਕਰੀਏ। ਮੈਂ ਹੁਣੇ 20,000 ਕਿਲੋਮੀਟਰ ਸਮਰ ਦੇ ਵਿੱਚ ਰਾਈਡ ਕੀਤੀ। ਅਸੀਂ ਮੇਰੇ ਨਾਲ 8-9 ਜਣੇ ਹੋਰ ਸੀਗੇ। ਅਸੀਂ ਟੋਰਾਂਟੋ ਤੋਂ ਚੱਲੇ, ਸਾਰਾ ਕੈਨੇਡਾ ਕ੍ਰਾਸ ਕਰਕੇ ਅਲਾਸਕਾ ਨੂੰ ਗਏ, ਰਾਈਡ ਕੀਤੀ 20,000 ਕਿਲੋਮੀਟਰ 36 ਦਿਨਾਂ ਵਾਸਤੇ। ਰਾਈਡ ਅਗੇਂਸਟ ਡਾਇਬੀਟੀਜ਼, ਮੋਟਰਸਾਈਕਲ ਰਾਈਡ ਸੀਗੀ ਤੇ ਬੱਚਿਆਂ ਡਾਇਬੀਟੀਜ਼ ਦੇ ਬੱਚਿਆਂ ਲਈ ਪੈਸੇ ਰੇਜ਼ ਕੀਤੇ। ਤਾਂ ਯੂਕਾਨ ਯੂਕਾਨ ਦੇ ਵਿੱਚ ਜਿਹੜੀ ਕੈਪੀਟਲ ਹੈ ਕੈਨੇਡਾ ਦੀ ਯੂਕਾਨ ਸਟੇਟ ਦੀ ਜਿਹੜੀ ਰਾਜਧਾਨੀ ਹੈ ਉਹ ਟੈਰੀਟਰੀ ਦੀ, ਉਹ ਹੈਗੀ ਹੈ ਵਾਈਟ ਹਾਰਸ। ਵਾਈਟ ਹਾਰਸ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੇ ਇਨਫਰਾਸਟ੍ਰਕਚਰ ਦਾ, ਸੀਵਰ ਦਾ ਕੰਮ ਕਰਨਾ ਸੀਗਾ ਤੇ ਉਹਦੀ ਤਕਰੀਬਨ $8 ਲੱਖ ਕਾਸਟ ਸੀਗੀ, ਜਿਹਦੇ ਚੋਂ ਉਹਨਾਂ ਨੇ ਐਪਲੀਕੇਸ਼ਨਾਂ ਪਾ ਕੇ $7 ਲੱਖ ਗਵਰਨਮੈਂਟ ਤੋਂ ਲਿਆ। ਮੈਨੂੰ ਬੜੀ ਖੁਸ਼ੀ ਹੋਈ ਸੁਣ ਕੇ। ਅਸੀਂ ਉਹਨਾਂ ਨੂੰ $30,000 ਅੰਟੇਰੀਓ ਤੋਂ, ਟੋਰਾਂਟੋ ਤੋਂ ਇਕੱਠਾ ਕਰਕੇ ਦਿੱਤਾ, ਕੁਛ ਉਹਨਾਂ ਨੇ ਲੋਕਲ ਇਕੱਠਾ ਕੀਤਾ ਤੇ 8 ਲੱਖ ਦਾ ਪ੍ਰੋਜੈਕਟ ਉਹਨਾਂ ਨੇ ਸਰਕਾਰੀ ਪੈਸੇ ਦੇ ਨਾਲ ਗੁਰਦੁਆਰੇ ਦਾ ਕੰਮ ਕੀਤਾ। ਇਸ ਤਰ੍ਹਾਂ ਕੰਮ ਕਰਨ ਦੀ ਲੋੜ ਹੈ। ਅਸੀਂ ਜਦੋਂ ਵੀ ਕੋਈ ਪ੍ਰੋਜੈਕਟ ਕਰਦੇ ਹਾਂ, ਕਿਤੇ ਵੀ ਕੋਈ ਮਿਊਜ਼ੀਅਮ ਦੀ ਗੱਲ ਕਰਦੇ ਹਾਂ, देयर आर ਗ੍ਰਾਂਟਸ ਅਵੇਲੇਬਲ ਜਿਹਨੂੰ ਅਸੀਂ ਅਪਲਾਈ ਕਰੀਏ। ਜ਼ਰੂਰੀ ਨਹੀਂ ਕਿ ਸੇਵਾ ਲੰਗਰ ਦੇ ਵਿੱਚ ਪ੍ਰਸ਼ਾਦੇ ਬਣਾ ਕੇ ਕੀਤੀ ਜਾ ਸਕਦੀ ਹੈ। ਜੇ ਕੋਈ ਮੇਰਾ ਭਰਾ ਅਕਾਊਂਟੈਂਟ ਹੈ, ਜਿਹੜਾ ਕੋਈ ਮੇਰਾ ਭਰਾ IT ਵਾਲਾ ਬੰਦਾ ਹੈ, ਉਹਨੂੰ ਉਸ ਤਰ੍ਹਾਂ ਦੀ ਸੇਵਾ ਦਿਓ ਜਿਹੜੀ ਉਹ ਕਰ ਸਕਦਾ, ਜਿਹੜੇ ਉਹਦੇ ਰੈਗੂਲਰ ਪ੍ਰੋਫੈਸ਼ਨ 'ਚ ਹੈ, ਜਿਹੜਾ ਉਹ ਆਪਣੇ ਰੈਜ਼ਿਊਮੇ ਤੇ ਪਾ ਸਕਦਾ, ਉਹਦੇ ਤੋਂ ਫਾਇਦਾ ਲਓ। ਆਪਣੇ ਆਲੇ ਦੁਆਲੇ ਨਿਗਾਹ ਮਾਰੀਏ, ਜਿਹੜੇ ਵੀ ਤੁਸੀਂ ਬਿਜ਼ਨਸਮੈਨ ਹੋ, ਨੌਕਰੀਆਂ ਕਰਦੇ ਹੋ, ਟੈਕਸ ਫਾਈਲ ਕਰਦੇ ਹੋ, ਤੁਸੀਂ ਇਹ ਨਾ ਦੇਖੋ ਕਿ ਉਹ ਬੰਦਾ ਜੀ ਇਹ ਕਿਹੜੀ ਸੰਸਥਾ ਦਾ ਹੈ, ਜੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ, ਜੇ ਤੁਹਾਡਾ ਅਕਾਊਂਟੈਂਟ ਨਾਨ ਸਿੱਖ ਹੈ ਤਾਂ ਤੁਸੀਂ ਉਹਨੂੰ ਚੇਂਜ ਕਰਕੇ ਉਸ ਬੰਦੇ ਨੂੰ ਦਿਓ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ, ਜਿਹੜਾ ਤੁਹਾਨੂੰ ਗੁਰਦੁਆਰੇ ਮਿਲਦਾ। ਯੂ ਸ਼ੁੱਡ। ਜੇ ਕੋਈ IT ਦਾ ਬੰਦੇ ਸਿੰਘ ਸਾਹਿਬ ਬੈਠੇ ਨੇ, ਮੈਂ ਉਹਨਾਂ ਨੂੰ ਪਹਿਲੀ ਵਾਰੀ ਮਿਲਿਆ, IT ਦਾ ਬਿਜ਼ਨਸ ਤੁਸੀਂ ਦੇਣਾ ਇਹਨਾਂ ਨੂੰ ਦਿਓ। ਉਹ ਮੀਡੀਆ ਵਾਲੇ ਬੈਠੇ ਨੇ, ਉਹਨਾਂ ਨੂੰ ਬੁਲਾਓ, ਐਡ ਉਹਨਾਂ ਨੂੰ ਦਿਓ। ਆਪਣੇ ਆਪ ਨੂੰ ਜਦ ਤੱਕ ਅਸੀਂ ਐਮਪਾਵਰ ਨਹੀਂ ਕਰਾਂਗੇ ਨਾ, ਸਾਡੇ ਕੋਲ ਬਹੁਤ ਥੋੜੀ ਸਾਡੀ ਆਬਾਦੀ ਹੈ। ਵੀ ਨੀਡ ਟੂ ਹੈਲਪ ਈਚ ਅਦਰ। ਲਾਈਫ ਗਾਰਡ ਨੂੰ ਪਹਿਲਾਂ ਇਹ ਸਿਖਾਇਆ ਜਾਂਦਾ ਹੈ ਕਿ ਲਾਈਫ ਗਾਰਡ ਜਦੋਂ ਪਾਣੀ ਦੇ ਵਿੱਚ ਛਲਾਂਗ ਮਾਰਦਾ ਹੈ ਤਾਂ ਉਹਨੂੰ ਇਹ ਦੱਸਿਆ ਜਾਂਦਾ ਕਿ ਜੇ ਕੋਈ ਬੰਦਾ ਡੁੱਬ ਰਿਹਾ ਹੈ, ਪਾਣੀ ਰਫ ਹੈ, ਤੂੰ ਵੀ ਭਾਈ ਪਾਣੀ 'ਚ ਛਲਾਂਗ ਮਾਰੀ ਹੈ, ਤਾਂ ਪਹਿਲਾਂ ਕਿਹਨੂੰ ਬਚਾਉਣਾ ਹੈ? ਆਪਣੇ ਆਪ ਨੂੰ। ਕਿਉਂਕਿ ਜੇ ਤੂੰ ਡੁੱਬ ਗਿਆ ਤਾਂ ਉਹ ਤਾਂ ਡੈਫੀਨਿਟਲੀ ਡੁੱਬ ਗਿਆ ਨਾ। ਸੋ ਪਹਿਲਾਂ ਤੁਸੀਂ ਆਪਣੇ ਆਪ ਨੂੰ ਬਚਾਓਗੇ ਤੇ ਤਾਂ ਸਰਬੱਤ ਦੇ ਭਲੇ ਦੀ ਗੱਲ ਹੁੰਦੀ ਰਹੇਗੀ ਦੁਨੀਆ ਤੇ। ਇਹ ਬਹੁਤ ਜ਼ਰੂਰੀ ਮੈਂ ਬੇਨਤੀ ਕਰਨੀ ਚਾਹੁੰਦਾ ਸੀਗਾ। ਇਹ ਵੀ ਚੇਤਨਤਾ ਦੇ ਟੌਪਿਕ ਦੇ ਵਿੱਚ ਹੀ ਆਉਂਦੀ ਆ। ਸੋ ਇਹ ਜਿਹੜੇ ਕਨਸੈਪਟ ਨੇ ਜੀ, ਮੈਨੀਪੂਲੇਸ਼ਨ ਆਫ ਇਲੈਕਟੋਰਲ ਸਿਸਟਮ ਟੂ ਸੀਜ਼ ਪਾਵਰ, ਕੰਟਰੋਲ ਆਫ ਮੀਡੀਆ, ਨਿਊਜ਼, ਰੇਡੀਓ, ਟੈਲੀਵਿਜ਼ਨ, ਇਹ ਲਿਸਟ ਲਿਖੀ ਹੋਈ ਆ। ਜੇ ਕਿਸੇ ਨੇ ਇਹ ਪ੍ਰੈਜੈਂਟੇਸ਼ਨ ਦੀ ਕਾਪੀ ਲੈਣੀ ਹੈ, ਮੈਂ ਤੁਹਾਨੂੰ ਆਪਣਾ ਉਹ ਲਿੰਕ ਵੀ ਭੇਜ ਦਊਂਗਾ। 35 ਮਿੰਟਾਂ 'ਚੋਂ ਤਕਰੀਬਨ 5 ਮਿੰਟ ਰਹਿ ਗਏ, ਸੋ ਆਈ ਨੀਡ ਟੂ ਗੈਟ ਥਰੂ ਦਿਸ। ਤੁਸੀਂ ਇਹ ਲਿਸਟ ਜਿਹੜੀ ਬਣੀ ਹੋਈ ਹੈ, ਇਹ ਮਿਊਜ਼ੀਅਮ ਆਫ ਮੈਕਸੀਕੋ ਦੇ ਵਿੱਚੋਂ ਮੇਰੀ ਇਹ ਲਿਸਟ ਨੋਟ ਕੀਤੀ ਹੋਈ ਹੈ। ਇਹ ਨਾਜ਼ੀ ਹਿਟਲਰ ਦੀਆਂ ਪਾਲਿਸੀਜ਼ ਸੀਗੀਆਂ। ਤੁਸੀਂ ਇਹਨਾਂ ਨੂੰ ਪੜ੍ਹ ਕੇ ਦੇਖ ਲਓ। ਸੇਮ ਪਾਲਿਸੀਜ਼ ਅੱਜ ਹਿੰਦੁਸਤਾਨ ਦੇ ਵਿੱਚ ਲਾਗੂ ਹੋ ਰਹੀਆਂ। ਜਦੋਂ ਮੈਨੀਪੂਲੇਸ਼ਨ ਆਫ ਪਾਵਰ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਦੋਂ 2019 ਦੀ ਇਲੈਕਸ਼ਨ ਜਦੋਂ ਮੋਦੀ ਸਰਕਾਰ ਨੇ ਜਿੱਤੀ ਹੈ, ਉਦੋਂ ਸਬਿਆਸ਼ੀ ਦਾਸ, ਅਸਿਸਟੈਂਟ ਪ੍ਰੋਫੈਸਰ ਆਫ ਇਕਨੋਮਿਕਸ ਐਟ ਅਸ਼ੋਕਾ ਯੂਨੀਵਰਸਿਟੀ ਨੇ ਇੱਕ ਪੇਪਰ ਪਬਲਿਸ਼ ਕੀਤਾ ਸੀਗਾ, ਜਿਹੜਾ ਬਲੂਮਬਰਗ ਵਾਲਿਆਂ ਨੇ ਕੱਢਿਆ ਸੀਗਾ। ਔਰ ਉਹਦੇ 'ਚ ਉਹਨਾਂ ਨੇ ਲਿਖਿਆ ਸੀਗਾ ਕਿ ਕਿਸ ਤਰ੍ਹਾਂ
ਲਿਸਟਾਂ ਦੇ ਵਿੱਚੋਂ ਮੁਸਲਿਮ ਨਾਮ ਕੱਢ ਦਿੱਤੇ ਗਏ ਇਲੈਕਸ਼ਨ ਲਿਸਟ ਦੇ ਵਿੱਚੋਂ ਤਾਂ ਕਿ ਉਹਨਾਂ ਦੀ ਵੋਟ ਨਾ ਵੈਲੀਡੇਟ ਹੋ ਸਕੇ ਤੇ ਜਦੋਂ ਵੋਟ ਪਾਉਣ ਜਾਣ ਤਾਂ ਬੀਜੇਪੀ ਦੇ ਖਿਲਾਫ ਵੋਟ ਨਾ ਪੈ ਸਕੇ। ਇਲੈਕਟੋਰਲ ਸਿਸਟਮ ਨੂੰ ਕਿਸ ਤਰ੍ਹਾਂ ਮੈਨੀਪੂਲੇਟ ਕੀਤਾ ਗਿਆ ਔਰ ਕੀਤਾ ਜਾ ਰਿਹਾ ਹਜੇ ਵੀ। ਸੋ ਇਹ ਬਿਲਕੁਲ ਮੋਡਸ ਆਪਰੈਂਡੀ ਉਹਦੀ ਹੈ। ਮੈਂ ਇਹ ਗੱਲ ਕਿਉਂ ਕਰ ਰਿਹਾ ਕਿਉਂਕਿ ਤੁਸੀਂ ਇਹ ਕੰਪੈਰੀਟਿਵ ਸਟੱਡੀ ਕਰਕੇ ਆਪਣੇ ਇਲੈਕਟਿਡ ਰੈਪਰੈਜ਼ੈਂਟੇਟਿਵ ਨੂੰ ਜਦੋਂ ਵੋਟ ਮੰਗਣ ਆਉਂਦਾ ਨਾ ਡੋਰ ਤੇ ਉਹਨੂੰ ਇਹ ਗੱਲ ਕਰੋ। ਤੁਹਾਡੇ ਮੈਨੂੰ ਤਾਂ ਯੂਐਸ ਦਾ ਬਹੁਤਾ ਸਿਸਟਮ ਪਤਾ ਨਹੀਂ ਪਰ ਆਈ ਥਿੰਕ ਸੈਨੇਟਰ ਹੁੰਦਾ, ਇੱਕ ਹੋਰ ਹੁੰਦਾ, ਕਾਂਗਰਸਮੈਨ ਹੁੰਦਾ ਸ਼ਾਇਦ, ਹੈ ਨਾ। ਹਾਂ, ਜੋ ਵੀ ਤੁਹਾਡੇ ਲੋਕਲ ਜਿੰਨੇ ਵੀ ਮਿਊਨਿਸਪਲ ਸਟੇਟ ਔਰ ਫੈਡਰਲ ਪੋਲੀਟੀਸ਼ੀਅਨਸ ਨੇ ਉਹਨਾਂ ਨਾਲ ਗੱਲ ਕਰੋ। ਜੇ ਕਿਸੇ ਨੂੰ ਲੈਂਗੁਏਜ ਇਸ਼ੂ ਆ ਆਪਣੇ ਬੱਚਿਆਂ ਨੂੰ ਕਹੋ, ਉਹਨਾਂ ਨੂੰ ਕਹੋ ਵੀ ਟਾਕ ਟੂ ਹਿਮ ਐਟ ਦ ਡੋਰ, 5 ਮਿੰਟ ਉਹਨੂੰ ਦੱਸੋ ਤਾਂ ਸਹੀ ਵੀ ਸਾਡੇ ਇਸ਼ੂਸ ਕੀ ਨੇ, ਦਿਸ ਇਜ਼ ਵਾਟ ਇਜ਼ ਗੋਇੰਗ ਔਨ। ਜੇ ਉਹ ਚੇਤਨਤਾ ਸਾਡੇ 'ਚ ਹੋਏਗੀ, ਜੇ ਸਾਨੂੰ ਅਵੇਅਰਨੈਸ ਹੋਏਗੀ ਕਿ ਅਸੀਂ ਕੀ ਕਰਨਾ, ਦੈਨ ਵੀ ਵਿਲ ਬੀ ਏਬਲ ਟੂ ਡੂ ਇਟ। ਕਿਸ ਤਰ੍ਹਾਂ NGOs ਦਾ ਗਲ ਘੁੱਟਿਆ ਜਾ ਰਿਹਾ, ਕਿਸ ਤਰ੍ਹਾਂ ਐਮਨੈਸਟੀ ਇੰਨੀ ਗੱਲ ਤਾਂ ਆਪਾਂ ਕਰ ਹੀ ਸਕਦੇ ਹਾਂ ਵੀ ਐਮਨੈਸਟੀ ਇੰਟਰਨੈਸ਼ਨਲ ਨੂੰ ਭਾਰਤ ਦੇ ਵਿੱਚੋਂ ਕੱਢ ਦਿੱਤਾ ਗਿਆ ਉਹਨਾਂ ਦੀ ਫੰਡਿੰਗ ਬੰਦ ਕਰਕੇ। ਇੱਕ ਐਮਨੈਸਟੀ ਇੰਟਰਨੈਸ਼ਨਲ ਨਹੀਂ, ਹੋਰ ਬਹੁਤ ਨੇ। ਆਕਸਫੈਮ ਨਾਂ ਦੀ ਇੱਕ ਆਰਗੇਨਾਈਜੇਸ਼ਨ ਹੈ, ਉਹਨੂੰ ਕੱਢ ਦਿੱਤਾ ਗਿਆ। ਕਿਸ ਤਰ੍ਹਾਂ ਪੋਪੂਲਰ ਫਰੰਟ ਆਫ ਇੰਡੀਆ ਪ੍ਰੈਸ ਜਿਹੜਾ ਹੈਗਾ ਉੱਥੇ ਦਾ, ਉਹਨਾਂ ਨੂੰ ਕਿਸ ਤਰ੍ਹਾਂ ਬੋਦਰ ਆਪਣਾ ਹਰਾਸ ਕੀਤਾ ਜਾ ਰਿਹਾ। ਇਹ ਸਾਰੀਆਂ ਚੀਜ਼ਾਂ ਨੂੰ ਬਿਲਕੁਲ ਇਹਨਾਂ ਦੀ ਸਭ ਦੀ ਗੱਲ ਕਰਨ ਦੀ ਲੋੜ ਹੈਗੀ ਹੈ, ਨੋ ਡਾਊਟ ਅਬਾਊਟ ਇਟ। ਲੇਕਿਨ ਆਪਾਂ ਕਹਿੰਦੇ ਨੇ ਵੀ ਕਿਸੇ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਈਏ। ਅਸੀਂ ਉਹਨਾਂ ਦੀ ਗੱਲ ਕਰੀਏ ਜਿਹੜੇ ਜਰਨਲਿਸਟ ਨੇ, ਜਿਨ੍ਹਾਂ ਨੂੰ ਨੌਨ ਸਿੱਖਾਂ ਨੂੰ ਵੀ ਬੋਦਰ ਕੀਤਾ ਜਾ ਰਿਹਾ, ਤਾਂ ਕਿ ਸਾਡੀ ਗੱਲਬਾਤ ਤੋਂ ਵੀ ਇਹ ਪਤਾ ਲੱਗੇ ਕਿ ਸਾਡੀ ਗੱਲ ਸਾਡੀ ਤਾਂ ਹੈ ਹੀ ਹੈ, ਲੇਕਿਨ ਅਸੀਂ ਸਾਰਿਆਂ ਦੀ ਗੱਲ ਨਾਲ ਦੀ ਨਾਲ ਕਰ ਰਹੇ ਹਾਂ। ਬਾਬਰੀ ਮਸਜਿਦ ਦੀ ਜਦੋਂ ਰੀਐਨੈਕਟਮੈਂਟ ਕੀਤੀ ਗਈ, ਇਹ ਗੱਲ ਬਹੁਤ ਧਿਆਨ ਦੇਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਐਜੂਕੇਸ਼ਨ ਸਿਸਟਮ ਨੂੰ ਕੰਟਰੋਲ ਕੀਤਾ ਜਾ ਰਿਹਾ। ਇੱਥੇ ਕਿਤੇ ਲਿਖਿਆ ਹੋਇਆ ਕੰਟਰੋਲ ਆਫ ਐਜੂਕੇਸ਼ਨ, ਬਾਕੀ ਪੁਆਇੰਟ ਸਾਨੂੰ ਪਤਾ ਨੇ। ਮਾਸ ਕ੍ਰਿਮੇਸ਼ਨ, ਕਿੱਦਾਂ ਜੰਗਲਾਂ ਦੇ ਵਿੱਚ ਜਾ ਕੇ ਖੇਤਾਂ ਦੇ ਵਿੱਚ ਲਿਜਾ ਕੇ ਮੁਕਾਬਲੇ ਬਣਾਏ ਗਏ, ਟੌਰਚਰ ਕੀਤਾ ਗਿਆ। ਜਦੋਂ ਐਜੂਕੇਸ਼ਨ ਦੀ ਗੱਲ ਹੁੰਦੀ ਹੈ ਤਾਂ ਕੱਲਾ ਬਾਬਰੀ ਮਸਜਿਦ ਨੂੰ ਢਾਇਆ ਨਹੀਂ ਗਿਆ, ਪਰ ਬਾਬਰੀ ਮਸਜਿਦ ਦੀ ਡੈਮੋਲੀਸ਼ਨ ਬਾਰੇ ਪਲੇ ਕੀਤਾ ਗਿਆ, ਜਿਹਦੇ ਵਿੱਚ ਪੌਂਡੀਚੇਰੀ ਦੀ ਉਸ ਵੇਲੇ ਦੀ ਗਵਰਨਰ ਕਿਰਨ ਬੇਦੀ, ਦਸੰਬਰ 16 2019 ਦੀ ਗੱਲ ਹੈ, ਔਰ ਯੂਨੀਅਨ ਮਿਨਿਸਟਰ DV ਸਦਾਨੰਦ ਗੌੜਾ ਉੱਥੇ ਇਵੈਂਟ ਦੇ ਵਿੱਚ ਬੈਠੇ ਸੀਗੇ। ਔਰ ਇਹ ਖਬਰ ਆਈ ਹੈ। ਤੇ ਜੇ ਇਸ ਚੀਜ਼ ਨੂੰ ਐਜੂਕੇਸ਼ਨ ਦੇ ਵਿੱਚ ਛੋਟੇ ਛੋਟੇ ਬੱਚਿਆਂ ਤੋਂ ਨਾਟਕ ਕਰਾਇਆ ਜਾ ਰਿਹਾ, ਦੈਨ ਆਈ ਥਿੰਕ ਇਸ ਤੋਂ ਵੱਧ ਕੰਸਰਨ ਦੀ ਗੱਲ ਕੋਈ ਨਹੀਂ ਹੋ ਸਕਦੀ। ਕਾਨੂੰਨ ਨੇ ਇਹ ਸਾਰੀਆਂ ਚੀਜ਼ਾਂ, ਤੁਹਾਨੂੰ ਪਤਾ ਹੈ ਵੀ ਕਿਸ ਤਰ੍ਹਾਂ ਸਾਡੇ ਨਾਲ ਜੋ ਕੀਤਾ ਗਿਆ ਕਾਨੂੰਨਾਂ ਦੇ ਥਰੂ, UPA ਹੈ, ਸੈਡੀਸ਼ਨ ਦੇ ਚਾਰजेस ਨੇ, ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਸਾਡੇ ਸਾਹਮਣੇ ਨੇ। ਸੋ ਤੁਸੀਂ ਪਲੀਜ਼ ਇਹਨਾਂ ਨੂੰ ਸਟੱਡੀ ਕਰੋ, ਆਪ ਰਿਸਰਚ ਕਰੋ ਤੇ ਇਹਨਾਂ ਨੂੰ ਫੋਲੋ ਕਰੋ। ਨੈਕਸਟ ਸਲਾਈਡ ਪਲੀਜ਼। ਇਹ ਫੋਟੋ ਹੈ ਇਨਵੀਟੇਸ਼ਨ। ਮੈਂ ਇਹ ਪ੍ਰੈਜੈਂਟੇਸ਼ਨ ਤਕਰੀਬਨ 70 ਪੈਨਲਾਂ ਦੀ ਹਰੇਕ ਸਿਟੀ ਹਾਲ ਦੇ ਵਿੱਚ, ਹਰੇਕ ਮਿਊਨਿਸਪਲ ਬਿਲਡਿੰਗ ਦੇ ਵਿੱਚ, ਹਰੇਕ ਗਵਰਨਮੈਂਟ ਬਿਲਡਿੰਗ ਦੇ ਵਿੱਚ, ਟੋਰਾਂਟੋ ਕੈਨੇਡਾ ਦੇ ਵਿੱਚ ਲਗਾਉਣਾ ਹੁੰਦਾ। ਹਰ ਸਾਲ ਆ ਕੋਵਿਡ ਕਰਕੇ ਨਹੀਂ ਲੱਗ ਸਕੀ, ਲੇਕਿਨ ਉਹਦਾ ਪਰਪਸ ਇਹੀ ਹੈ ਕਿ ਸਾਡੀ ਗੱਲਬਾਤ ਨੂੰ ਅਫੀਸ਼ੀਅਲ ਬੈਕਡ੍ਰੌਪ ਦੇ ਕੇ, ਗਵਰਨਮੈਂਟ ਦਾ ਬੈਕਡ੍ਰੌਪ ਦੇ ਕੇ ਗੱਲ ਕੀਤੀ ਜਾ ਸਕੇ, ਅੱਗੇ ਲਿਜਾਇਆ ਜਾ ਸਕੇ। ਇਹ ਪ੍ਰੈਜੈਂਟੇਸ਼ਨ ਦੇ ਥੱਲੇ ਪੈਨਲਾਂ ਦੇ ਉੱਤੇ ਕਿਸੇ ਕੁਝ ਨਹੀਂ ਲਿਖਿਆ ਹੋਇਆ, ਸਿਰਫ ਆਈ ਪੰਥੀ ਸਗਲ ਜਮਾਤੀ ਲਿਖਿਆ ਹੋਇਆ। ਸਭ ਤੋਂ ਉੱਚਾ ਪੰਥ ਉਹ ਹੈ ਜਿਹਦੇ ਵਿੱਚ ਸਾਰੇ ਇੱਕੋ ਤਰੀਕੇ ਦੇ ਨਾਲ ਵੈਲਕਮ ਕੀਤੇ ਜਾਂਦੇ ਨੇ। ਦੁਨੀਆ ਦੀ ਲੋਕਾਈ ਸਾਰੀ ਇੱਕੋ ਤਰੀਕੇ ਨਾਲ ਵੈਲਕਮ ਕੀਤੀ ਜਾਂਦੀ ਹੈ। ਇਹੀ ਲਾਈਨ ਸਿਰਫ ਲਿਖੀ ਹੋਈ ਹੈ। ਇਹਦੀ ਡਰਾਈਵ ਦੇ ਵਿੱਚ ਪੈਨਲਸ ਅਵੇਲੇਬਲ ਨੇ। ਮੇਰਾ ਕਿਤੇ ਨਾਂ ਨਹੀਂ ਹੈ, ਤੁਹਾਨੂੰ ਆਪਣਾ ਨਾਂ ਲਗਾਉਣਾ ਹੈ, ਤੁਸੀਂ ਉਹ ਪ੍ਰੈਜੈਂਟੇਸ਼ਨ ਨੂੰ ਡਾਊਨਲੋਡ ਕਰਕੇ, ਪੈਨਲਸ ਨੂੰ ਡਾਊਨਲੋਡ ਕਰਕੇ, ਪ੍ਰਿੰਟ ਕਰਕੇ ਆਸਟ੍ਰੇਲੀਆ, ਕਿਤੇ ਦੁਨੀਆ ਦੇ ਵਿੱਚ ਕਿਤੇ ਲਗਾਉਣਾ ਚਾਹੋ, ਡੈਫੀਨਿਟਲੀ ਲਗਾਓ। ਆਪ ਕ੍ਰੈਡਿਟ ਲਓ, ਆਪਣੇ ਲੋਕਲ ਗੁਰਦੁਆਰਿਆਂ ਨੂੰ ਕ੍ਰੈਡਿਟ ਦਿਓ, ਔਰ ਮਿਊਨਿਸਪਲ ਬਿਲਡਿੰਗਸ ਦੇ ਵਿੱਚ ਜਾ ਕੇ ਆਪਣੀ ਸਿਟੀਜ਼ ਦੇ ਵਿੱਚ ਗੱਲ ਕਰੋ, ਤਾਂ ਕਿ ਜਿਹੜੀ ਚੇਤਨਤਾ ਦੀ ਅਸੀਂ ਗੱਲ ਕਰ ਰਹੇ ਹਾਂ ਉਹ ਗੱਲ ਅੱਗੇ ਕੀਤੀ ਜਾ ਸਕੇ। ਸੋ ਇਹ ਕੁਝ ਪੈਨਲਾਂ ਦੇ ਸਕਰੀਨਸ਼ਾਟ ਨੇ ਉਹਦੇ ਵਿੱਚੋਂ ਕਿ ਕਿਸ ਤਰ੍ਹਾਂ ਸਿੱਖ ਪ੍ਰਾਪਰਟੀ ਨੂੰ ਕੌਨਫਿਸਕੇਟ ਕੀਤਾ ਜਾ ਰਿਹਾ, ਸਾਡੇ ਲੈਂਡ ਲਈ ਜਾ ਰਹੀ ਹੈ। ਸਾਡੇ ਗੁਰਦੁਆਰਾ ਸਾਹਿਬ ਗਿਆਨ ਗੋਦੜੀ, ਜਿੱਥੇ ਗੁਰੂ ਨਾਨਕ ਸਾਹਿਬ ਨੇ ਪਾਣੀ ਦਿੱਤਾ ਸੀਗਾ ਆਪਣੇ ਖੇਤਾਂ ਵੱਲੋਂ, ਉਹ ਗੁਰਦੁਆਰਾ 1984 ਦੇ ਵਿੱਚ ਤੋੜ ਕੇ ਉੱਥੇ ਸ਼ਾਪਿੰਗ ਮਾਲ ਬਣਾ ਦਿੱਤਾ ਗਿਆ। ਹਾਲਾਂਕਿ ਉਹਦੇ ਟੈਕਸ ਪੇਪਰਸ ਅੱਜ ਤੱਕ ਸਾਡੇ ਕੋਲ ਹੈਗੇ ਆ। ਇਲੀਗਲ ਕੌਨਫਿਸਕੇਸ਼ਨ ਆਫ ਪ੍ਰਾਪਰਟੀਜ਼ ਹੋ ਰਹੀ ਹੈ। ਕੱਲਾ ਪਾਣੀਆਂ ਦਾ ਮੁੱਦਾ ਨਹੀਂ ਪੰਜਾਬ ਦਾ, ਹੋਰ ਬਹੁਤ ਸਾਰੀ ਸਿੱਖਾਂ ਦੀ ਪ੍ਰਾਪਰਟੀ ਜਿਹੜੀ ਉਹ ਦਬਾਈ ਜਾ ਰਹੀ ਹੈ। ਸੋ ਇਹ ਸਾਡੇ ਇਤਿਹਾਸਕ ਚਿੰਨ੍ਹ ਨੇ। ਇੰਡੀਅਨ ਸਟੇਟ, ਨੋ ਸੱਚ ਥਿੰਗ। ਨੈਕਸਟ ਸਲਾਈਡ ਪਲੀਜ਼। ਇਹਦੇ ਵਿੱਚ ਤੁਸੀਂ ਦੇਖੋਗੇ ਲਿਖੀ ਹੋਈ ਹੈ ਡੈਫੀਨੇਸ਼ਨ, ਇਹ ਵੀ ਉਸੇ ਪੈਨਲ ਦਾ ਹਿੱਸਾ ਹੈ। ਅਸੀਂ ਕਿਉਂ ਨਹੀਂ ਇਹ ਲਫ਼ਜ਼ ਯੂਜ਼ ਕਰਦੇ ਇੰਡੀਅਨ ਆਕੂਪਾਈਡ ਪੰਜਾਬ?
ਕਿਉਂ ਨਹੀਂ ਕਹਿੰਦੇ ਇਹ? ਅਸੀਂ ਪੰਜਾਬ ਕਹਿੰਦੇ, ਅਸੀਂ ਕਹੀਏ ਇੰਡੀਅਨ ਆਕੂਪਾਈਡ ਪੰਜਾਬ। ਜਦੋਂ ਪਾਕਿਸਤਾਨ ਆਕੂਪਾਈਡ ਕਸ਼ਮੀਰ ਕਹਿ ਸਕਦੇ ਆ POK, ਤੇ ਨਕਸ਼ਾ ਵੀ ਆਪਣਾ ਉਹ ਲਾਉਂਦੇ ਆ ਜਿੱਥੇ ਉਹਨਾਂ ਦਾ ਕੋਈ ਕੰਟਰੋਲ ਨਹੀਂ, ਉਹ ਐਂ ਕਰਕੇ ਉੱਪਰ ਨੂੰ ਜਾ ਕੇ, ਜਦ ਕਿ ਜੇ ਤੁਸੀਂ ਭਾਰਤ ਦਾ ਨਕਸ਼ਾ ਦੇਖੋ ਲਾਈਨ ਆਫ ਕੰਟਰੋਲ ਦੇ ਹਿਸਾਬ ਨਾਲ, ਤਾਂ ਉੱਪਰੋਂ ਟੋਪੀ ਜੀ ਕੱਟੀ ਹੋਈ ਆ। ਅਸੀਂ ਕਹੀਏ ਇੰਡੀਅਨ ਆਕੂਪਾਈਡ ਪੰਜਾਬ? ਮੈਂ ਤਾਂ ਕਹਿੰਦਾ। ਸੋ ਵੀ ਹੈਵ ਟੂ ਡੂ ਦਿਸ। ਨੈਕਸਟ ਸਲਾਈਡ ਪਲੀਜ਼। ਪਾਣੀਆਂ ਦਾ ਮੁੱਦਾ ਹੈਗਾ, ਪਾਣੀ ਕਿਸ ਤਰ੍ਹਾਂ ਹੋ ਰਿਹਾ। ਉਹ ਵੀਰ ਜੀ ਬੈਠੇ ਨੇ, ਪੰਜਾਬ ਇਸ਼ੂਜ਼ ਤੇ ਇਹਨਾਂ ਨੇ ਗੱਲ ਕਰਨੀ ਹੈ। ਮੈਂ ਇਹਨਾਂ ਦੀ ਸਪੀਚ, ਬਹੁਤ ਕਮਾਲ ਦੀ ਸਪੀਚ ਦਿੰਦੇ ਨੇ ਇਹ, ਵਧੀਆ ਇਹਨਾਂ ਦੀ ਰਿਸਰਚ ਹੈ। ਸੋ ਵੀ ਗੋਇੰ ਟੂ ਸਕਿਪ ਦਿਸ ਪਾਰਟ। ਨੈਕਸਟ ਸਲਾਈਡ ਪਲੀਜ਼। ਇਹ ਮੈਂ ਜਿਸ ਤਰ੍ਹਾਂ ਗੱਲ ਕਰ ਹਟਿਆ ਹਿਊਮਨ ਰਾਈਟਸ ਦੀ, ਅਗਲਾ ਪੈਨਲ। ਇੱਕ ਅੱਧਾ ਕੁ ਮਿੰਟ ਮੈਂ ਇੱਥੇ ਰੁਕਣਾ ਚਾਹੁੰਦਾ। ਟਾਈਮਲਾਈਨ ਆਫ ਅਟਰੋਸਿਟੀਜ਼ ਐਕਚੁਅਲੀ ਪੈਨਲ ਜਦੋਂ ਐਕਚੁਅਲੀ ਲੱਗਦਾ ਤਾਂ ਇਹ ਲੰਬਾ ਲੱਗਦਾ, ਜਿੱਦਾਂ ਤੁਸੀਂ ਇੱਦਾਂ ਸਮਝੋ ਬਈ ਇਹ ਰੈਕਟੈਂਗੂਲਰ ਲੰਬਾ ਪੈਨਲ ਹੁੰਦਾ ਹੈ, ਕਿਉਂਕਿ ਟਾਈਮਲਾਈਨ ਹੈ। ਔਰ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਸਿੱਖ ਰਾਜ ਸੀਗਾ ਉਦੋਂ ਸਾਡੇ ਤੇ ਕੋਈ ਮੁਸ਼ਕਲਾਂ ਨਹੀਂ ਆਈਆਂ, ਕਿਸੇ ਹੋਰ ਧਰਮ ਦੇ ਕਿਸੇ ਬੰਦੇ ਤੇ ਕੋਈ ਮੁਸ਼ਕਲਾਂ ਨਹੀਂ ਆਈਆਂ। ਲੇਕਿਨ ਜਦੋਂ ਅਸੀਂ ਆਪਣਾ ਰਾਜ ਗਵਾ ਲਿਆ ਧੋਖੇ ਨਾਲ, ਅਸੀਂ ਉਹ ਰਾਜ ਸਾਡੇ ਤੋਂ ਖੁੱਸ ਗਿਆ, ਤਾਂ ਬਾਕੀ ਤੁਸੀਂ ਫਿਰ ਦੇਖ ਲਓ ਵੀ ਕੀ ਹੋਇਆ। ਅਜੇ ਬਹੁਤ ਸਾਰਾ ਇਹ ਹੁਣ ਅਪਡੇਟ ਨਹੀਂ ਹੋਇਆ, ਪ੍ਰੀ ਕੋਵਿਡ ਇਨਫੋਰਮੇਸ਼ਨ ਹੈ, ਪਰ ਅਨਫੋਰਚੂਨੇਟਲੀ ਅਫਸੋਸ ਨਾਲ ਕਹਿਣਾ ਪੈਂਦਾ ਕਿ ਹਰ ਸਾਲ ਇਹ ਪੈਨਲ ਅਪਡੇਟ ਕਰਨਾ ਪੈਂਦਾ, ਕਿਉਂਕਿ ਨਵੀਆਂ ਘਟਨਾਵਾਂ ਜੁੜ ਜਾਂਦੀਆਂ ਨੇ। ਸੋ ਇਹ ਇੱਕ ਸੈਂਸ ਆਫ ਅਰਜੈਂਸੀ ਹੈ ਕਿ ਸਾਨੂੰ ਇੱਥੇ ਹੋਰ ਜ਼ਿਆਦਾ ਕੰਮ ਕਰਨ ਦੀ ਲੋੜ ਹੈ। ਨੈਕਸਟ ਸਲਾਈਡ ਪਲੀਜ਼। ਇਹ ਇੱਕ ਮੇਰਾ ਮੈਗਜ਼ੀਨ ਉੱਥੇ ਜੀ ਛਪਦਾ ਹੁੰਦਾ ਸੀ ਗੁਰਦੁਆਰਾ ਸਾਹਿਬ ਤੋਂ, ਉਹਦੇ ਲਈ ਮੈਂ ਤਿਆਰ ਕੀਤਾ ਸੀਗਾ ਕਿ ਸਿੱਖਾਂ ਲਈ, ਸਿੱਖਾਂ ਤੇ ਕਿੱਥੋਂ ਇਹ ਆ ਰਹੇ ਨੇ, ਕਿੱਦਾਂ ਸਾਨੂੰ ਘੇਰਾ ਪਾਇਆ ਜਾ ਰਿਹਾ। ਸੋ ਮੇਰੀ ਸਮਝ 'ਚ ਨਹੀਂ ਸੀ ਆ ਰਿਹਾ ਖੁਦ ਦੀ। ਸੋ ਇੱਕ ਮੈਂ ਗ੍ਰਾਫਿਕ ਬਣਾਇਆ ਸੀਗਾ ਕਿਸੇ ਗ੍ਰਾਫਿਕ ਡਿਜ਼ਾਈਨਰ ਦੀ ਹੈਲਪ ਲੈ ਕੇ, ਕਿ ਸਾਡੇ ਤੇ ਫਿਜ਼ੀਕਲ ਵਾਰ ਹੋ ਰਹੀ ਹੈ, ਸਾਡੇ ਤੇ ਇੰਟਲੈਕਚੁਅਲ ਵਾਰ ਹੋ ਰਹੀ ਹੈ, ਜਿੱਥੇ ਸਾਡੇ ਸਿਧਾਂਤਕ ਰੌਲਾ ਪਾਇਆ ਜਾ ਰਿਹਾ, ਸਾਡੇ ਤੇ ਕਲਚਰਲ ਔਰ ਡੈਮੋਗ੍ਰਾਫਿਕ ਵਾਰ ਹੋ ਰਹੀ ਹੈ। ਜਦੋਂ ਅਸੀਂ ਪੋਪੂਲਰ ਗਾਣੇ ਸੁਣਦੇ ਹਾਂ ਕਿ ਜੇਬ ਵਿੱਚੋਂ ਫੀਮ ਲੱਭੀ ਆ, ਮਿੱਤਰਾਂ ਤੇ ਕੇਸ ਚੱਲਦਾ, ਇਹ ਕੋਈ ਸਾਡਾ ਸਿਧਾਂਤ ਹੈ? ਇਹ ਸਾਡੀ ਵੈਲਿਊਜ਼ ਨੇ ਕਿ ਜੇਬ ਚੋਂ ਫੀਮ ਲੱਭੀ ਆ? ਜਾਂ ਆਪਣਾ ਪੰਜਾਬ ਹੋਵੇ ਤਾਂ ਘਰ ਦੀ ਸ਼ਰਾਬ ਹੋਵੇ? ਇਹ ਸਾਰਾ ਕਿਸੇ ਨਾ ਕਿਸੇ ਸਾਜ਼ਿਸ਼ ਦੇ ਤਹਿਤ ਹੈ। ਸਾਡੇ ਦਾ ਕੋਈ ਸਿਧਾਂਤ ਨਹੀਂ ਹੈ, ਸਾਡੀ ਤਾਂ ਕੋਈ ਮੈਂ ਤਾਂ ਰਿਲੇਟ ਹੀ ਨਹੀਂ ਕਰ ਸਕਦਾ ਨਾ ਗੱਲਾਂ ਦੇ ਨਾਲ। ਔਰ ਇਹ ਸਾਨੂੰ ਦੇਖਣਾ ਪੈਣਾ, ਚੇਤਨਤਾ ਲਿਆਉਣੀ ਪੈਣੀ ਹੈ ਕਿ ਜਦੋਂ ਸਾਡੇ ਪਰਿਵਾਰਾਂ ਦੇ ਵਿੱਚ ਕਿਸੇ ਦਾ ਆਨੰਦ ਕਾਰਜ ਹੁੰਦਾ ਹੈ, ਸਵੇਰੇ ਗੁਰਦੁਆਰਾ ਸਾਹਿਬ ਆਨੰਦ ਕਾਰਜ ਵੇਲੇ ਅਸੀਂ ਕੀ ਕਰਦੇ ਹਾਂ ਤੇ ਸ਼ਾਮ ਨੂੰ ਅਸੀਂ ਕੀ ਕਰਦੇ ਹਾਂ। ਇਹ ਸਾਨੂੰ, ਜਦੋਂ ਚੇਤਨਤਾ ਦੀ ਗੱਲ ਹੈ ਨਾ, ਉਦੋਂ ਮੇਰੀ ਗੱਲ ਮੇਰੇ ਤੋਂ ਸ਼ੁਰੂ ਹੋਣੀ ਪਹਿਲਾਂ, ਉਦੋਂ ਬਾਅਦ ਕਿਸੇ ਹੋਰ ਤੇ ਲਾਗੂ ਹੋਣੀ ਹੈ। ਸੋ ਇਹ ਪੈਨਲ ਸੀਗਾ। ਨੈਕਸਟ ਸਲਾਈਡ ਪਲੀਜ਼। ਔਰ ਇਹਦੇ ਵਿੱਚ ਤੁਸੀਂ ਅੱਗੇ ਦੇਖ ਰਹੇ ਹੋ ਜਿਸ ਤਰ੍ਹਾਂ ਕਿ ਇਹ ਯੂ ਕੈਨ ਸਕਿਪ ਅ ਫਿਊ ਆਫ them ਬੇਸਿਕਲੀ ਦੈਟਸ ਦੀ ਐਂਡ ਆਫ ਦ ਪ੍ਰੈਜੈਂਟੇਸ਼ਨ। ਕਿ ਇਹ ਜਿਹੜੀਆਂ ਫੋਟੋਜ਼ ਨੇ ਡਿਫਰੈਂਟ ਜਿੱਥੇ ਐਗਜ਼ੀਬਿਸ਼ਨਸ ਲੱਗੀਆਂ, ਉੱਥੇ ਜਿਹੜੇ ਸਿੱਖ ਨੇ ਉਹਨਾਂ ਨੇ ਪ੍ਰੈਜੈਂਟੇਸ਼ਨਸ ਦੇਖੀਆਂ। ਔਰ ਲਾਸਟ ਪੈਨਲ ਦੇ ਵਿੱਚ ਜਦੋਂ ਅਸੀਂ, ਜਿੱਥੇ ਤੁਸੀਂ ਉਹ ਆਡੀਅנס ਦੇਖਿਆ ਬੈਠਾ, ਅਸੀਂ ਇੱਕ ਨਾਨ ਸਿੱਖ ਪੋਲੀਟੀਸ਼ੀਅਨਸ ਨੂੰ ਇਨਵਾਈਟ ਕਰਕੇ ਉਹਨਾਂ ਨੂੰ ਐਗਜ਼ੀਬਿਸ਼ਨ ਦਿਖਾਲ ਕੇ ਉਹਨਾਂ ਤੋਂ ਬੁਲਵਾਉਣੇ ਆ ਕਿ ਤੁਸੀਂ ਦੱਸੋ ਜੀ ਹੁਣ ਤੁਹਾਡਾ ਕੀ ਵਿਚਾਰ ਹੈ ਇਹ ਪ੍ਰੈਜੈਂਟੇਸ਼ਨ ਬਾਰੇ, ਤਾਂ ਕਿ ਉਹਨਾਂ ਨੂੰ ਇੱਕ ਤਰੀਕੇ ਦਾ ਯਾਦ ਹੋ ਜਾਵੇ ਕਿ ਜਦੋਂ ਪਾਰਲੀਮੈਂਟ ਦੇ ਵਿੱਚ ਜਾਣ ਤਾਂ ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਜਦੋਂ ਸਿੱਖਾਂ ਦੀ ਗੱਲ ਕਰਨੀ ਹੈ ਤਾਂ ਇਹਨਾਂ ਦੇ ਇਸ਼ੂਜ਼ ਕੀ ਨੇ। ਡਿਫਰੈਂਟ ਪਾਰਟੀਜ਼, ਡੈਮੋਕ੍ਰੈਟ, ਰਿਪਬਲਿਕਨ, ਡਜ਼ਨਟ ਮੈਟਰ ਕਿਹੜੀ ਪਾਰਟੀ ਦਾ, ਸਾਡੇ ਸਾਰੀਆਂ ਪਾਰਟੀਆਂ ਦੇ ਵਿੱਚ ਬੰਦੇ ਹੋਣੇ ਚਾਹੀਦੇ ਆ। ਪੋਲੀਟੀਸ਼ੀਅਨ ਜਦੋਂ ਕੋਈ ਬਣਦਾ ਉਹਨੂੰ ਇਹ ਨਾ ਪੁੱਛੋ ਕਿ ਉਹਨੂੰ ਕਹੇ ਤੂੰ ਜਿੱਤ, ਸ਼ਾਬਾਸ਼ ਤੇਰੇ, ਜਿੱਤੋ ਇਲੈਕਸ਼ਨ। ਇਹ ਦੱਸੋ ਵੀ ਸਾਡੇ ਮੁੰਡੇ ਕੁੜੀਆਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਵਾਲੇ ਫਸਟ ਲੈਵਲ, ਸੈਕੰਡ ਲੈਵਲ, ਥਰਡ ਲੈਵਲ ਟੀਅਰ ਬਿਊਰੋਕ੍ਰੇਸੀ ਦੇ ਵਿੱਚ ਕਿੰਨੇ ਭਰਤੀ ਕਰੇਗਾ? ਸਰਕਾਰੀ ਜੌਬਾਂ, ਪਾਲਿਸੀ ਮੇਕਰਸ ਟੇਬਲ ਦੇ ਉੱਤੇ ਸਾਡੇ ਕਿੰਨੇ ਹੋਣਗੇ ਜਿਨ੍ਹਾਂ ਨੂੰ ਸਿੱਖ ਇਸ਼ੂਜ਼ ਨਾਲ ਵਾਕਫੀਅਤ ਹੋਏਗੀ? ਕਿਉਂਕਿ ਜੇ ਗੋਰਾ ਮੈਂਬਰ ਆਫ ਪਾਰਲੀਮੈਂਟ ਹੋਏਗਾ, ਜੇ ਗੋਰਾ ਕਾਂਗਰਸਮੈਨ ਹੋਏਗਾ, ਕੋਈ ਫਰਕ ਨਹੀਂ ਪੈਂਦਾ। ਜੇ ਉਹਦਾ ਸਟਾਫਰ ਸਿੱਖ ਹੋਏਗਾ ਨਾ, ਜੇ ਉਹਦਾ PA, ਜੇ ਉਹਦਾ ਪਾਲਿਸੀ ਮੇਕਰ ਸਿੱਖ ਹੋਏਗਾ, ਤਾਂ ਉਹ ਪ੍ਰੋਪਰ ਇਹਦੇ ਬਾਰੇ ਗੱਲ ਕਰ ਸਕਦਾ। ਚਲੋ ਜੀ, ਮੈਂ 5 ਮਿੰਟ ਵੱਧ ਲੈ ਗਿਆ। ਸਿੱਖ ਸੰਘਰਸ਼ ਦੀ ਗੱਲ, ਲਾਸਟ ਪੈਨਲ, ਇਹ ਸਾਡਾ ਵਿਜ਼ਨ ਹੈਗੀ ਆ
vision without mission, vision without action is merely a dream. So ਇਹ ਆਪਾਂ ਯਾਦ ਰੱਖੀਏ, vision without action is merely a dream. ਜੇ ਤੁਸੀਂ ਆਪਾਂ ਆਪਣੀ ਲਾਈਫ ਦੇ ਵਿੱਚੋਂ ਜ਼ਰੂਰੀ ਨਹੀਂ ਕੋਈ ਇੱਡਾ ਵੱਡਾ ਪ੍ਰੋਗਰਾਮ ਕਰਕੇ ਹੀ ਕੀਤਾ ਜਾਣਾ ਹੈ, ਤੁਸੀਂ ਆਪਣੇ ਇੱਕ ਇੰਡੀਵਿਜੂਅਲ ਲਾਈਫ ਦੇ ਵਿੱਚ ਵੀ ਐਕਸ਼ਨ ਲੈ ਸਕਦੇ ਹੋ। ਪਲੀਜ਼ ਇਹਦੇ ਤੇ ਆਪਣੇ ਕੱਲੇ ਕੱਲੇ ਜੀਵਨ ਦੇ ਵਿੱਚ ਕੱਲੀ ਕੱਲੀ ਗੱਲਬਾਤ ਦੇ ਵਿੱਚ ਚੇਤਨਤਾ ਆਪਾਂ ਲੈ ਕੇ ਆਈਏ। ਉਹਦੇ ਵਿੱਚੋਂ ਜੇ ਕੁਝ ਅਸੀਂ ਸੁਚੇਤ ਹੋਵਾਂਗੇ ਤਾਂ ਗੱਲ ਨਿਕਲ ਕੇ ਆਏਗੀ। ਬੋਲਦਿਆਂ ਜੇ ਕੋਈ ਤੁਹਾਨੂੰ ਮੇਰੀ ਗੱਲ ਨਾ ਚੰਗੀ ਲੱਗੀ ਹੋਵੇ ਤਾਂ ਪਲੀਜ਼ ਤੁਸੀਂ ਉਹਨੂੰ ਨਜ਼ਰਅੰਦਾਜ਼ ਕਰਕੇ ਜਿਹੜੀ ਗੱਲ ਪਸੰਦ ਆਈ, ਜੋ ਗੁਰੂ ਦੇ ਸਿਧਾਂਤ ਮੁਤਾਬਕ ਲੱਗੀ ਹੋਏ, ਉਹਦੇ ਤੇ ਚੱਲਣ ਦੀ ਕਿਰਪਾਲਤਾ ਕਰਨੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਟੂ ਜਗਦੀਪ ਸਿੰਘ ਫਰਮ ਟੋਰਾਂਟੋ। ਇਹਨਾਂ ਨੇ ਬੜੀ ਵਧੀਆ ਗੱਲ ਕੀਤੀ ਆ ਕਿ ਜਿਹੜੀ ਕਿ ਆਪਾਂ ਸ਼ਬਦਾਵਲੀ ਯੂਜ਼ ਕਰਦੇ ਆ ਆਪਣੇ ਲਾਈਫ ਟੂ ਲਾਈਫ, ਉਹਦਾ ਆਪਣੇ 'ਤੇ ਕਿਹੜਾ ਇਫੈਕਟ ਆਉਂਦਾ ਆ। ਮੈਂ ਵੀ ਇੱਕ ਬੁੱਕ ਪੜ੍ਹੀ ਸੀਗੀ ਜਿਹੜਾ ਕਿ ਮੈਂ ਇੱਕ ਛੋਟੀ ਜਿਹੀ ਲਾਈਨ ਸ਼ੇਅਰ ਕਰਨਾ ਚਾਹੂੰਗੀ ਕਿ ਜਿਵੇਂ ਪਹਿਲਾਂ ਜਿਹੜੇ ਸਿੰਘ ਹੁੰਦੇ ਸੀ ਉਹ ਕਹਿੰਦੇ ਸੀਗੇ ਕਿ ਅਸੀਂ ਕੜਾਕੇ 'ਚ ਆ, ਪਰ ਅੱਜ ਆਪਾਂ ਕਹਿੰਦੇ ਕਿ ਸਾਨੂੰ ਭੁੱਖ ਲੱਗੀ ਆ। ਸੋ ਉਹ ਜਿਹੜੇ ਖਾਲਸੇ ਦੇ ਜਿਹੜੇ ਬੋਲ ਵਾਲੇ ਸੀਗੇ ਉਹਨਾਂ ਦੇ ਵਿੱਚ ਡਿਫਰੈਂਸ ਹੁੰਦਾ ਸੀ, ਅਤੇ ਉਹ ਤੋਂ ਪਤਾ ਚੱਲਦਾ ਸੀ ਕਿ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿੰਦੇ ਸੀਗੇ। So it was a really good presentation. Thank you to Jagdeep Singh. And he has made great contributions, like you see, to the World Sikh Parliament and United Sikhs. ਤੇ ਜੇ ਆਪਾਂ ਨੂੰ ਕੋਈ ਵੀ ਕੁਐਸਚਨ ਆ ਅਤੇ ਆਪਾਂ ਨੂੰ ਪ੍ਰੈਜੈਂਟੇਸ਼ਨ ਚਾਹੀਦੀ ਆ ਤੇ ਆਪਾਂ ਐਟ ਦੀ ਐਂਡ ਆਫ ਦੀ ਇਵੈਂਟ ਯੂ ਕੈਨ ਆਸਕ ਦ ਕੁਐਸਚਨ। ਆਪਾਂ ਸਾਰੇ ਬੁਲਾਰੇ ਇੱਥੇ ਬੁਲਾਵਾਂਗੇ ਆਪਣੇ ਸਟੇਜ 'ਤੇ। ਅਤੇ ਜੇ ਤੁਸੀਂ ਆਲਸੋ ਸਾਈਨ ਅਪ ਕੀਤਾ ਆ ਇਨਟੂ ਆਰ WhatsApp ਗਰੁੱਪਸ, ਅਸੀਂ ਉੱਥੇ ਵੀ ਸ਼ੇਅਰ ਕਰ ਦਾਂਗੇ ਪ੍ਰੈਜੈਂਟੇਸ਼ਨ ਤੁਹਾਡੇ ਨਾਲ। So now for 15 minutes we will have Jasveer Singh and he will be covering the topic media challenges from the Panth. And Jasveer Singh works in Sikh Press Association and BBC. So we want to welcome Jasveer Singh from World Sikh Parliament. Vaheguru Ji Ka Khalsa, Vaheguru Ji Ki Fateh. ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਠੀਕ ਹੈ। ਹਾਂਜੀ ਸੰਗਤ ਜੀ, ਸਭ ਤੋਂ ਪਹਿਲਾਂ ਜਿਨ੍ਹਾਂ ਨੂੰ ਨਹੀਂ ਅੰਗਰੇਜ਼ੀ ਆਉਂਦੀ ਪੁਲਚਕ ਮਾਫ ਸੰਗਤ ਜੀ, ਅੱਜ ਮੇਰਾ ਪ੍ਰੈਜੈਂਟੇਸ਼ਨ ਮੈਂ ਅੰਗਰੇਜ਼ੀ 'ਚ ਕਰੂੰਗਾ। My Punjabi skills do not extend into public speaking yet, but let's see how it goes for next year. I'd also like to say thank you to the World Sikh Parliament. It is a complete honor to be asked to speak at such an event for an organization with such vision and ambition for the Panth. So thanks for having me here to speak to you all today. Just waiting for the slides to come up and we'll begin the presentation. No problem. So my name is Jasveer Singh. I have been the senior press officer for the Sikh Press Association since 2015. This is an employed role. I was hired by the charity Everything's 13. You may know Everything's 13 for their project Basics of Sikhi, the most popular project that they're known for. They run 4 projects. We are one of those 4. That's Basics of Sikhi, the Sikh Press Association, Mighty Khalsa, Children's Resource Creation Group, and Kiddie Sangat, a Sikh children's play group. A little bit more about myself. So my background is in journalism. I graduated from Kingston University as a journalist in 2008. I spent approximately 7 years freelancing, working in regional news, working in sports news, and all types of different roles until 2014. In 2014,
as you will all be aware, it was the 30th anniversary since the 1984 Sikh genocide. And I was working in some way, shape or form with the BBC Asian Network. I saw that they were covering a lot to do with the Sikh genocide because of the 30th anniversary. And I started campaigning for them to have appropriate Sikh speakers on, one of which was the late Bhai Jagraj Singh. And upon seeing this, someone who was working with Bhai Jagraj Singh reached out to me and said, I'm working with him right now, and he's actually trying to do something similar to what you're doing in terms of getting the right Sikhs speaking to the media in spaces important for us. So ever since 2014, I've been working with the organization. After approximately 6 months to a year of seva, Bhai Jagraj Singh Ji asked me to come on board full-time to work as a senior press officer for the Sikh Press Association, and I've been doing it ever since. It's a role that I'm very passionate about, and I do want to share my experiences, which are very vast. It includes working with politicians, political groups. It involves working with media across the world, from Australia to Germany to Japan, Sweden, and of course with all different types of Sangat groups of all kinds. Oh, there we go. Okay, so with that introduction, the first thing I wanted to say is that you might not be getting the best version of me today, because recently I've had a new roommate move in. The new roommate is the loudest, messiest person that I've ever had to live with, and he's impacted my sleep greatly. Next slide. And that's my newborn son, Anok Singh. So just a little joke there, but I just wanted to share that in the sense that we're always trying to work around life experiences, and that requires a lot of effort, and that means there needs to be more of us that are working in such positions. And I'm also cheating. I wanted to stand out from the other speakers, so I thought I'd use my cute son. Next slide, please. Getting on to who the Sikh PA are, if you could click, please. I've explained myself and my role. I'm Jasveer Singh Gill. Click, please. I'm the Senior Press Officer of the Sikh Press Association. We have Harai Kaur. That's not her real picture. Hopefully you guys can tell. We've just had her employed recently in the last month. She's assisting myself. She is a master's student of a very high academic background. My last employee was also an Oxford graduate as well. The Sikh Press Association, we're looking for the best and the brightest to come and work with us from the Sikh community. Those that are achieving high academically, we provide them with a space where they'll have a vast range of learning with us and get to build up a lot of skills that they can take forward or keep with the Sikh Press Association. And finally, we have Rupinder Kaur, who's the co-founder, giving us overseeing and guidance. Next slide, please. So as mentioned already, Everything's 13 is the charity which is behind the Sikh Press Association. They're a UK-based charity, Sav Koshtena. They fund 4 different projects which I've named: Basics of Sikhi, the Sikh Press Association, Mighty Khalsa, and Kiddie Sangat. We are one of those 4 projects. They're based in the UK. Next slide, please. We have an advisory board that are of diverse skills and different backgrounds that give us guidance as well. Next slide, please. And of course, we are founded by the late, great Bhai Jagraj Singh Ji. And this is his last statement on the Sikh Press Association before he passed away. I'll just quickly read it out. What the Sikh Press Association started off trying to do, I can see it working. If Sikh PA is to grow, it needs to do more, not just here, but abroad as well. The Sikh community is a global community. So for that larger organization, we need more personnel. The growth is only going to come from Sangat support. Please do support us so we can carry on growing. Next slide, please. So our aims, this is what we were founded to do. Click, please. So firstly is to raise the public profile of Sikhs. If you ask the average person what do they know about Sikhs, a few years ago, if they knew anything at all, it'd be the very basics. They might say they have beards and turbans. They might tell you that they fought in World War I and World War II for the British, for the Western Allies.
They might also say stuff like, we know that they have big weddings and they like to do Bhangra. These are all very limited at best or complete misinformation at worst when it comes to understanding the Sikh community. So we have been working since 2015, 2014 actually, to raise the public profile of Sikhs and create a greater understanding. And to my mind, that has worked. If you ask people about the Sikh community now, one of the first things they'll tell you about is seva. They say, we have seen them help with the floods. We've seen them help with the forest fires. We've seen them help with various other things. They're serving langar to the homeless in our local area. And that's something that we've tried to do. We've tried to shine a spotlight on that. Number 2 is empowering Sikhs by developing skills in media. Very simply, I'm a trained journalist. Those working with us as well are media professionals. And we try and impart those skills in the Sangat we're working with, whether that means preparation for interviews, whether that means how to write a press release, or whether that means how can we actually get a story in the media in the first place. And finally, simply providing a media source for facts, resources, and promoting articulate Sikh speakers. One of the most important things we do is, as I've said earlier, promote articulate Sikh speakers to speak to the media. Too often, we have seen the media go out and they want to know something about the Sikh community. So who do they speak to? They speak to a random politician who probably hasn't been mixing with Sangat for years. Ujjal Dosanjh in Canada, for example. They'll go and they'll speak to someone. Maybe here they'll speak to Nikki Haley to find out more about the Punjabi Sikh community. And that's inappropriate. So one of the most important things we do is direct media towards speaking to the right people. Next slide, please. Examples of what we do. Anyone shout out, who's that person in the picture? Yogi Bhajan, Hanji. So about 18 months ago, we found out that HBO, probably the world's biggest production company, TV production company of documentaries and films, they're doing a documentary on Yogi Bhajan. There's been great concern for a long time within certain Sangat circles about Yogi Bhajan's reputation impinging on the Sikh Qawm because of his disguise as a practicing Sikh. Even at times he's been described as a Sikh guru. So we've been in touch with HBO and we've been come on board as advisors for this documentary, and we've been advising them of how to avoid making the mistakes of conflating Yogi Bhajan with the Sikh Qawm and with being a Sikh, and making sure that everything that he did is understood that it was not part of the ways of the Sikh community. Next slide, please. Another example of what we do. We organize events where people can come and hear from Sikh communities figures in important spaces, in public spaces. So if anyone wants to understand anything about us, they know that we're completely accessible. We're open to speaking about things publicly. This is an event we did just a couple of weeks ago. We're an official supporter of this event with CBC, Canada's biggest media organization, and various other Sikh organizations, including the World Sikh Organization of Canada. Next slide, please. Another example of what we do, like I said, we get the right people speaking to the media. Here's an interview we arranged for Pai Maninder Singh to speak with Sky News of the UK, and this was after the revelations by Justin Trudeau about the assassination of Pai Hardeep Singh Nijjar. Pai Maninder Singh is the head of the Khalistan Centre in BC, Surrey. Next slide, please. We have a website. On this website, you'll find various informational pages. You'll find an informational page about 1984, media-friendly page where media can go, and it's not complex. It's not 3, 4, 5 pages of information that they have to go through. No, it's one page with sufficient information that media would need and links for further reading. Along with that, we've got our own stories, our own articles. When media aren't covering something sufficiently, when stories aren't making the media as we want them to, we'll write our own stories and we'll put them up on our website. Next slide, please. And of course, we're very active on social media. Altogether, we have approximately 70,000 followers across three different platforms. We engage with the public in what is now the world's biggest platform of social media, and that is a very important way to engage with the general public and also the media themselves. They're constantly using social media to find out more about certain topics. Next slide, please. Now, I'm here today to talk about media challenges for the Panth. Why so? I feel this quote from Malcolm X, a respected civil rights activist from the US of A, he put it perfectly. He said, if you're not careful, the newspapers will have you hating the people who are being oppressed
and loving the people who are doing the oppressing. Again, the newspapers will have you hating the people who are being oppressed, but loving the people who are doing the oppressing. And I think that summarizes the biggest crux of the issue we face when it comes to information in the media about the Sikh community. Next slide, please. And here we see exactly what we're facing. If you can't see the picture too clearly, it's a clever way to show that the media can show a story at a different angle and the narrative changes completely. You can see one side attacking the other, but the way the camera angle is shown, that's not what the people at home are seeing. They're seeing the other side attacking the other side. And that, for me, really reflects the relationship with the Sikh community and the media, and of course, what we face from India right now. Next slide, please. So here are some examples of that disinformation we face from India. This anti-Sikh disinformation campaign that's been ongoing for decades. All of these examples are just from this year. This is a press release from the World Sikh Organization. Earlier this year, in March, there were protests after the Punjab under siege situation, when there was the biggest manhunt in history in Punjab fought by Amritpal Singh. In covering those protests, Indian media claimed, can you believe, they claimed that grenades were thrown at the Ottawa India High Commission. Grenades. The ridiculousness of what the Indian media will say about the Sikh community has no bounds. Next slide, please. UK-based Khalistani activists arrested for pulling down Indian flag at embassy in London. Headline from an Indian news outlet. Except this accusation made towards Bhai Avtar Singh, Shaheed Bhai Avtar Singh Kanda, was completely false. There's video footage which shows the person that pulled down the flag, only momentarily by the way, it was not at all Avtar Singh Kanda. He was not arrested. I'm not even sure if he was even there at the protest on the day. Nevertheless, Indian media ran with this. They wanted to demonize a specific person, Shaheed Bhai Avtar Singh Kanda, and they went ahead and did it through this. They inflamed their general public. Because one thing we need to remember, next slide please. The Indian public, the general Indian public, in a country of 1.6 billion people, they have hundreds of millions of people that do not care to research about things. They don't go out of their way to learn more by reading from Saving Punjab on Instagram or reading the Sikh PA website. So whatever they are fed by the general media in India, whatever the general public are fed there, they believe, they digest. So Indian media have a free rein to do whatever they want and say whatever they want, unfortunately. And as you can see here, they even claimed that radicals, so Sikh activists, tried to burn down the San Francisco consulate earlier this year. Now, whilst there was some incidents at the Indian consulate in San Francisco, the claim that there was an attempt to burn it down is beyond ridiculous, and if it was true, the US media would be covering it even more than Indian media is. But once again, just examples of the disinformation. Next slide, please. So here's a question to you, Sangatji. Can we stop them? Can we stop India can we stop India doing this anti-Sikh disinformation campaign? Anyone? Yes or no? Who thinks yes? Who thinks no? Click, please. No, back, click. No, click. Okay. There we go. No. So in my experience doing this for the last 9 years, it is impossible to stop India doing what they're going to do. The Indian media are going to carry on doing what they're going to do, at least for the foreseeable future. To my mind, that's at least 10 years. There's nothing we can do to stop newspapers, the Hindustan Times, WION, Times of India, all of these outlets. There's nothing we can do to stop that misinformation coming towards us. Next slide, please. So what can we do? That's the question. What shall we do? Next slide, please. What we need to do is challenge the West's cognitive dissonance. Now, you might not be able to see these slides because the projection's a bit small, but this is a fantastic example of the cognitive dissonance of Western media. What cognitive dissonance means is that on certain occasions, the brain doesn't seem to be working. It just stops working. They're not following a pattern.
their brain just switches off, doesn't engage at a certain point. And here's a great example with the two news articles side by side. In April, Washington Post released an article which claimed supporters of Indian separatists, aka Khalistanis in other words, they're using Twitter bots to provoke violence. This was based on a research study by, guess what? An Indian nationalist body, an Indian nationalist research group. A few months later, what is the same newspaper writing? What are they putting out on their webpage, Washington Post? Now they're writing about India is running a vast digital campaign by Hindu nationalists to inflame tensions. So on one side, they're making accusations about Khalistanis using the internet in a certain way. Then they're coming back a few months later and saying the source of that information is also noted as running a disinformation campaign on social media. So this is like saying, I heard you're a liar. Who told you that? This other person. Which other person? This other person that's known to lie a lot. It doesn't make sense. And this is how we actually hold Western media to account. And it's begun to happen this year, Sangataji. Organically, through Maharaj's Kirpa, this year, circumstances have made Western media take a step back and realize if they're taking information from Indian media, if they're taking any information from India at all, whether it's from the police, whether it's from their own sources, that information is tainted. Next slide, please. How is it tainted? Here's an example of how. Reporters Without Borders is a largely European-based organization of reporters that go around the world trying to encourage press freedom, either doing that job themselves or doing rankings of how free press is around the world. For the last at least 2 or 3 years, Indian media press freedom rankings have continually dropped. This year, 2023, Indian media is ranked 161st of 180 countries for press freedom. Even the Taliban of Afghanistan are considered to be giving the press more press freedom than India. Next slide, please. So, sorry, previous slide, if you can go back one. So these are the type of things we need to be raising with Western media, when it comes to that disinformation. We can't stop the disinformation coming from India, but what we can do is when it lands here, we can challenge it immediately. We can say, here's proof of issues of disinformation campaigns. We have various studies. The Sikh Press Association, we did a research study with a group called the Center for Information Resilience. They found a vast network of fake Sikh profiles using Twitter. We've done another study, an article on an app called Bully Bhai, which was out in India, where this is a quote from an Indian journalist. Upper caste, higher educated Hindus were running fake Sikh profiles, calling themselves things like Khalsa supremacist, things of that nature, and they were saying the horrible things about like Muslim women and the kind to denigrate the Sikh community. And we need to raise things like this. When we know press, if tomorrow Seattle Times are going to write something about India, if tomorrow an article comes out about information about something that's happening in Punjab to do with the Khalistan movement, we need to challenge them and say, are you aware of how press freedom is ranked in India? Have you double-checked your sources? Have you spoken to your local Sikh community about how this is taken in? That's what we need to be doing. Next slide, please. The next challenge, social media censorship. We all know there's social media censorship that we face. Just a couple of weeks ago, I sent Gurpreet Singh of Saving Punjab a video. I showed him that his tag of Saving Punjab, it doesn't come up when searched on my laptop and Twitter. Next slide, please. Couple of examples of the social media censorship. Did you know that the word shaheed is the most moderated term on Instagram and Facebook? Shaheed. It's written there that this is an Arabic term. We know better. We know who's going to be using that word more frequently than any other group. Maybe not as much because we're outnumbered by the Muslim community by about 1,000,000 to 1, but we would be using it more prominently. And that word being moderated more than any others says a lot about where the focus of Instagram and Facebook is. The next picture talks about censorship on Twitter, and finally the article at the bottom highlights how in 2020 the hashtag Sikh
The very word Sikh was censored itself on Facebook and Instagram in 2020. Next slide, please. Can we do anything about it? This one's a bit different. This one's yes, but no. Next slide, please. Okay, so here's how it is yes. Yes, because what do these entities care about? Only their reputation. In 2020, when the Sangat found out, when Sikhs around the world found out that the word Sikh was censored off Facebook and Instagram, there was such an uproar that for the first time, these massive corporations, some of the biggest corporations to have ever existed, the most influential corporations arguably ever, they came to us suddenly. Suddenly they were running to the Sikh community when their reputation got smashed, and they were saying, we want to talk to you now. Can we organize an event where we sit together and we're going to learn from you? Why did they do that? It wasn't because Sikh PA was sending them email after email talking about their censorship, which we still do to this day. It was because publicly their reputation was tarnished. Once their reputations get damaged, that's when we see them jump up. Because make no mistake, Sangatji, it's not that they want to do the right thing, but they want to be seen to do the right thing. Again, they don't want to do the right thing, they don't care, but they want to be seen to be doing the right thing. We can attack their reputations about this censorship, and we can make them jump up and react for us. Next slide, please. Next slide, please. What else do we do? When I also said no, there's actually not much we can do about it. In 2020, after that censorship occurred, Facebook invited the Sikh Press Association and several other organizations, maybe some representatives in this room today, to speak to them directly. We've had a relationship ever since with some of Facebook's most senior people when it comes to policy about the censorship issue. I would say 95% of what we have raised with them, they've ignored. But like I said, when we attack their reputation, they jump up for us. Now, what we need to know is if we validate our own spaces, if we say the information the Sikh community holds most valuable is on savingpunjab.com, it's on the World Sikh Parliament website, that's where it is, then they're going to have to come to us. So we can influence them, but it's not by directly, it's by our own action. Next slide, please. I'm wrapping. Okay, no problem. The final point. I just mentioned 2 points. I could go on forever about the media challenges we face. What's the answer to taking that on? It's about challenging ourselves. Next slide, please. We don't have a Bantik English news channel on YouTube. There are studies now that say the majority of people, when they find out about a news story, their next step is to go on social media, which includes YouTube and TikTok, and they search that story on those platforms. We do not have an English language Bantik news channel on YouTube yet. We are desperate for that. The amount of misinformation about the Khalsa Panth that's on YouTube is incredible. We need to challenge that. We need to penetrate feature columns. We need writers. We have skilled, educated people, as we know. We need them churning out articles regularly and reaching out to your New York Times, your Washington Post. All of these outlets, they have opinion columns. Our opinions matter too. Our opinions matter too, Sangatji. We should have no hesitancy to step forward and say, take forward our opinion. Have our opinion featured in your column. But what does that require? That requires work. That requires people to be actually writing those articles quickly and efficiently as possible. Last thing, we need full-time staff doing this. People can't do it in their breaks. Media moves quick. If a news story breaks right now, if something happens in this very hall, by tomorrow afternoon it might not be a news story. So if we haven't given the media everything they want from it, they won't want to hear from us. So Sangatji, I'll wrap up there. I got through this as quick as I could. My contact information is there, Jasveer Singh. Of course, the main thing that we can all do to step forward and challenge issues, including the media, is with our own Bani, is with our own Naam, and is with joining with the Khalsa Panth. If you do have any questions, please do reach out. I'll be hanging around for a while. Sangat ji, Vaheguru ji ka Khalsa, Vaheguru ji ki Fateh.